ਫਿਰ ਆਈਲੈਟਸ ਕੀਤੀ, ਉਸ ਤੋਂ ਬਾਅਦ ਤੁਸੀਂ ਕੀ ਕੰਮ ਕੀਤਾ ਫਿਰ? ਬੜੀ ਮੁਸ਼ਕਿਲ ਆਈ ਮੈਨੂੰ ਕਿਉਂਕਿ ਮੇਰੇ ਰਿਜ਼ਿਊਮੇ 'ਚ ਇਕੱਲਾ +2 ਲਿਖਿਆ ਵਾ ਹੁੰਦਾ ਸੀ ਤੇ ਆਈਟੀ ਕੰਪਨੀ 'ਚ ਜੌਬ ਲੱਭਣੀ ਐਜ਼ ਡਿਵੈਲਪਰ ਬਹੁਤ ਇਹ ਤਾਂ ਟਫ। ਵੈਸੇ ਯਾਰ ਜੌਬ ਕਰੈਕ ਕਰਨੀ ਨਾ ਬੜੀ ਈਜ਼ੀ ਹੈ, ਪਰ ਅੱਜ ਕੱਲ ਸਟੂਡੈਂਟਸ ਨਾ ਪਤਾ ਨਹੀਂ ਕਿਉਂ ਇਹਨੂੰ ਇੰਨਾ ਟਫ ਸਮਝ ਰਹੇ ਨੇ। ਜਦ ਰਿਜ਼ਿਊਮ ਮੈਂ ਇਕੱਠੇ 50 ਛਪਾ ਲਈ ਸੀ। 50 ਚ ਵਾਲੇ ਸੀ ਉਹ ਸਸਤੇ ਪੈਂਦੇ ਨਾ ਇਕੱਠੇ। ਤਾਂ ਬਿਨਾਂ ਡਿਗਰੀ ਤੋਂ ਹੈ, ਹਾਂਜੀ ਉਹਨੇ ਜੌਬ ਲੈਣੀ ਹੈ ਆਈਟੀ ਦੇ ਵਿੱਚ। ਹਾਂਜੀ। ਉਹ ਕੀ ਸਿੱਖੇ, ਮਤਲਬ ਸਿੱਧੀ ਜੀ ਗੱਲ ਆ, ਪਹਿਲੇ ਤਾਂ ਉਹ ਸਿੱਖੇ ਹੀ ਕੀ? ਜਿਹੜਾ ਫਰੈਸ਼ਰ ਹੈ ਉਹਨੂੰ ਜਾਵਾਸਕ੍ਰਿਪਟ ਦੇ ਜੇ ਸਾਰੇ ਕੁਐਸਚਨ ਆਉਂਦੇ ਨੇ, ਮੇਰੇ ਹਿਸਾਬ ਨਾਲ 90% ਉਹਨੂੰ ਜੌਬ ਮਿਲ ਜੂਗੀ। ਇਹਦੇ ਟੈਕਨੋਲੋਜੀਜ਼ ਨੇ ਕੀ ਅਲੱਗ-ਅਲੱਗ ਨੇ, ਜਿਹੜੀਆਂ ਸਸਤੀ ਟੈਕਨੋਲੋਜੀਜ਼ ਜਿਨ੍ਹਾਂ 'ਚ ਸਸਤੀ ਟੈਕਨੋਲੋਜੀ ਜਿਹਨਾਂ 'ਚ ਕਲਾਇੰਟ ਕਹਿੰਦਾ ਵੀ ਅਸੀਂ ਤਾਂ ਇੰਨੇ ਪੈਸੇ ਦੇਣੇ ਨੇ, ਬਣਾਣੀ ਬਣਾਓ, ਨਹੀਂ ਰਹਿਣ ਦਿਓ। ਉਹ ਕਿਹੜੀਆਂ? ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਆ ਸਿਰਾ ਕੋਡਰ ਤੇ ਸਵਾਗਤ ਹੈ ਤੁਹਾਡਾ ਸਾਡੇ ਸ਼ੋਅ ਦੇ ਵਿੱਚ, ਦ ਸਿਰਾ ਕੋਡਰ ਸ਼ੋਅ ਪੋਡਕਾਸਟ ਫਰੋਮ ਹੋਮ। ਜਿਹੜੀ ਇਹ ਆਈਟੀ ਪੋਡਕਾਸਟ ਰਿਲੇਟਡ ਆਪਾਂ ਸੀਰੀਜ਼ ਚਲਾਈ ਹੋਈ ਆ ਪੰਜਾਬੀ ਦੇ ਵਿੱਚ। ਇਹਦੇ ਵਿੱਚ ਆਪਾਂ ਅੱਜ ਲੈ ਕੇ ਆਏ ਆ ਗੁਰਿੰਦਰ ਨੂੰ, ਤੇ ਗੁਰਿੰਦਰ ਨਾਲ ਮੇਰੀ ਗੱਲ ਥੋੜੀ ਦੇਰ ਪਹਿਲਾਂ ਹੀ ਹੋਈ ਆ। ਇਹ ਕਹਿੰਦੇ ਮੈਂ ਤੁਹਾਡੇ ਨਾਲ ਪੋਡਕਾਸਟ ਕਰਨਾ। ਮੈਂ ਕਿਹਾ ਆ ਜਾਓ ਵੀਰੇ। ਆਈਟੀ ਨਾਲ ਜਿਹੜੇ ਵੀ ਬੰਦੇ ਆਈਟੀ ਫੀਲਡ 'ਚ ਬੰਦੇ ਹੈਗੇ, ਆਪਾਂ ਪਹਿਲਾਂ ਹੀ ਬਹੁਤ ਘੱਟ ਆ, ਸੋ ਜੋ ਕਿਸੇ ਨੂੰ ਕੁਝ ਦੱਸ ਸਕਦੇ ਆ, ਇੰਸਪਾਇਰ ਕਰ ਸਕਦੇ ਆ, ਉਹਨਾਂ ਬੰਦਿਆਂ ਨੂੰ ਆਪਾਂ ਲੈ ਕੇ ਇਸ ਪੋਡਕਾਸਟ ਦੇ ਵਿੱਚ ਆ ਰਹੇ ਹਾਂ। ਗੁਰਿੰਦਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਇਸ ਠੀਕ ਆ। ਪੋਡਕਾਸਟ ਦੇ ਵਿੱਚ। ਤੇ ਗੁਰਿੰਦਰ, ਥੋੜੀ ਜੀ ਵੈਸੇ ਤਾਂ ਮੈਨੂੰ ਤੁਹਾਡੇ ਬਾਰੇ ਨਹੀਂ ਪਤਾ ਕੁਝ, ਥੋੜਾ ਬਹੁਤਾ ਹੀ ਪਤਾ, ਤੇ ਦਰਸ਼ਕਾਂ ਨੂੰ ਵੀ ਤੇ ਮੈਨੂੰ ਵੀ ਆਪਣੇ ਬਾਰੇ ਦੱਸੋ ਕਿ ਕੀ ਤੁਹਾਡੀ ਜਰਨੀ ਰਹੀ ਆ, ਕੀ ਤੁਸੀਂ ਆਈਟੀ ਦੇ ਵਿੱਚ ਅੱਜ ਕੱਲ੍ਹ ਕਰ ਰਹੇ ਹੋ, ਪਲੀਜ਼। ਸਭ ਤੋਂ ਪਹਿਲਾਂ ਸਾਰੇ ਹੀ ਦਰਸ਼ਕਾਂ ਦਾ ਸਤਿ ਸ੍ਰੀ ਅਕਾਲ ਜੀ। ਤੇ ਇੱਕ ਸਿਰਾ ਕੋਡਰ ਦਾ ਥੈਂਕਸ ਜਿਨ੍ਹਾਂ ਨੇ ਮੈਨੂੰ ਆਪਣੇ ਪੋਡਕਾਸਟ 'ਚ ਮੌਕਾ ਦਿੱਤਾ। ਤੇ ਮੈਂ ਆਪਣੇ ਬਾਰੇ ਦੱਸਾਂ ਤੇ ਮੇਰਾ ਨਾਮ ਗੁਰਿੰਦਰ ਸਿੰਘ ਹੈ ਜੀ, ਤੇ ਮੈਂ ਪੰਜਾਬ ਤੋਂ ਹੀ ਹਾਂ। ਆਪਣੇ ਲਾਂਟਰਾਂ ਕੋਲ ਪਿੰਡ ਹੈ ਜੀ, ਪੁਆਧ ਏਰੀਆ ਸਾਡਾ। ਤੇ ਸਭ ਤੋਂ ਮੁਸ਼ਕਿਲ ਜਰਨੀ ਹੁੰਦੀ ਹੈ ਜੀ ਆਈਟੀ ਦੇ ਵਿੱਚ ਪੰਜਾਬੀ ਸਟੂਡੈਂਟਸ ਦੀ, ਕਿਉਂਕਿ ਸਾਡਾ ਬੈਕਗਰਾਉਂਡ ਨਹੀਂ ਹੈਗਾ ਤੇ ਨਾ ਹੀ ਕੋਈ ਸਾਡਾ ਰਿਸ਼ਤੇਦਾਰ ਜਾਂ ਕੋਈ ਤਾਇਆ ਚਾਚਾ ਆਈਟੀ ਦੇ ਵਿੱਚ ਹੈ ਕਿ ਜਿਹੜਾ ਬਿਲਕੁਲ ਸਾਨੂੰ ਸਹੀ, ਸਲਾਹ ਦੇ ਦੇਵੇ। ਬਿਲਕੁਲ ਬਿਲਕੁਲ ਸਹੀ ਗੱਲ ਹੈ। ਤੇ ਜੇ ਮੈਂ ਆਪਣੀ ਗੱਲ ਕਰਾਂ ਤੇ ਮੈਂ +2 ਕੀਤੀ ਤੇ ਉਸ ਤੋਂ ਬਾਅਦ ਹੀ ਜਿਵੇਂ ਸਾਰੇ ਪੰਜਾਬ 'ਚ ਆਈਲੈਟਸ ਕਰਦੇ ਸੀ ਉਸ ਟਾਈਮ ਵੀ, ਤੇ ਮੈਂ ਅੱਛਾ, ਵੀ ਆਈਲੈਟਸ ਕੀਤੀ। ਤੇ ਠੀਕ ਹੈ। ਮੈਂ ਸੋਚਿਆ ਸੀ ਬਾਹਰ ਜਾਣ ਦਾ, ਪਰ ਘਰਦਿਆਂ ਨੇ ਕੁਝ ਰੀਜ਼ਨ ਕਰਕੇ ਮਨਾ ਕਰਤਾ। ਹੂੰ ਫਿਰ ਇੱਥੇ ਹੀ ਜੌਬ ਲੱਭਣ ਲੱਗ ਗਿਆ ਮੈਂ ਕਿ ਕੁਝ ਟਾਈਮ ਕੁਝ ਸਿੱਖ ਲਵਾਂ ਜਾਂ ਕੁਝ ਕਰ ਲਵਾਂ। ਹੂੰ ਤੇ ਕਿਸੇ ਕਿਸੇ ਇੱਕ ਮੇਰੇ ਦੋਸਤ ਨੇ, ਉਹ ਥੋੜਾ ਇੰਟੈਲੀਜੈਂਟ ਸੀ ਤੇ ਉਹਨੇ ਸਲਾਹ ਦਿੱਤੀ ਕਿ ਤੁਸੀਂ ਇੱਥੇ ਮੋਹਾਲੀ ਇੱਕ ਇੰਸਟੀਚਿਊਟ ਤੋਂ ਪ੍ਰੋਗਰਾਮਿੰਗ ਸਿੱਖ ਲਓ। ਠੀਕ ਹੈ। ਤੇ ਕੋਰਸ ਬੜਾ ਮਹਿੰਗਾ ਮਿਲਿਆ ਮੈਨੂੰ, ਪਰ ਕੁਝ ਨੌਲੇਜ ਹੀ ਨਹੀਂ ਸੀਗੀ, ਜਿਵੇਂ ਕਿਸੇ ਨੇ ਗਾਈਡ ਕੀਤਾ ਲੱਗ ਗਈ। ਹੂੰ ਇੱਕ ਤਾਂ ਸਭ ਤੋਂ ਵੱਡੀ ਇਹ ਅੱਜ ਕੱਲ੍ਹ ਵੀ ਬੱਚਿਆਂ ਨੂੰ ਇਹ ਦਿੱਕਤ ਆ ਰਹੀ ਹੈ ਕਿ ਜਿਵੇਂ ਕੋਈ ਆਪਾਂ ਨੂੰ ਕਹਿ ਦਿੰਦਾ ਇੰਸਟੀਚਿਊਟ, ਆਪਾਂ ਉਹਦੀ ਗੱਲ ਮੰਨ ਲੈਂਦੇ ਨੇ। ਹੂੰ ਪਰ ਅੱਜ ਕੱਲ੍ਹ ਇਹ ਹੈ ਨਹੀਂ ਕਿ ਹਰੇਕ ਬੰਦਾ ਸੱਚ ਬੋਲਦਾ ਹੈ, ਕਿਉਂਕਿ ਮੋਸਟਲੀ ਉਹਨਾਂ ਦੇ ਟਾਰਗੇਟ ਹੁੰਦੇ ਨੇ, ਉਹਨਾਂ ਨੇ ਮਾਰਕੀਟਿੰਗ ਕਰਨੀ ਹੈ ਆਪਣੀ। ਹੂੰ ਤੇ ਉਹ ਆਪਣੀ ਮਾਰਕੀਟਿੰਗ ਆਪਣੇ ਅਕਾਊਂਟ ਨੰਬਰ ਵਧਾਉਣ ਲਈ ਕਿ ਅਸੀਂ ਇੰਨੇ ਬੰਦੇ ਨੇ ਐਡਮਿਸ਼ਨ ਕਰਵਾਤੀ, ਉਹ ਕਈ ਵਾਰ ਆਪਾਂ ਨੂੰ ਉਹ ਲਾਈਨ ਬਾਰੇ ਦੱਸ ਦਿੰਦੇ ਨੇ, ਉਸ ਲਾਈਨ ਬਾਰੇ ਗਾਈਡ ਕਰ ਦਿੰਦੇ ਨੇ ਜਿਸ ਲਾਈਨ ਦੇ ਬਾਰੇ ਸਾਨੂੰ ਪਤਾ ਹੀ ਨਹੀਂ ਹੁੰਦਾ, ਜਾਂ ਜਿਸ ਲਾਈਨ ਦੇ ਵਿੱਚ ਜ਼ਿਆਦਾ ਜੌਬਸ ਵੀ ਅਵੇਲੇਬਲ ਨਹੀਂ ਹੈਗੀ, ਵਧੀਆ ਠੀਕ ਹੈ, ਫਿਊਚਰ ਵੀ ਹੈਗਾ। ਠੀਕ ਤੇ ਹੈ। ਇਹ ਸਰਚ ਕਰਨਾ ਬੜਾ ਮੁਸ਼ਕਿਲ ਹੈ, ਹੂੰ ਫਾਈਂਡ ਕਰਨਾ ਕਿ ਸਹੀ ਕਿਹੜਾ ਹੈ ਤੇ ਗਲਤ ਕਿਹੜਾ ਹੈ। ਠੀਕ ਹੈ। ਤੇ ਤੁਸੀਂ ਫਿਰ ਆਈਲੈਟਸ ਕੀਤੀ, ਉਸ ਤੋਂ ਬਾਅਦ ਤੁਸੀਂ ਕੀ ਕੰਮ ਕੀਤਾ ਫਿਰ? ਆਈਲੈਟਸ ਕੀਤੀ, ਉਹਦੇ ਬਾਅਦ ਮੈਂ ਉਸ ਤੋਂ ਬਾਅਦ ਕਾਲਜਿਸ ਬਾਰੇ ਪਤਾ ਕੀਤਾ ਕਿ ਕਿੱਥੇ ਐਡਮਿਸ਼ਨ ਮਿਲ ਜਾਵੇ, ਕਿਉਂਕਿ ਬਾਹਰ ਜਾਣ ਤੋਂ ਤਾਂ ਮਨਾ ਕਰਤਾ, ਪਰ ਉਹ ਬੈਚ ਲੰਘ ਚੁੱਕਿਆ ਸੀ। ਹੂੰ ਤੇ ਫਿਰ ਮੈਨੂੰ ਗਾਈਡ ਕੀਤਾ ਕਿ ਮੇਰੇ ਇੱਕ ਦੋਸਤ ਨੇ ਕਿਹਾ ਕਿ ਜਦੋਂ ਤੱਕ ਨੈਕਸਟ ਬੈਚ ਨਹੀਂ ਆਉਂਦਾ ਜਾਂ ਤੂੰ ਕੁਝ ਹੋਰ ਨਹੀਂ ਕਰਨਾ ਤੇ ਪ੍ਰੋਗਰਾਮਿੰਗ ਸਿੱਖ ਲੈ, ਇਹਦੀ ਬਾਹਰ ਵੀ ਡਿਮਾਂਡ ਹੈਗੀ ਹੈ ਆਈਟੀ, ਕਿਉਂਕਿ ਕੰਪਿਊਟਰ ਫੀਲਡ ਦੀ ਹਰ ਕਿਤੇ, ਹਰ ਦੁਨੀਆ 'ਚ ਹਰ ਪਾਸੇ ਇਹਦੀ ਜੌਬਸ ਅਵੇਲੇਬਲ ਨੇ। ਠੀਕ ਹੈ। ਤੇ ਮੈਂ ਸਿੱਖਣ ਲੱਗ ਗਿਆ ਤੇ ਹੌਲੀ-ਹੌਲੀ ਮੇਰਾ ਇੰਟਰਸਟ ਬਣਦਾ ਗਿਆ। ਹੂੰ ਤੇ ਉਸ ਇੰਸਟੀਚਿਊਟ 'ਚ ਤਾਂ ਮੈਨੂੰ ਕੁਝ ਬਹੁਤਾ ਖਾਸ ਸਿੱਖਣ ਨੂੰ ਨਹੀਂ ਮਿਲਿਆ। ਹੂੰ ਤੇ ਪਰ ਉੱਥੇ ਕੁਝ ਮੇਰੇ ਤੋਂ ਸੀਨੀਅਰ ਸੀਗੇ, ਜਿਹੜੇ ਮੇਰੇ ਤੋਂ ਪਹਿਲਾਂ ਪੜ੍ਹਦੇ ਸੀਗੇ, ਸਿੱਖਦੇ ਸੀ, ਉਹਨਾਂ ਨੇ ਮੈਨੂੰ ਗਾਈਡ ਕੀਤਾ। ਹੂੰ ਤੇ ਫਿਰ ਹੌਲੀ-ਹੌਲੀ ਮੈਂ .NET ਦੇ ਵਿੱਚ ਆ ਗਿਆ ਤੇ .NET ਦੇ ਵਿੱਚ ਹੀ ਮੈਂ ਆਪਣਾ ਕੈਰੀਅਰ ਕੀਤਾ ਸਟਾਰਟ ਫਿਰ। ਓਕੇ। ਤੇ ਬੜੀ ਮੁਸ਼ਕਿਲ ਆਈ ਮੈਨੂੰ ਕਿਉਂਕਿ ਮੇਰੇ ਰਿਜ਼ਿਊਮੇ 'ਚ ਇਕੱਲਾ +2 ਲਿਖਿਆ ਵਾ ਹੁੰਦਾ ਸੀ ਤੇ ਆਈਟੀ ਕੰਪਨੀ 'ਚ ਜੌਬ ਲੱਭਣੀ ਐਜ਼ ਡਿਵੈਲਪਰ ਬਹੁਤ ਇਹ ਤਾਂ ਟਫ। ਵੈਸੇ ਯਾਰ ਬਹੁਤ ਤੁਸੀਂ ਮਤਲਬ ਬਹੁਤ ਵਧੀਆ ਗੱਲ ਕੀਤੀ, ਕਿਉਂਕਿ ਅੱਜ ਕੱਲ ਬਹੁਤ ਮੈਨੂੰ ਵੀ ਬਹੁਤ ਬੱਚਿਆਂ ਦੇ ਮੈਸੇਜ ਆਉਂਦੇ ਆ ਕਿ ਮਤਲਬ ਅਸੀਂ ਕੋਈ ਡਿਗਰੀ ਨਹੀਂ ਕੀਤੀ, ਕੋਈ ਪ੍ਰੋਫੈਸ਼ਨਲ ਡਿਗਰੀ ਨਹੀਂ ਕੀਤੀ, ਕਿ ਉਹ ਬੱਚੇ ਆਈਟੀ 'ਚ ਆ ਸਕਦੇ ਆ ਕਿ ਨਹੀਂ। ਹੂੰ, ਹੂੰ। ਬਹੁਤ ਤੁਹਾਡਾ ਜਿਹੜਾ ਇਹ ਅਸੀਂ ਸੁਣਨਾ ਚਾਹਾਂਗੇ ਇੰਟਰਸਟਿੰਗ, ਕਿ ਤੁਸੀਂ ਕਿਵੇਂ, ਕੀ ਤੁਸੀਂ ਪਾਥ ਜਿਹੜਾ ਫੋਲੋ ਕੀਤਾ ਤੇ ਕਿਵੇਂ ਤੁਸੀਂ ਜੋਬ ਲਿੱਤੀ, ਹਨਾ। ਤੁਸੀਂ .NET ਤੇ ਕੰਮ ਕੀਤਾ ਬੇਸਿਕਲੀ, ਹਨਾ। ਹਾਂਜੀ, ਮੈਂ ਪਿਛਲੇ 10 ਸਾਲਾਂ ਤੋਂ .NET ਤੇ ਕੰਮ ਕਰ ਰਿਹਾ ਜੀ ਕੀ ਮੇਨਲੀ। ਬਾਤ ਹੈ, 10 ਸਾਲ ਦੇ, ਵੈਰੀ ਗੁੱਡ। ਤੇ ਜੀ। ਫਿਰ ਐਜ਼ ਅ ਬਿਗਨਰ ਤੁਸੀਂ ਮਤਲਬ ਕਿੱਦਾਂ ਜੋਬ ਕਰੈਕ ਕੀਤੀ .NET ਦੇ ਵਿੱਚ, ਕਿੱਥੋਂ ਤੁਸੀਂ ਮਤਲਬ ਸਿੱਖਿਆ ਤੇ ਕਿੱਥੇ ਜੋਬ ਦੇ ਆਈਟੀ ਫੀਲਡ 'ਚ ਤੁਸੀਂ ਬੜੇ?
ਕਿਵੇਂ ਐਂਟਰਿੰਗ ਕੀਤੀ ਤੁਸੀਂ? ਜੀ, ਜੀ। ਮੈਂ ਉਹੀ ਦੱਸਣਾ ਚਾਹੁੰਦਾ ਕਿ ਜੌਬ ਕਰੈਕ ਕਰਨੀ ਨਾ ਬੜੀ ਈਜ਼ੀ ਹੈ, ਪਰ ਅੱਜ-ਕੱਲ੍ਹ ਸਟੂਡੈਂਟਸ ਨਾ ਪਤਾ ਨਹੀਂ ਕਿਉਂ ਇਹਨੂੰ ਇੰਨਾ ਟਫ ਸਮਝ ਰਹੇ ਨੇ। ਜਦਕਿ ਹੂੰ, ਹੁਣ ਤਾਂ ਇੰਟਰਨੈਟ ਵਗੈਰਾ ਤੇ ਬਹੁਤ ਕੁਝ ਅਵੇਲੇਬਲ ਹੈ। ਅੱਜ ਤੋਂ ਹੂੰ। 10, 15, 12 ਸਾਲ ਪਹਿਲਾਂ ਇੰਨਾ ਕੁਝ ਅਵੇਲੇਬਲ ਨਹੀਂ ਸੀ ਇੰਟਰਨੈਟ ਤੇ, ਨਾ ਹਾਂ, ਏਆਈ ਕੋਈ ਟੂਲ ਹਾਂ, ਸੀ। ਸਹੀ ਗੱਲ ਹੈ। ਤੇ ਮੈਂ ਕੀ ਵੀ ਕੀਤੀ, ਐਸੇ ਇੰਟਰਵਿਊ ਦੇਣ ਜਾਂਦਾ ਸੀ ਮੈਂ, ਤੇ ਹੂੰ, ਕੁਐਸਚਨ ਯਾਦ ਕਰ ਲੈਂਦਾ ਸੀ। ਆਬਵੀਅਸਲੀ ਕੋਈ ਕਹਿ ਅੱਛਾ। ਦਿੰਦਾ ਕਿ ਪਲੱਸ 2 ਵਾਲੇ ਨੂੰ ਰੱਖਦੇ ਨਹੀਂ ਅਸੀਂ, ਹਾਂ, ਕੋਈ ਹਾਂ, ਕੋਈ ਰੀਜ਼ਨ ਸੀ, ਕੋਈ ਰੀਜ਼ਨ ਸੀ, ਹਾਂ, ਪਰ ਹਾਂ, ਕੁਐਸਚਨ ਤਾਂ ਯਾਦ ਕਰ ਦਿੰਦਾ ਸੀ। ਉਹੀ ਹੂੰ, ਕੁਐਸਚਨ ਘਰ ਆ ਕੇ ਪ੍ਰੈਕਟਿਸ ਕਰਦਾ ਸੀ, ਜਿਹੜਾ ਮੈਨੂੰ ਲੱਗਦਾ ਸੀ ਕਿ ਮੈਂ ਗਲਤ ਦਿੱਤਾ ਏ, ਹਾਂ, ਉਹਨੂੰ ਹਾਂ। ਪੜ੍ਹਦਾ ਸੀ, ਉਹਦੀ ਪ੍ਰੈਕਟਿਸ ਕਰਦਾ ਸੀ, ਤੇ ਫਿਰ ਅਗਲੀ ਕੰਪਨੀ 'ਚ ਚਲੇ ਜਾਂਦਾ ਸੀ। ਰਿਜ਼ਿਊਮ ਮੈਂ ਇਕੱਠੇ ਹੀ 50 ਛਪਾ ਲਏ ਸੀ। 50 ਚ ਵਾਲੇ ਸੀ? ਉਹ ਸਸਤੇ ਪੈਂਦੇ ਨਾ ਇਕੱਠੇ। ਨਹੀਂ ਛਪਾਲੇ ਮਤਲਬ ਕੀ, ਮਤਲਬ ਹਾਰਡ ਕਾਪੀ ਕਢਾ ਲੀਆਂ ਸੀ? ਕਢਾ ਲਏ ਸੀ ਹਾਰਡ ਕਾਪੀ। ਅੱਛਾ, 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 ਅੱਛਾ। ਹਾਂਜੀ। ਮੈਂ ਕਿਤੇ ਅਲੱਗ-ਅਲੱਗ ਤਰੀਕੇ ਦੇ 50 ਛਪਾਲੇ। ਨਹੀਂ, ਨਹੀਂ, ਉਹ ਇਕੱਠੇ ਅੱਛਾ, ਹੀ ਮੈਨੂੰ ਪਤਾ ਸੀ ਵੀ ਮੈਨੂੰ ਟਾਈਮ ਲੱਗਣਾ। ਅੱਛਾ, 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 ਠੀਕ ਹੈ। ਤੇ ਉਸ ਤੋਂ ਬਾਅਦ ਤੇ ਹੌਲੀ-ਹੌਲੀ ਫਿਰ ਮੈਨੂੰ ਇਹ ਵੀ ਸਮਝ ਆਈ ਕਿ ਯਾਰ ਪੜ੍ਹਾਈ ਫਿਰ ਵੀ ਜ਼ਰੂਰੀ ਹੈ, ਡਿਗਰੀ ਮੰਗਦੇ ਨੇ ਹੂੰ, ਹਰ ਜਗ੍ਹਾ। ਹੂੰ। ਤੇ ਫਿਰ ਮੈਂ ਕੋਰਸਪੋਂਡੈਂਸ ਐਲਪੀਯੂ ਤੋਂ ਸਟਾਰਟ ਕਰ ਲਈ ਆਪਣੀ ਡਿਗਰੀ, ਕਿਹੜੀ ਡਿਗਰੀ? ਬੀਸੀਏ ਦੀ। BCA ਦੀ, ਓਕੇ। ਹਾਂਜੀ, ਤੇ ਫਿਰ ਇੱਕ ਸੈਮ ਦੇ ਪੇਪਰ ਹੋ ਗਏ ਸੀ, ਪਰ ਜਦੋਂ ਮੈਂ ਸੈਕੰਡ ਸੈਮ 'ਚ ਪਹੁੰਚਿਆ ਬੀਸੀਏ ਦੇ, ਹੂੰ, ਤੇ ਉਦੋਂ ਮੈਂ ਜੌਬ ਮਿਲ ਗਈ ਸੀ ਮੈਨੂੰ। ਓਕੇ। ਹਾਂਜੀ, ਤੇ ਮੈਂ ਤੇ ਸਿਰਫ ਪਹਿਲੀ ਜੌਬ ਕਿਹੜੀ ਕੰਪਨੀ 'ਚ ਸਟਾਰਟ ਕੀਤੀ ਤੁਸੀਂ? ਮੈਂ ਕੰਪਨੀ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ। ਨਹੀਂ ਪਰ ਚਲੋ, ਮੋਹਾਲੀ ਦੇ ਵਿੱਚ ਹੀ ਹੈ। ਮੈਂ ਹੁਣ ਤੱਕ ਸਭ ਤੋਂ ਪਹਿਲੀ ਜੌਬ ਆਪਣੀ ਮੋਹਾਲੀ ਦੇ ਵਿੱਚ ਹੀ ਲੱਗੀ ਮੇਰੀ। ਓਕੇ। ਤੇ ਉਹ ਮੈਨੂੰ ਸਭ ਤੋਂ ਵੱਧ ਮੈਨੂੰ ਥੈਂਕਸ ਹੈ ਉਸ ਕੰਪਨੀ ਦਾ ਜਿਹਨੇ ਮੈਨੂੰ ਮੌਕਾ ਦਿੱਤਾ, ਹਨਾ? ਅੰਦਰ ਜੋ ਮਰਜ਼ੀ ਐਕਸਪੀਰੀਅੰਸ ਰਿਹਾ ਹੋਵੇ, ਤੇ ਪਰ ਮੌਕਾ ਤਾਂ ਦਿੱਤਾ ਨਾ ਉਹਨਾਂ ਨੇ ਨਹੀਂ ਉਹਦੇ। ਬਹੁਤ ਬਿਲਕੁਲ, ਬਿਲਕੁਲ ਯਾਰ। ਹਾਂਜੀ, ਬਹੁਤ ਵਧੀਆ ਗੱਲ ਹੈ, ਕੋਈ ਇੰਪਲੋਇਮੈਂਟ ਦੇ ਰਿਹਾ ਅੱਜ ਦੀ ਡੇਟ ਦੇ ਵਿੱਚ, ਉਹ ਵੀ ਵੱਡੀ ਗੱਲ ਹੈ। ਬਹੁਤ ਵੱਡੀ ਗੱਲ ਹੈ। ਠੀਕ ਹੈ। ਫਿਰ ਤੇ ਉਹਦੇ ਅੰਦਰ ਵਿੱਚ ਦੇਖੋ ਜਿਹੜੇ ਡਿਵੈਲਪਰ ਹੁੰਦੇ ਨਾ, ਜਿਵੇਂ ਆਪਣਾ ਕੰਮ ਕਰਦੇ ਆ, ਹੂੰ, ਪ੍ਰੋਜੈਕਟ 'ਚ ਲੈ ਕੇ ਆਪਣੇ ਕੋਲੀਗ ਨਾਲ ਥੋੜ੍ਹੀ ਬਹੁਤੀ ਅਣਬਣ ਹੋ ਜਾਂਦੀ ਹੈ। ਜਾਂ ਹੂੰ, ਹੂੰ, ਕਈ ਵਾਰ ਹੂੰ, ਆਪਾਂ ਕਿਸੇ ਗੱਲ ਤੇ ਉੱਤੇ ਸਹਿਮਤ ਨਹੀਂ ਹੁੰਦੇ। ਹੂੰ, ਪਰ ਇਹ ਤਾਂ ਇਹ ਤਾਂ ਨਾਰਮਲ ਚੀਜ਼ ਹੈ, ਪਰ ਆਪਾਂ ਨੂੰ ਹਮੇਸ਼ਾ ਹੂੰ। ਇਕੱਠੇ ਰਹਿਣਾ ਚਾਹੀਦਾ ਹੈ, ਕਿਉਂਕਿ ਡਿਵੈਲਪਰ ਵੀ ਇੱਕ ਕਮਿਊਨਿਟੀ ਹੈ ਆਪਣੀ। ਬਿਲਕੁਲ, ਬਿਲਕੁਲ ਯਾਰ, ਕਮਿਊਨਿਟੀ ਦੇ ਨਾਲ ਹੀ ਰਹਿਣਾ ਚਾਹੀਦਾ ਹੈ। ਜੀ। ਚਲੋ ਮਤਲਬ ਤੁਹਾਡੇ ਵਿਊਜ਼ ਡਿਫਰੈਂਟ ਹੋ ਸਕਦੇ ਆ, ਤੁਸੀਂ ਬਹਿਸ ਹਾਂਜੀ। ਕਰ ਸਕਦੇ ਹੋ, ਬਟ ਓਵਰਆਲ ਤੁਹਾਡਾ ਜਿਹੜਾ ਅਟੈਚਮੈਂਟ ਵੈਸੇ ਉਹ ਰਹਿਣੀ ਚਾਹੀਦੀ ਹੈ ਮੇਰੇ ਹਿਸਾਬ ਹਾਂ, ਨਾਲ। 1-2 ਜੇ ਆਪਾਂ ਕਹਿ ਲਈਏ 1-2 ਦਿਨ ਦਾ ਮਨਮੁਟਾਵ ਹੋ ਸਕਦਾ, ਪਰ ਰਹਿਣਾ ਤਾਂ ਇਕੱਠੇ ਹੀ ਹੈ। ਬਿਲਕੁਲ, ਬਿਲਕੁਲ। ਹਾਂ। ਫਿਰ ਤੁਸੀਂ .NET 'ਚ ਮਤਲਬ ਤੁਹਾਡੀ ਜਰਨੀ ਸਟਾਰਟ ਹੋਈ, ਤੁਸੀਂ BCA ਵੀ ਕਰਦੇ ਰਹੇ ਨਾਲ-ਨਾਲ, ਇਹ BCA ਕਰਦੇ-ਕਰਦੇ ਹੀ ਤੁਸੀਂ ਜੋਬ ਲੈ ਲਈ ਸੀ ਜਾਂ ਫਿਰ? ਨਹੀਂ, ਬੀਸੀਏ ਦਾ ਪਹਿਲਾ ਸਮੈਸਟਰ ਦੇ ਐਗਜ਼ਾਮ ਤੋਂ ਬਾਅਦ ਮੈਂ ਜੌਬ ਲੱਗ ਗਿਆ ਸੀ। ਅੱਛਾ ਜੋਬ ਲੱਗੀ ਸੀ, ਫਿਰ BCA ਕੰਟੀਨਿਊ ਕੀਤੀ? ਬੀਸੀਏ ਕੰਟੀਨਿਊ ਕੀਤੀ, ਫਿਰ ਮੈਨੂੰ ਅਲੱਗ-ਅਲੱਗ ਬਹਾਨੇ ਬਣਾ ਕੇ ਕਈ ਵਾਰ ਆਫਿਸ ਤੋਂ ਜਾਣਾ ਪੈਂਦਾ ਸੀ, 3-4 ਘੰਟੇ ਦੀ ਛੁੱਟੀ ਲੈ ਕੇ ਪੇਪਰ ਦੇਣ। ਹੂੰ, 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 ਪਰ ਮੈਨੂੰ ਜੌਬ ਲੱਗਣ ਨਾਲ ਮੈਨੂੰ ਬੀਸੀਏ ਕਰਨ 'ਚ ਬਿਲਕੁਲ ਵੀ ਦਿੱਕਤ ਨਹੀਂ ਆਈ, ਕਿਉਂਕਿ ਹੂੰ, ਮੈਂ ਤਾਂ ਜੋ ਉਹਦੇ ਸਿਲੇਬਸ 'ਚ ਹੈ ਨਾ ਬੀਸੀਏ ਦੇ, ਉਸ ਤੋਂ ਵਧੀਆ ਕੰਮ, ਉਸ ਤੋਂ ਜ਼ਿਆਦਾ ਟੈਕਨੋਲੋਜੀ ਵਾਲਾ ਕੰਮ ਆਪਾਂ ਕਹਿ ਲਈਏ, ਉਹ ਤਾਂ ਮੈਂ ਡੇਲੀ ਕਰਦਾ ਸੀ। ਹੂੰ, ਤਾਂ ਮੈਨੂੰ ਉੱਥੇ ਜਾ ਕੇ ਕਹਾਣੀਆਂ ਲਿਖਣੇ 'ਚ, ਜਿਹੜੀ ਪੇਪਰਾਂ 'ਚ ਲਿਖਦੇ ਨੇ ਆਪਾਂ ਬਣਾ-ਬਣਾ ਕੇ, ਜਾਂ ਫਿਰ ਪ੍ਰੈਕਟੀਕਲੀ ਉਹ ਮੈਨੂੰ ਕੋਈ ਟਫ ਲੱਗਿਆ ਹੀ ਨਹੀਂ ਹੈਗਾ। ਬੇਸਿਕਲੀ ਯਾਰ ਤੁਹਾਡਾ ਹੂੰ। ਕਰਿਕੂਲਮ ਤੇ ਤੁਹਾਡਾ ਪ੍ਰੈਕਟੀਕਲ ਵਰਲਡ 'ਚ ਤਾਂ ਜ਼ਮੀਨ ਅਸਮਾਨ ਦਾ ਫਰਕ ਹੈ। ਹਾਂਜੀ, ਹਾਂਜੀ। ਉਹ ਤਾਂ ਤੁਸੀਂ ਐਂ ਲਾ ਲਓ, ਜੋ +2 +1 'ਚ ਅਸੀਂ ਤਿਆਰੀ ਕਰਿਆ ਕਰਦੇ ਸੀ AI ਟ੍ਰਿਪਲ ਪੇਪਰ ਦੀ, ਹਾਂਜੀ, ਇੱਕ ਹਾਂਜੀ। ਕਹਿੰਦੇ ਸੀ ਵੀ ਤੁਸੀਂ ਆਬਜੈਕਟਿਵ ਕੁਐਸਚਨਾਂ ਦੀ ਤਿਆਰੀ ਕਰੋ, ਦੂਜੇ ਕਹਿੰਦੇ ਸੀ ਇੱਕ ਸਬਜੈਕਟਿਵ ਤਿਆਰੀ ਕਰੋ। ਸਬਜੈਕਟਿਵ ਤਿਆਰੀ ਕਰਿਆ ਕਰਦੇ ਸੀ +1 +2 ਨੋਨ ਮੈਡੀਕਲ ਵਾਸਤੇ, ਵੀ ਇੱਥੋਂ ਪਾਸ ਵੀ ਹੋਣਾ ਨਾ। ਹੂੰ, ਹੂੰ। ਤੇ ਆਬਜੈਕਟਿਵ ਤਿਆਰੀ ਵੀ ਜਿਹੜੀ ਕੰਪੀਟੀਸ਼ਨਾਂ ਵਾਸਤੇ। ਹੁਣ ਏਦਾਂ ਸਮਝ ਲਓ ਵੀ ਜਿਹੜਾ ਤੁਹਾਡਾ ਪ੍ਰੈਕਟੀਕਲ ਵਰਲਡ ਆ, ਤਾਂ ਉਹ ਕੰਪੀਟੀਸ਼ਨ ਹੀ ਆ। ਉੱਥੇ ਤਾਂ ਹਾਂਜੀ, ਕੁਝ ਹੋਰ ਹੀ ਚੱਲ ਰਿਹਾ। ਉੱਥੇ ਤੇ ਹੋਰ ਹੀ। ਆਪਣੇ ਕਰਿਕੂਲਮ 'ਚ 20 ਮਤਲਬ ਉਹ ਸਦੀਆਂ ਪੁਰਾਣਾ ਕੰਮ ਚੱਲ ਰਿਹਾ, ਉਹ ਜਿਹੜਾ ਕਿਤੇ ਕੰਮ ਨਹੀਂ ਆਉਣਾ। ਤੇ ਮੈਂ ਕਈ ਵਾਰ ਆਪਣੇ ਟੀਚਰ ਆ ਜਿਹੜੇ ਮੈਨੂੰ ਉੱਥੇ ਪੜ੍ਹਾਉਂਦੇ ਸੀ, ਹੂੰ, ਜਿਵੇਂ ਨਾ ਕੋਰਸਪੋਂਡੈਂਸ ਕੀਤੀ ਸੀ, ਪਰ ਡਿਸਟੈਂਸ ਐਜੂਕੇਸ਼ਨ ਕੀਤੀ ਸੀ ਮੈਂ, ਹੂੰ, ਹੂੰ, ਤੇ ਇੰਸਟੀਚਿਊਟ ਹੁੰਦੇ ਨੇ ਉਹਦੇ ਬਣੇ ਹੋਏ, ਹੂੰ, ਤੇ ਹੂੰ, ਉੱਥੇ ਘੰਟੇ 2 ਘੰਟੇ ਦੀ ਆਪਾਂ ਕਲਾਸ ਲੈ ਸਕਦੇ ਹਾਂ। ਹੂੰ, ਇਹ ਇੰਸਟੀਚਿਊਟ ਦਿੰਦੇ ਨੇ। ਹੂੰ। ਤੇ ਮੈਂ ਉੱਥੇ ਟੀਚਰ ਦੇ ਗਲਤੀ ਕੱਢ ਦਿੰਦਾ ਸੀ ਕਿ ਇਹ ਪ੍ਰੋਗਰਾਮ ਏਦਾਂ ਨਹੀਂ, ਏਦਾਂ ਲਿਖਦੇ ਹੁੰਦੇ ਜੀ ਅਸੀਂ। ਅੱਛਾ, ਅੱਛਾ। ਉਹ ਤਾਂ ਕੰਮ ਸੀ, ਪਰ ਹਾਂ, ਮੈਂ ਮਾੜਾ ਮੋਟਾ ਮਜ਼ਾਕ 'ਚ ਕਹਿ ਦਿੰਦਾ ਸੀ, ਜ਼ਿਆਦਾ ਨਹੀਂ, ਫਿਰ ਵੀ ਟੀਚਰ ਟੀਚਰ ਹੀ ਹੁੰਦੇ ਨੇ। ਹਾਂ। ਰਿਸਪੈਕਟ ਓਕੇ, ਤਾਂ ਓਕੇ। ਜ਼ਰੂਰੀ ਹੈ। ਹਾਂ। ਤੋ ਗੁਰਿੰਦਰ, ਜਿਵੇਂ ਤੁਸੀਂ ਦੱਸਿਆ ਯਾਰ ਕਿ ਤੁਹਾਡੇ ਕੋਲ ਕੋਈ ਡਿਗਰੀ ਨਹੀਂ ਹੈਗੀ ਸੀ, ਪ੍ਰੋਫੈਸ਼ਨਲ ਡਿਗਰੀ, ਤੇ ਤੁਸੀਂ ਫਿਰ ਹਾਂਜੀ। ਵੀ ਮਤਲਬ ਜੋਬ ਲੈ ਲਈ ਸੀ। ਇਹ ਬੜਾ ਇੰਟਰਸਟਿੰਗ ਜਿਹੜਾ ਚੀਜ਼ ਹੈ ਇਹ, ਕਿਉਂਕਿ ਮੇਰੇ ਕੋਲ ਵੀ ਬਹੁਤ ਬੱਚੇ ਪੁੱਛਦੇ ਆ ਇੱਦਾਂ ਕਿ ਸਾਡੇ ਕੋਲ ਕੋਈ ਡਿਗਰੀ ਨਹੀਂ ਹੈਗੀ। ਹੂੰ, ਹੂੰ। ਜ਼ਿਆਦਾਤਰ ਕੋਲ ਹੁੰਦੀ ਆ, ਪਰ ਕਈਆਂ ਕੋਲ ਨਹੀਂ ਹੁੰਦੀ, ਉਹ ਵੀ ਆਈਟੀ ਫੀਲਡ 'ਚ ਆਉਣਾ ਚਾਹੁੰਦੇ ਹੋ। ਫਿਰ ਇਹਦੇ ਥੋੜ੍ਹਾ ਜਿਹਾ ਚਾਨਣਾ ਪਾਓ ਵੀ ਤੁਸੀਂ ਮੰਨ ਲਓ ਕਿਸੇ ਕੋਲ ਡਿਗਰੀ ਨਹੀਂ ਹੈਗੀ, ਜਿਵੇਂ ਤੁਸੀਂ ਪਰਸਿਊ ਕੀਤਾ, ਤੁਸੀਂ ਦੱਸਿਆ 50 ਰਿਜ਼ਿਊਮੇ ਲਗਾਏ ਹੋਏ ਸੀਗੇ, ਹੂੰ, ਛਪਵਾਏ ਹੋਏ ਹੂੰ। ਸੀ, ਹਾਂਜੀ, ਤੁਸੀਂ ਹਾਂਜੀ। ਬਾਰ-ਬਾਰ ਇੰਟਰਵਿਊ ਦੇ ਰਹੇ ਸੀ, ਤੇ ਬੰਦੇ ਨੂੰ ਹਾਂਜੀ, ਕਿੱਦਾਂ ਇਹ ਪਾਥ ਫੋਲੋ ਕਰਨਾ ਚਾਹੀਦਾ ਜਿਹਦੇ ਕੋਲ ਪ੍ਰੋਫੈਸ਼ਨਲ ਡਿਗਰੀ ਹੈ ਨਹੀਂ, ਆਈਟੀ ਦੇ ਵਿੱਚ ਆਉਣਾ ਚਾਹੁੰਦਾ? ਹਾਂਜੀ। ਦੇਖੋ, ਮੈਂ ਆਪਣੇ ਪਿਛਲੇ 10 ਸਾਲਾਂ 'ਚੋਂ ਤਾਂ ਇਹੀ ਅਬਜ਼ਰਵ ਕੀਤਾ ਕਿ
ਮੇਨ ਹੈ ਸਕਿੱਲਸ। ਹੂੰ, ਜੇ ਤੁਹਾਡੇ ਕੋਲ ਸਕਿੱਲਸ ਹੈ ਨਾ, ਤੁਹਾਨੂੰ ਕੰਮ ਮਿਲ ਹੀ ਜਾਣਾ। ਹੂੰ, ਜੇ ਆਪਾਂ ਪੰਜਾਬੀ 'ਚ ਕਹੀਏ ਕੰਮ ਸਿੱਖਣਾ ਜ਼ਰੂਰੀ ਹੈ, ਤੇ ਹਾਂ, ਜੇ ਕੰਮ ਆਉਂਦਾ ਹੈ ਆਪਾਂ ਨੂੰ ਨਾ, ਤਾਂ ਨੌਕਰੀ ਮਿਲ ਹੀ ਜਾਣੀ। ਬਸ ਇਹ ਕਿ ਕੁਝ MNC ਨੇ ਉਹਨਾਂ ਨੇ ਕੰਡੀਸ਼ਨ ਲਾਈ ਵੀ ਹੁੰਦੀ ਹੈ ਕਿ ਅਸੀਂ M.Tech ਵਾਲਾ ਹੀ ਹਾਇਰ ਕਰਨਾ ਹੈ, ਜਾਂ MCA ਵਾਲਾ ਹਾਇਰ ਕਰਨਾ ਹੈ, ਜਾਂ ਗ੍ਰੈਜੂਏਸ਼ਨ। ਇਹ ਜ਼ਿਆਦਾਤਰ ਜਿਹੜੀ MNC ਕੰਪਨੀਜ਼ ਹੈ ਉਹਨਾਂ 'ਚ ਹੀ ਹੁੰਦੀ ਹੈ ਰਿਸਟ੍ਰਿਕਸ਼ਨਸ। ਤੇ ਮਤਲਬ ਸਟਾਰਟਅਪਸ ਨਹੀਂ ਤੁਹਾਡੇ ਹਿਸਾਬ ਨਾਲ ਚੱਲਦੀਆਂ। ਸਟਾਰਟਅਪਸ ਨੂੰ ਕੀ ਫਰਕ ਪੈਂਦਾ ਕਿ MC ਕਰਕੇ ਆਏ ਕੋਈ, ਜਾਂ B.Tech ਕਰਕੇ ਆਏ, M.Tech। ਕੋਈ ਫਰਕ ਨਹੀਂ ਉਹਨਾਂ ਪੈਂਦਾ ਨੇ, ਉਹਨਾਂ ਨੂੰ। ਹਾਂਜੀ, ਉਹਨਾਂ ਨੇ ਕੰਮ ਕਰਵਾਉਣਾ ਹੈ। ਜੇ ਤੁਸੀਂ ਕੰਮ ਕਰ ਸਕਦੇ ਹੋ, ਉਹਨਾਂ ਨੇ ਤੁਹਾਨੂੰ ਹਾਇਰ ਕਰ ਲੈਣਾ। ਤੁਸੀਂ ਉਹਨਾਂ ਹਾਂ, ਦਾ ਸਹੀ ਵਧੀਆ ਗੱਲ ਕਰਕੇ ਤੁਹਾਡੀ। ਹਾਂਜੀ, ਬਿਲਕੁਲ, ਤੁਸੀਂ ਕਿਉਂਕਿ ਐਮਐਨਸੀਆਂ 'ਚ ਕੀ ਹੁੰਦਾ, ਵੱਡੇ ਉਹਨਾਂ ਦੇ ਪ੍ਰੋਸੈਸ ਸਟ੍ਰਿਕਟ ਹੂੰ, ਹੁੰਦੇ ਆ। ਹਾਂਜੀ, ਜਿਵੇਂ ਸਰਕਾਰੀ ਨੌਕਰੀ ਕਹਿ ਲਓ, ਇੱਕ ਤਰ੍ਹਾਂ ਸਰਕਾਰ ਦੇ ਸਿਸਟਮ ਥੋੜ੍ਹੇ ਜਿਹੇ ਸਟ੍ਰਿਕਟ ਹੁੰਦੇ ਆ ਨਾ, ਵੀ ਕਾਗਜ਼ ਪੂਰੇ ਕਰਨੇ ਆ। ਉਹਨਾਂ ਦੀ ਜਿਹੜੀ ਪ੍ਰੋਸੈਸ ਹੁੰਦੀ ਆ ਬਹੁਤ ਸਟ੍ਰਿਕਟ ਹੁੰਦੀ ਆ, ਤੇ ਉਹਨਾਂ ਨੇ ਅੱਗੇ ਆਪਣੇ ਬੋਸਾਂ ਨੂੰ, ਅੱਗੇ ਹਾਇਰਾਰਕੀਆਂ ਬਹੁਤ ਵੱਡੀਆਂ ਨੇ। ਹੁਣ ਸਟਾਰਟਅਪ ਦੇ ਵਿੱਚ ਤਾਂ ਸਿੱਧਾ ਤੁਸੀਂ ਕਈ ਵਾਰ CEO ਨਾਲ ਵੀ ਡੀਲ ਕਰਦੇ ਹੋ, ਜ਼ਿਆਦਾਤਰ ਡੀਲ ਕਰਦੇ ਹੀ ਹਾਂਜੀ, ਹੋ। ਉਹਨਾਂ ਨੂੰ ਹਾਂਜੀ, ਕੀ ਮਤਲਬ ਹੈ ਤੁਸੀਂ ਕੀਤਾ ਹੋਇਆ ਕਿ ਨਹੀਂ, ਉਹਨੂੰ ਕੰਮ ਤੋਂ ਮਤਲਬ ਹੈ ਨਾ। ਕੰਮ ਦਾ ਮਤਲਬ। ਹੂੰ, ਤੇ ਜਿਹੜਾ ਜਿਵੇਂ MNC ਦਾ ਵੀ ਹੈਗਾ ਨਾ ਇੱਕ, ਜੇ ਤੁਸੀਂ ਐਕਸਪੀਰੀਅੰਸਡ ਹੋ ਤਾਂ ਉਹ ਵੀ ਹੂੰ, ਤੁਹਾਨੂੰ ਹਾਇਰ ਕਰ ਲੈਂਦੀਆਂ ਨੇ। ਇਹ ਨਹੀਂ ਹਾਂ, ਹੈਗਾ ਕਿ ਬਿਲਕੁਲ। ਹਾਂ ਫਰੈਸ਼ਰਸ ਵਾਲੀ ਦਿੱਕਤ ਹੈ, ਪਰ ਜੇ ਤੁਸੀਂ ਐਕਸਪੀਰੀਅੰਸਡ ਹੈ ਫਿਰ MNC ਵੀ ਹਾਇਰ ਕਰ ਲੈਂਦੀਆਂ ਨੇ। ਹੂੰ, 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 ਜੇ ਮੈਂ ਤੁਹਾਨੂੰ ਆਪਣੀ ਸਟੋਰੀ ਸੁਣਾਵਾਂ ਕਿ ਲੋਕਡਾਊਨ ਦੇ ਵਿੱਚ ਡਿਵੈਲਪਰਸ ਨੂੰ ਸਭ ਤੋਂ ਵੱਧ ਫਾਇਦਾ ਹੋਇਆ। ਹੂੰ, ਲੋਕਡਾਊਨ ਦੇ ਵਿੱਚ, ਕਿਉਂਕਿ ਹੂੰ, ਸਾਡੇ ਵਾਸਤੇ ਪੂਰੀ ਮੰਡੀ, ਪੂਰਾ ਵਰਲਡ ਇੱਕ ਮੰਡੀ ਤਰ੍ਹਾਂ ਹੋ ਗਿਆ ਵੀ ਅਸੀਂ ਬਿਲਕੁਲ, ਕਿਤੇ ਦੀ ਵੀ ਜੌਬ ਕਰ ਸਕਦੇ ਹਾਂ। ਹਾਂ, ਤੇ ਮੈਂ ਖੁਦ ਖੁਸ਼ਨਸੀਬ ਹੈ ਕਿ ਮੈਨੂੰ ਇਨਫੋਸਿਸ ਦੇ ਵਿੱਚ ਜੌਬ ਮਿਲ ਗਈ ਸੀ। ਅੱਛਾ, ਹਾਂ, ਮੇਰੇ ਕੋਲ ਡਿਗਰੀ ਨਹੀਂ ਸੀ, ਪਰ ਵੈਸੇ ਹੋ ਗਈ, ਡਿਸਟੈਂਸ ਐਜੂਕੇਸ਼ਨ ਤੋਂ ਹੋਈ ਹੈ। ਅੱਛਾ, ਇਨਫੋਸਿਸ ਉਹਨੂੰ ਵੈਸੇ ਹਾਇਰ ਨਹੀਂ ਕਰਦੀ, ਡਿਸਟੈਂਸ ਵਾਲੇ ਨੂੰ। ਮੈਨੂੰ ਨਹੀਂ ਸੀ ਕੀਤਾ ਹਾਇਰ ਉਹਨਾਂ ਨੇ, ਮੈਂ ਤੁਹਾਨੂੰ ਅੱਗੇ ਸਟੋਰੀ ਸੁਣਾਊਂਗਾ। ਹਾਂ, ਹਾਂ, ਤੇ ਪਰ ਹੋਇਆ ਕਿ ਜਿਵੇਂ ਇਨਫੋਸਿਸ ਨੇ ਨਾ ਥਰਡ ਪਾਰਟੀ ਰੱਖੀ ਵੀ ਹੁੰਦੀ ਹੈ ਕਿ ਤੁਸੀਂ ਸਾਨੂੰ ਵਰਕਫੋਰਸ ਹਾਇਰ ਕਰਕੇ ਦਿਓ ਹੂੰ, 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 ਕੁਝ ਪ੍ਰੋਜੈਕਟਸ ਦੇ ਲਈ। ਹੂੰ, ਤਾਂ ਏਦਾਂ ਹੀ ਮੈਂ ਥਰਡ ਪਾਰਟੀ ਦੇ ਥਰੂ ਹਾਇਰ ਹੋਇਆ, ਤੇ ਮੈਂ ਹੂੰ, ਇਨਫੋਸਿਸ ਦਾ EMPLOYE ਸੀ, ਤੇ ਅੱਗੇ ਹੂੰ, ਇੰਟੈਲ ਦੇ ਲਈ ਕੰਮ ਕਰਦਾ ਸੀ। ਇੰਟਲ ਦੇ ਲਈ, ਕਿ ਹਾਂ, ਇਨਫੋਸਿਸ ਨੇ ਓਕੇ, ਅੱਗੇ ਮੈਨੂੰ ਇੰਟਲ ਨੂੰ ਦੇ ਰੱਖਿਆ ਸੀ ਕਿ ਮੈਂ ਇੰਟਲ ਦਾ ਕੰਮ ਕਰਦਾ ਸੀ। ਠੀਕ ਹੈ, ਤੇ ਉਹ ਤੋਂ ਬਾਅਦ ਜਿਵੇਂ ਹੀ ਥੋੜਾ ਜਿਹਾ ਸੈਸ਼ਨ ਆਉਣ ਲੱਗਿਆ, ਹੂੰ, ਤੇ ਇੰਟਲ ਨੇ ਆਪਣੇ ਕੰਮ ਵਾਪਸ ਲੈ ਲਏ, ਜਿਹੜੀਆਂ ਥਰਡ ਪਾਰਟੀਜ਼ ਨੂੰ, ਕੰਪਨੀਜ਼ ਨੂੰ ਉਹਨੇ ਦਿਆ ਵਾ ਸੀ। ਹੂੰ, ਇਹਦੇ ਕਰਕੇ ਮੈਨੂੰ ਇਹਦਾ ਇਹ ਲਾਸ ਹੋਇਆ ਕਿ ਮੈਨੂੰ ਇਨਫੋਸਿਸ ਨੇ ਵੈਸੇ ਤਾਂ ਕਿਹਾ ਸੀ ਮੈਨੂੰ, ਜਿਨ੍ਹਾਂ ਨੇ ਹਾਇਰ ਕੀਤਾ ਸੀ, ਜਿਹੜੇ ਮੈਨੇਜਰ ਸੀ, ਕਿ ਹੂੰ, ਤੈਨੂੰ ਅਸੀਂ ਵਿਦਿਨ 6 ਮੰਥ ਤੈਨੂੰ ਅਸੀਂ ਪਰਮਾਨੈਂਟ ਕਰ ਲਾਂਗੇ ਇਨਫੋਸਿਸ 'ਚ। ਹੂੰ, ਹੂੰ, ਪਰ ਦਿੱਕਤ ਉੱਥੇ ਆ ਗਈ ਜਿੱਥੇ ਡਿਗਰੀ ਦੀ ਗੱਲ ਆਈ। ਉਹ ਹੂੰ, ਕਹਿੰਦੇ ਅਸੀਂ ਰੈਗੂਲਰ ਡਿਗਰੀ ਇੱਕ ਹੋਣੀ ਚਾਹੀਦੀ ਹੈ ਤਾਂ ਅਸੀਂ ਹਾਇਰ ਕਰਾਂਗੇ, ਨਹੀਂ ਅਸੀਂ ਨਹੀਂ ਕਰਾਂਗੇ। ਹੂੰ, ਹੁਣ ਇੱਥੇ ਡਿਗਰੀ ਦੀ ਵੈਲਿਊ ਪਤਾ ਲੱਗਦੀ ਹੈ ਬੰਦੇ ਨੂੰ। ਉੱਥੇ ਜਾ ਕੇ ਪਤਾ ਲੱਗੀ ਮੈਨੂੰ ਡਿਗਰੀ, ਮੋਹਾਲੀ ਚੰਡੀਗੜ੍ਹ ਕੰਮ ਚੱਲੀ ਗਿਆ। ਹਾਂ, ਇਨਫੋਸਿਸ ਕਿੱਥੇ ਦੀ ਸੀ ਇਹ? ਬੈਂਗਲੌਰ 'ਚ ਸੀਗੀ। ਬੈਂਗਲੌਰ 'ਚ ਸੀਗੀ। ਆਨਲਾਈਨ ਹੀ ਕਰਦਾ ਸੀ, ਵਰਕ ਫਰੋਮ ਹੋਮ। ਅੱਛਾ, ਵਰਕ ਫਰੋਮ ਹੋਮ ਚੱਲਦਾ ਸੀ ਇਨਫੋਸਿਸ 'ਚ। ਹਾਂਜੀ, ਲਾਕਡਾਊਨ 'ਚ। ਮਤਲਬ ਅਪਰਚੁਨਿਟੀ ਹੈਗੀ ਆ ਦੇਖੋ, ਹਨਾ, ਫਿਰ ਵੀ ਸਕਿੱਲ ਦੀ ਵੈਲਿਊ ਤਾਂ ਹੈਗੀ ਹੈ ਹਾਂ, ਯਾਰ। ਸਕਿੱਲ ਦੀ ਵੈਲਿਊ ਹੈਗੀ ਹੈ। ਹਾਂ, ਮੈਂ ਥੋੜਾ ਨਿਰਾਸ਼ ਹੋ ਗਿਆ ਸੀ ਕਿ ਯਾਰ ਵੀ ਮੈਂ ਇਨਫੋਸਿਸ 'ਚ ਪੱਕੇ ਹੋਣਾ ਹੈ, ਕਿਉਂਕਿ ਪਸੰਦੀਦਾਰ ਕੰਪਨੀ ਸੀ, ਮੈਨੂੰ ਪਸੰਦ ਸੀ ਕੰਪਨੀ ਉਹ। ਹਾਂ, ਹਾਂ, ਪਰ ਹੁਣ ਜੋ ਹੋ ਗਿਆ, ਹੁਣ ਕੀ ਬਦਲ ਕੀ ਸਕਦੇ ਸੀ। ਪਰ ਉਸ ਤੋਂ ਬਾਅਦ ਹੀ ਥੋੜੇ ਟਾਈਮ ਬਾਅਦ ਹੀ ਮੈਂ ਮਿਹਨਤ ਕੀਤੀ, ਆਪਣੇ ਸਕਿੱਲਸ ਤੇ ਕੰਮ ਕਰਦਾ ਰਿਹਾ ਤੇ ਟਰਾਈ ਕਰਦਾ ਰਿਹਾ। ਹੂੰ, ਤੇ ਮੈਂ ਇੱਕ ਅਮਰੀਕਾ ਦੀ ਫਿਰ ਕੰਪਨੀ 'ਚ ਜੌਬ ਲੱਗ ਗਿਆ ਸੀ। ਓਕੇ। ਹਾਂਜੀ, ਉੱਥੇ ਮੈਂ ਐਜ਼ ਅ ਕਲਾਊਡ ਇੰਜੀਨੀਅਰ ਜੌਬ ਕੀਤੀ ਸੀ। ਤੇ ਭਾਜੀ ਡੈਲ ਤੁਸੀਂ .NET 'ਚ ਕੰਮ ਕਰਦੇ ਹੋ, ਹਨਾ? ਹਾਂਜੀ, .NET 'ਚ ਕੀ ਕੰਮ ਕਰਦੇ ਹੋ? ਮਤਲਬ ਦੱਸਣਾ ਚਾਹੋਗੇ, ਐਕਸਪਲੇਨ ਕਰੋਗੇ ਆਪਦੇ ਕੰਮ ਨੂੰ ਕਿ ਤੁਸੀਂ ਹਾਂਜੀ। ਫਰੰਟ ਐਂਡ? ਹਾਂ, ਜਿਵੇਂ .NET ਵੈਸੇ ਤਾਂ ਫੁੱਲ ਸਟੈਕ ਹੀ ਹੈ, ਹੂੰ, ਤੇ ਹਰ ਫੀਲਡ ਦੇ ਵਿੱਚ .NET ਹੈਗਾ ਏ। ਜੇ ਮੈਂ ਗੱਲ ਹੂੰ, ਕਰਾਂ, ਕਿਉਂਕਿ ਇਹ ਮਾਈਕਰੋਸਾਫਟ ਦੀ ਟੈਕਨੋਲੋਜੀ ਹੈ, ਹੂੰ। ਤੇ ਉਹ ਹਮੇਸ਼ਾ ਹੀ ਜੋ ਵੀ ਲੇਟੈਸਟ ਹੈ ਉਹਦੇ 'ਚ ਐਡ ਔਨ ਕਰਦੀ ਰਹਿੰਦੀ ਹੈ। ਬੇਸਿਕਲੀ ਇਹ ASP.NET ਹੈ ਨਾ? ਹਾਂਜੀ, .NET ਇੱਕ ਮਤਲਬ ਕਾਫੀ ਪੁਰਾਣੇ ਟਾਈਮ ਦੀ ਗੱਲ ਕਰੀਏ ਤਾਂ ASP ਇੱਕ ਲੈਂਗੁਏਜ ਸੀ, ਤੇ ਹੂੰ, ਉਸ ਤੋਂ ਬਾਅਦ .NET ਬਣਿਆ। .NET ਇੱਕ ਫਰੇਮਵਰਕ ਹੈ। ਓਕੇ, ਠੀਕ ਹੈ, ਇਹਦੇ ਵਿੱਚ ASP.NET ਫਰੇਮਵਰਕ ਹੁਣ ਕਹਿਣ ਲੱਗ ਗਏ ਆਪਾਂ। ਹੂੰ, ਤੇ .NET ਕੋਰ ਆ ਗਿਆ, ਜਿਹੜਾ ਕਿ ਟਾਈਮ ਦੇ ਅਕੋਰਡਿੰਗਲੀ ਹੈ ਕਿ ਮਲਟੀ ਪਲੇਟਫਾਰਮ ਤੇ ਚੱਲ ਜਾਂਦਾ ਹੈ। ਹੁਣ ਹੂੰ, .NET ਕੋਰ ਹੈ ਜਿਹੜਾ, ਉਹ iOS ਵਗੈਰਾ ਸਾਰੇ ਵਿੰਡੋਜ਼ ਤੇ ਵਗੈਰਾ ਤੇ ਮੀਨਸ ਆਪਰੇਟਿੰਗ ਸਿਸਟਮ ਤੇ ਚੱਲਦਾ ਹੈ। ਹੂੰ, ਪਰ ਜਿਹੜਾ ਪਹਿਲੇ ਟਾਈਮ 'ਚ ਇਕੱਲਾ .NET ਸੀ, ਉਹ ਹੂੰ, ਇਕੱਲਾ ਵਿੰਡੋ ਸਪੈਸੀਫਿਕ ਸੀ। ਹੂੰ, ਤੇ ਜੇ ਮੈਂ ਇੱਕ ਜੌਬ ਦੇ ਰਿਲੇਟਡ ਗੱਲ ਕਰਾਂ ਕਿ ਜਿਵੇਂ ਹੀ ਆਪਣੀ ਇੱਕ ਟੂਲ ਹੈ ਇਹਦਾ, Xamarin Forms। ਹੂੰ। ਕੀ ਹੁਣ ਨਾਮ .NET ਦੱਸਿਆ ਟੂਲ ਦਾ? Xamarin Form, ਜਿਹਦੇ 'ਚ ਹਾਈਬ੍ਰਿਡ ਮੋਬਾਈਲ ਐਪਸ ਬਣਦੀਆਂ ਨੇ .NET 'ਚ। ਓਕੇ, ਅੱਜ ਕੱਲ੍ਹ ਉਹਦਾ ਨਾਮ ਮਾਈਕਰੋਸਾਫਟ ਨੇ ਚੇਂਜ ਕਰਕੇ .NET MAUI ਕਰਤੇ ਆ। ਅੱਛਾ,
ਤੇ ਜਦੋਂ ਮੈਂ ਸਟਾਰਟ ਕੀਤਾ ਸੀ ਉਦੋਂ ਮੋਨੋ ਐਂਡਰੋਇਡ ਹੁੰਦਾ ਸੀ। ਹੂੰ, ਉਦੋਂ ਇੱਕ ਅਲੱਗ ਹੀ ਕੰਪਨੀ ਸੀ ਜਿਹੜੀ .NET ਦੇ ਥਰੂ ਹਾਈਬ੍ਰਿਡ ਮੋਬਾਈਲ ਐਪਸ ਬਣਾਉਂਦੀ ਸੀ। ਠੀਕ ਹੈ। ਉਹਦਾ ਮਾਈਕਰੋਸਾਫਟ ਨਾਲ ਲੈਣਾ ਦੇਣਾ ਨਹੀਂ ਸੀ ਉਸ ਟਾਈਮ ਕੋਈ, ਉਹ ਹੂੰ, ਅਲੱਗ ਸੀ। ਉਹਦੇ ਵਿੱਚ ਮੈਂ ਸਟੋਰੀ ਸੁਣੀ ਹੈ, ਕੁਛ ਇੰਪਲੋਈ ਸੀ ਜਿਹੜੇ ਗ੍ਰੈਜੂਏਟ ਨਹੀਂ ਸੀਗੇ, ਹੂੰ, ਪਰ ਉਹਨੂੰ ਮਾਈਕਰੋਸਾਫਟ ਨੇ ਬਾਅਦ 'ਚ ਖਰੀਦ ਲਿਆ ਕੰਪਨੀ ਨੂੰ। ਹੂੰ, ਤੇ ਜਿਹੜੇ ਉਹਦੇ ਡਿਵੈਲਪਰ ਸੀ ਉਹਨਾਂ ਨੂੰ ਵੀ ਮਾਈਕਰੋਸਾਫਟ ਨੇ ਆਪਣਾ ਇੰਪਲੋਈ ਬਣਾਇਆ ਫਿਰ, ਅਦਰਵਾਈਜ਼ ਮਾਈਕਰੋਸਾਫਟ ਬਿਨਾਂ ਡਿਗਰੀ ਵਾਲੇ ਨੂੰ ਇੰਪਲੋਈ ਨਹੀਂ ਬਣਾਉਂਦੀ। ਓਕੇ, ਓਕੇ, ਓਕੇ। ਮਤਲਬ ਜੇ ਤੁਹਾਡੇ ਸਕਿੱਲਸ ਹੈ ਕਿਤੇ ਲੱਗੇ ਹੋਏ ਹੈ ਤਾਂ ਅੱਗੇ ਤੇ ਅੱਗੇ ਫਿਊਚਰ ਬਣਦਾ ਜਾਂਦਾ, ਏਦਾਂ ਨਹੀਂ ਹੈਗਾ ਕਿ ਨਹੀਂ, ਨਹੀਂ, ਹਾਂਜੀ। ਮੈਂ ਤੁਹਾਨੂੰ ਪੁੱਛਣਾ ਚਾਹ ਰਿਹਾ ਸੀ ਵੀ .NET ਤੁਸੀਂ ਕਰਦੇ ਕੀ ਹੋ? ਕਿਸ ਤਰ੍ਹਾਂ ਦੇ ਹਾਂ ਪ੍ਰੋਜੈਕਟ ਬਣਾਉਂਦੇ ਹੋ? ਹਾਂਜੀ, ਹਾਂਜੀ। ਦੇਖੋ .NET ਦੇ ਵਿੱਚ ਨਾ ਇੱਕ ਵੈਬਸਾਈਟਸ ਵੀ ਬਣਦੀਆਂ ਨੇ ਜੀ। ਹੂੰ, ਮੋਬਾਈਲ ਐਪਸ ਵੀ ਬਣ ਜਾਂਦੇ ਨੇ, ਜਿਵੇਂ ਮੈਂ Xamarin .NET MAUI ਦੀ ਗੱਲ ਕੀਤੀ ਹੈ, ਹਾਈਬ੍ਰਿਡ ਮੋਬਾਈਲ ਐਪਸ ਵੀ ਬਣਦੀਆਂ ਨੇ। ਓਕੇ, ਵਿੰਡੋ ਦੇ ਆਪਣੇ ਸੌਫਟਵੇਅਰ ਬਣਦੇ ਸੀ ਜਿਹੜੇ ਆਪਾਂ ਸੌਫਟਵੇਅਰ ਯੂਜ਼ ਕਰਦੇ ਸੀ, ਠੀਕ ਹੈ। ਜਿਹਨੂੰ ਉਹ ਬਣਦੇ ਨੇ WPF ਜਾਂ ਵਿੰਡੋ ਫਾਰਮਸ 'ਚ। ਹੂੰ, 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 ਤੇ ਇਹਦੇ 'ਚ ਵੈਬ ਫਾਰਮਸ, MVC ਵਗੈਰਾ ਹੂੰ, ਹੁੰਦੇ ਨੇ ਵੈਬਸਾਈਟਸ ਦੇ ਲਈ। ਹੂੰ, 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 ਤੇ ਸੈਕੰਡ ਥਿੰਗ ਇਜ਼ ਕਿ ਜਿਵੇਂ .NET ਉਹਦੇ ਲਈ ਵੀ ਕੰਮ ਆ ਰਿਹਾ, ਮਸ਼ੀਨ ਲਰਨਿੰਗ ਤੇ ਕੰਮ ਕਰਦੇ ਨੇ ਆਪਾਂ। ਅੱਛਾ, AI ਵਗੈਰਾ ਉਹ ਸਾਰਾ ਓਕੇ, ਕੁਛ ਹੈ ਇਹਦੇ 'ਚ, .NET ਦੇ ਆਪਣੇ ਫਰੇਮਵਰਕਸ ਨੇ। ਠੀਕ ਹੈ। ਤੇ ਥਰਡ ਥਿੰਗ ਜਿਹੜੀ ਅੱਜ-ਕੱਲ੍ਹ ਕਾਫੀ ਫੇਮਸ ਹੈ, ਯੂਨਿਟੀ, ਜਿਹਦੇ 'ਚ ਗੇਮਸ ਬਣਦੀਆਂ ਨੇ। ਹਾਂ, ਹਾਂ, ਉਹ ਵੀ ਤੁਸੀਂ C# ਇਹਦੀ ਲੈਂਗੁਏਜ ਹੈ C#। ਓਕੇ। C# ਤੁਸੀਂ ਕਰ ਸਕਦੇ ਹੋ। C# ਦੀ ਯਾਰ, C# ਦੀ ਪਿੱਛੇ C++ ਤੇ C# ਦੀਆਂ ਜੋਬਸ ਬਹੁਤ ਨਿਕਲਦੀਆਂ ਨੇ, ਮਾਈਕਰੋਸਾਫਟ ਨੇ ਕੱਢੀਆਂ ਸੀ। ਹਾਂਜੀ, ਮਾਈਕਰੋਸਾਫਟ ਦੀ ਤਾਂ ਆਪਣੀ ਟੈਕਨੋਲੋਜੀ ਹੈ ਨਾ, ਉਹਦੇ 'ਚ ਤਾਂ ਜੋਬ ਹਾਂ, ਪੱਕੀ ਹੋਣਗੀਆਂ C# ਦੀਆਂ ਜੀ। ਹਾਂ, C# DSA ਜੇ ਕੀਤਾ ਹੋਇਆ ਤਾਂ ਵਧੀਆ ਓਪਰਚੁਨਿਟੀਜ਼ ਹੈਗੀਆਂ ਨੇ, ਹੈਨਾ? ਅ, ਜਿਵੇਂ ਥੋੜਾ ਬਹੁਤਾ ਮੈਂ ਸਟੱਡੀ ਕੀਤਾ ਸੀ, C++ ਤੋਂ ਬਾਅਦ C# ਹੀ ਸੀ। ਹੂੰ, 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 ਜਿਹੜੀ C# ਅੱਜ-ਕੱਲ੍ਹ ਸਕੂਲਾਂ, ਕਾਲਜਾਂ 'ਚ ਬਹੁਤ ਘੱਟ ਸਿਖਾਈ ਜਾਂਦੀ ਹੈ, ਲੇਕਿਨ C++ ਹੂੰ। ਤੋਂ ਬਾਅਦ ਤੁਸੀਂ ਈਜ਼ੀਲੀ C# ਕਰ ਸਕਦੇ ਹੋ। ਤੇ ਇਹ .NET 'ਚ ਅੱਜ ਦੇ ਡੇਟ 'ਚ ਜੇ ਕੋਈ .NET ਸਿੱਖਦਾ ਹੈ, ਉਹਦਾ ਹੈਗਾ ਕੋਈ ਸਕੋਪ? .NET ਵਾਲੇ ਦਾ ਬਹੁਤ ਸਕੋਪ ਹੈ। ਓਕੇ, ਆਪਣੇ ਪੰਜਾਬ 'ਚ ਜਿਵੇਂ ਚੰਡੀਗੜ੍ਹ ਏਰੀਏ 'ਚ ਵੀ ਵਧੀਆ ਸਕੋਪ ਹੈ, ਬਾਹਰ ਤਾਂ ਹੈ ਹੀ ਹੈ। ਅੱਛਾ, ਕਿਉਂਕਿ ਇਹਦਾ ਇੱਕ ਮੇਨ ਰੀਜ਼ਨ ਹੈ ਕਿ ਇਹਦੇ 'ਚ ਬਹੁਤ ਘੱਟ ਬੰਦੇ ਨੇ, ਬਹੁਤ ਅੱਛਾ, ਘੱਟ ਯੰਗਸਟਰ ਨੇ, ਕਿਉਂਕਿ ਇਹਨੂੰ ਅੱਛਾ, ਸਿੱਖਣ ਲਈ ਥੋੜਾ ਟਾਈਮ ਕੰਜ਼ਿਊਮਿੰਗ ਹੈ ਇਹ। ਅੱਛਾ, ਜੇ ਮੈਂ ਗੱਲ ਕਰਾਂ ਕਿ ਹੋਰ ਲੈਂਗੁਏਜਸ ਜਿਹੜੇ ਅੱਜ-ਕੱਲ੍ਹ ਆਪਾਂ ਦੇਖ ਰਹੇ ਨੇ, ਹਾਂ, ਹਾਂ, ਉਹ ਬੜੀਆਂ ਈਜ਼ੀ ਨੇ ਸਿੱਖਣ 'ਚ, ਹਰੇਕ ਹੀ ਸਿੱਖ ਕੇ ਉਹ ਚਲੇ ਕਹਿ ਹੂੰ, ਦਿੰਦਾ ਕਿ ਜੌਬ ਲੱਗ ਜਾਣੀ। ਹਾਂ, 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 ਪਰ ਆਪਾਂ ਇਹ ਵੀ ਦੇਖੀਏ ਨਾ, ਉਹਦੇ ਨਾਲ ਕੰਪੀਟੀਸ਼ਨ ਵੀ ਤਾਂ ਵੱਧ ਰਿਹਾ ਨਾ ਉਸ ਬਿਲਕੁਲ, ਬਿਲਕੁਲ। ਜੇ ਲੈਂਗੁਏਜ। ਮਰਨ ਸਟੈਕ ਦੀ ਗੱਲ ਕਰਦੇ ਆ, ਉਹ ਬਹੁਤ ਜ਼ਿਆਦਾ ਕੰਪੀਟੀਸ਼ਨ ਹੈ ਯਾਰ ਉਸ 'ਚ, ਹਾਂਜੀ। ਵਾਧੂ ਮਰਨ ਸਟੈਕ, ਕੰਪੀਟੀਸ਼ਨ। ਹਾਂਜੀ, ਜਿਵੇਂ .NET ਹੈ, ਇਹ ਬਹੁਤ ਹੀ ਵਧੀਆ ਤੇ ਸਟੇਬਲ ਹੈ। ਤੇ ਦੂਜੀ ਅੱਛਾ, ਗੱਲ, ਜਿਹੜੇ ਆਪਾਂ ਮਰਨ ਸਟੈਕ ਤੇ ਆਉਂਦੇ ਆ ਹੁਣ, ਹਾਂ, ਜਿਵੇਂ ਮੈਂ 10 ਸਾਲਾਂ 'ਚ ਦੇਖਿਆ, ਇਹ ਬਹੁਤ ਤੇਜ਼ੀ ਨਾਲ ਫਰੇਮਵਰਕ ਚੇਂਜ ਹੁੰਦੇ ਨੇ ਜਾਵਾਸਕ੍ਰਿਪਟ ਦੇ। ਓਕੇ, ਉਹਨੂੰ ਅਪਡੇਟ ਰਹਿਣਾ ਪੈਂਦਾ ਬਹੁਤ ਫਾਸਟ। ਹੂੰ, ਅੱਜ ਤੋਂ ਕੁਝ ਟਾਈਮ ਪਹਿਲਾਂ ਅੱਜ ਤੋਂ ਕੁਝ ਟਾਈਮ ਪਹਿਲਾਂ ਐਂਗੂਲਰ JS ਸੀਗੀ। ਹੂੰ, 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 ਉਸ ਤੋਂ ਬਾਅਦ ਐਂਗੂਲਰ JS ਹਟ ਗਈ ਤੇ ਐਂਗੂਲਰ ਦਾ ਤਰੀਕਾ ਸੀ ਪੂਰਾ ਹੀ ਚੇਂਜ ਹੋ ਗਿਆ। ਪਹਿਲਾਂ ਓਕੇ, ਉਹ ਮਾਡਲ ਵਿਊ ਕੰਟਰੋਲਰ ਵਾਲੀ ਸੀ, ਹੂੰ, ਅੱਜ-ਕੱਲ੍ਹ ਕੰਪੋਨੈਂਟ ਬੇਸਡ ਹੈ। ਠੀਕ ਹੈ, ਸੇਮ ਏਦਾਂ ਹੀ ਰਿਐਕਟ ਆ ਗਈ, ਹੁਣ ਐਂਗੂਲਰ ਥੋੜੀ ਪਿੱਛੇ ਹਟ ਗਈ, ਰਿਐਕਟ ਦੀ ਚੜ੍ਹਾਈ ਹੈ। ਹਾਂ, ਜੋ ਆਉਣ ਵਾਲਾ ਟਾਈਮ ਹੈ, ਮੇਰੇ ਅਕੋਰਡਿੰਗਲੀ ਸ਼ਾਇਦ ਉਹ ਨੈਕਸਟ JS ਹੈ। ਓਕੇ, ਕਿਉਂਕਿ ਕਿਤੇ ਨਾ ਕਿਤੇ ਸਾਰੀਆਂ ਜੋ ਵੀ ਆਪਾਂ ਬਣਾਉਂਦੇ ਆ ਨਾ, ਇਹ ਹੂੰ, ਇੱਕ ਬਿਜ਼ਨਸ ਦਾ ਸੋਲਿਊਸ਼ਨ ਹੈ ਹੂੰ, ਕਿ ਅਸੀਂ ਤੁਹਾਡੇ ਕਾਰੋਬਾਰ ਨੂੰ ਆਨਲਾਈਨ ਡਿਜੀਟਲੀ ਵਧੀਆ ਚਲਾ ਦਾਂਗੇ, ਹਨਾ? ਹੂੰ, ਹੂੰ, ਉਹਦੇ ਲਈ ਬਣਾਈਆਂ ਜਾਂਦੀਆਂ ਨੇ। ਬਿਲਕੁਲ, ਬਿਲਕੁਲ, ਤੇ ਜਿਹੜੀ ਨੈਕਸਟ ਰਿਐਕਟ ਹੈ, ਉਹ SEO ਫ੍ਰੈਂਡਲੀ ਜ਼ਿਆਦਾ ਨਹੀਂ ਹੈਗੀ। ਨੈਕਸਟ ਅੱਛਾ, ਉਹ SEO ਫ੍ਰੈਂਡਲੀ ਬਹੁਤ ਹੈ। ਓਕੇ, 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 ਹਾਂਜੀ, ਠੀਕ ਹੈ। ਤੇ ਭਾਜੀ ਤੁਸੀਂ ਜਿਵੇਂ ਫੋਰ ਐਗਜ਼ਾਮਪਲ ਤੁਸੀਂ ਜੋਬ ਲਿੱਤੀ ਬਿਨਾਂ ਡਿਗਰੀ ਤੋਂ, ਹਨਾ? ਹਾਂਜੀ, ਕੋਈ ਬੰਦਾ ਬਿਨਾਂ ਡਿਗਰੀ ਤੋਂ ਹੈ, ਹਾਂਜੀ, ਉਹਨੇ ਜੋਬ ਲੈਣੀ ਹੈ IT ਦੇ ਵਿੱਚ, ਹਾਂਜੀ, ਉਹ ਕੀ ਸਿੱਖੇ? ਮਤਲਬ ਸਿੱਧੀ ਜੀ ਗੱਲ ਆ, ਪਹਿਲੇ ਤਾਂ ਉਹ ਸਿੱਖੇ ਹੀ ਕੀ? ਮਤਲਬ ਉਹਨੂੰ ਕਿਹੜੀ ਟੈਕਨੋਲੋਜੀ ਸਿੱਖਣੀ ਚਾਹੀਦੀ ਆ? ਇਹ 'ਚ ਹੁਣ ਅੱਗੇ ਤੁਹਾਨੂੰ ਹੋਰ ਬਰੀਫ ਕਰਦਾ ਮੈਂ ਕੁਐਸਚਨ ਹਾਂਜੀ, ਹਾਂਜੀ, ਕਿ ਟਰਾਈ ਸਿਟੀ ਵਾਸਤੇ ਕੀ ਸਿੱਖੇ? ਪਹਿਲੀ ਤਾਂ ਗੱਲ ਇਹੀ ਹੈ ਵੀ ਹਾਂ, ਜਿਵੇਂ ਆਪਣੇ ਪੰਜਾਬ ਵਾਲੇ ਦੇਖੋ, ਠੀਕ ਹੈ ਮੈਂ ਜੀ। ਸੱਚੀ ਦੀ ਗੱਲ ਦੱਸਾਂ, ਆਪਣੇ ਪੰਜਾਬ ਵਾਲਿਆਂ ਨੂੰ ਸਾਰਿਆਂ ਨੂੰ ਇਹੀ ਹੁੰਦਾ ਵੀ ਪੰਜਾਬ ਦੇ ਵਿੱਚ ਹੀ ਰਹੀਏ ਯਾਰ, ਹੂੰ, ਚਾਹੇ ਪੈਸੇ ਥੋੜ੍ਹੇ ਜਿਹੇ ਘੱਟ ਕਮਾ ਲਈਏ। ਠੀਕ ਹੈ, ਤੇ ਉਹਨੂੰ ਕੋਲ ਡਿਗਰੀ ਨਹੀਂ ਹੈਗੀ ਕੋਈ ਪ੍ਰੋਫੈਸ਼ਨਲ, ਤੇ ਤੁਸੀਂ ਨੋਨ IT ਬੈਕਗਰਾਊਂਡ ਤੋਂ ਹੈ, ਤੇ ਹੂੰ, ਹੂੰ, ਉਹਨੇ ਬਸ IT 'ਚ ਆਉਣਾ ਪਰ ਰਹਿਣਾ ਟਰਾਈ ਸਿਟੀ 'ਚ, ਕੀ ਸਿੱਖੇ? ਬਸ ਸਿੱਧੀ ਗੱਲ ਹੈ। ਠੀਕ ਹੈ ਜੀ। ਦੇਖੋ, ਮੈਂ ਵੀ ਮੋਹਾਲੀ ਤੋਂ ਬਾਹਰ ਕਦੇ ਨਹੀਂ ਗਿਆ ਹੈ। ਜਿੰਨੀ ਵੀ ਹੂੰ, ਮੈਂ ਜੌਬ ਕੀਤੀ ਹੈ, ਇੱਥੇ ਮੋਹਾਲੀ, ਚੰਡੀਗੜ੍ਹ 'ਚ ਹੀ ਕੀਤੀ ਹੈ। ਠੀਕ ਹੈ। ਜੇ ਕਿਤੇ ਬਾਹਰ ਦੀ ਜੌਬ ਆਨਲਾਈਨ ਮਿਲਦੀ ਹੈ ਤਾਂ ਕੀਤੀ ਹੈ। ਹੂੰ, ਤੇ ਸਟੂਡੈਂਟਸ ਨੂੰ ਜਿਹੜੇ ਨਵੇਂ ਆਣੇ ਚਾਹੁੰਦੇ ਨੇ, ਤੁਹਾਡੇ ਕੋਲ ਡਿਗਰੀ ਨਹੀਂ ਹੈ ਜਾਂ ਫਿਰ ਕਿਸੇ ਹੋਰ ਫੀਲਡ ਦੀ ਹੈ, ਹੂੰ, ਹੈ ਨਾ? ਕਈ ਵਾਰ ਕੋਈ BA ਕਰਕੇ ਕਹਿੰਦਾ ਮੈਂ IT 'ਚ ਆ ਜਾ,
ਹੂੰ, ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਸਕਿੱਲਸ ਤਾਂ ਸਿੱਖਣੀਆਂ ਪੈਣੀਆਂ ਨੇ। ਹੂੰ, ਉਹਦੇ 2 ਆਪਸ਼ਨ ਨੇ, ਹੂੰ, ਜਾਂ ਤਾਂ ਤੁਸੀਂ ਆਨਲਾਈਨ ਪੜ੍ਹੋ, ਆਨਲਾਈਨ ਵੀ ਤੁਸੀਂ ਸਭ ਕੁਝ ਕਰ ਸਕਦੇ ਹੋ, ਏਦਾਂ ਦਾ ਕੁਝ ਨਹੀਂ ਹੈ ਕਿ ਆਨਲਾਈਨ ਆਪਾਂ ਆਪਣੇ ਆਪ ਨਹੀਂ ਕਰ ਸਕਦੇ। ਹੂੰ, ਪਰ ਇਹਦੇ 'ਚ ਦਿੱਕਤ ਆ ਜਾਂਦੀ ਹੈ ਕਿ ਜਿਵੇਂ ਆਪਾਂ ਐਕਸਰਸਾਈਜ਼ ਤਾਂ ਘਰਾਂ ਵੀ ਕਰ ਸਕਦੇ ਹਾਂ, ਪਰ ਫਿਰ ਵੀ ਆਪਾਂ ਨੂੰ ਜਿਮ ਲੱਗਣਾ ਪੈਂਦਾ। ਹੂੰ, ਉਹ ਆਪਣੀ ਰੂਟੀਨ ਬਣੀ ਰਹੇ ਇਹਦੇ ਕਰਕੇ। ਹੂੰ, ਪੜ੍ਹਨਾ ਉੱਥੇ ਵੀ ਤੁਸੀਂ ਹੋ ਹੈ, ਹੂੰ, ਪੜ੍ਹਨਾ ਤਾਂ ਆਪਾਂ ਨੂੰ ਹੀ ਪੈਣਾ। ਹੂੰ, ਤੇ ਸੈਕੰਡ ਥਿੰਗ ਇਜ਼ ਕਿ ਸਭ ਤੋਂ ਪਹਿਲਾਂ ਨਾ ਆਪਾਂ ਸਰਚ ਕਰ ਲਈਏ, ਜਿਹੜੀਆਂ ਵੀ ਲਿੰਕਡਇਨ ਹੈ ਜਾਂ naukri.com ਹੈ, ਹੂੰ, ਜਿੱਥੇ ਕਿ ਕਿਹੜੀ ਲੋਕੇਸ਼ਨ ਦੇ ਵਿੱਚ ਕਿਹੜੀ ਜ਼ਿਆਦਾ ਜੌਬਸ ਅਵੇਲੇਬਲ ਹੈ। ਹੂੰ, ਇੱਕ ਦੋ ਚੀਜ਼ਾਂ ਹੁੰਦੀਆਂ ਨੇ, ਜਾਂ ਤਾਂ ਆਪਣਾ ਪੈਸ਼ਨ ਹੀ ਹੈ ਕਿ ਮੈਂ ਤਾਂ ਮਸ਼ੀਨ ਲਰਨਿੰਗ ਹੀ ਕਰਨੀ ਹੈ, ਹੂੰ, ਕੋਈ ਬੜੀ ਹਾਈਪ ਹੈ ਜਿਹੜੀ ਟੈਕਨੋਲੋਜੀ ਦੀ, ਹੂੰ, ਤਾਂ ਤੁਹਾਨੂੰ ਫਿਰ ਰੀਲੋਕੇਟ ਹੋਣ ਲਈ ਤਿਆਰ ਰਹਿਣਾ ਪੈਣਾ। ਹੂੰ, ਕਿਉਂਕਿ ਓਬਵੀਅਸਲੀ ਹੁਣ ਮਸ਼ੀਨ ਲਰਨਿੰਗ ਚੰਡੀਗੜ੍ਹ 'ਚ ਕੋਈ ਨਹੀਂ ਕਰਦਾ ਹੈ। ਅੱਛਾ, 2-4 ਕੰਪਨੀਆਂ ਹੀ ਕਰਦੀਆਂ ਹੋਣੀਆਂ, ਜੇ ਮੈਂ ਤੁਹਾਨੂੰ ਸੱਚ ਦੱਸਾਂ। ਹਾਂ, ਹਾਂ, ਕਿਉਂਕਿ ਆਪਾਂ ਬੰਗਲੌਰ ਦੇ ਬਰਾਬਰ ਹਲੇ ਛੋਟੀ ਇੰਡਸਟਰੀ ਹੈ ਆਪਣੀ। ਹੂੰ, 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 ਮਸ਼ੀਨ ਲਰਨਿੰਗ ਤੇ ਇਨਵੈਸਟਮੈਂਟ ਬਹੁਤ ਹੁੰਦੀ ਹੈ, ਇਹਦੇ ਕਰਕੇ ਇੱਥੇ ਬਹੁਤ ਹੀ ਕੰਪਨੀ ਇਨਵੈਸਟਮੈਂਟ ਨਹੀਂ ਕਰ ਪਾ ਰਹੀਆਂ ਹਲੇ। ਹੂੰ, ਹੂੰ, ਤੇ ਥੋੜ੍ਹਾ ਜਿਹਾ ਰਿਸੈਸ਼ਨ ਦਾ ਦੌਰ ਵੀ ਚੱਲ ਰਿਹਾ ਹੈ, ਤੁਸੀਂ ਆਈਟੀ ਨਾਲ ਸੰਬੰਧਿਤ, ਤੁਹਾਨੂੰ ਪਤਾ ਹੋਣਾ। ਬਿਲਕੁਲ, ਬਿਲਕੁਲ, ਤੇ ਮੇਰੇ ਹਿਸਾਬ ਨਾਲ ਤਾਂ ਆਪਾਂ ਸਰਚ ਕਰੀਏ, ਜਿਵੇਂ ਹਾਂ, ਜਾਵਾਸਕ੍ਰਿਪਟ ਦੇ ਫਰੇਮਵਰਕਸ ਹੈ ਨਾ, ਹਾਂ, ਹਾਂ, ਜਿਹੜਾ ਫਰੈਸ਼ਰ ਹੈ ਉਹਨੂੰ ਜਾਵਾਸਕ੍ਰਿਪਟ ਦੇ ਜੇ ਸਾਰੇ ਕੁਐਸਚਨ ਆਉਂਦੇ ਨੇ, ਮੇਰੇ ਹਾਂ, ਹਿਸਾਬ ਨਾਲ 90% ਉਹਨੂੰ ਜੌਬ ਮਿਲ ਜੂਗੀ। ਇੱਥੇ ਟਰਾਈ ਸਿਟੀ 'ਚ, ਹਾਂ, ਰਿਐਕਟ ਦੇ ਬੇਸ਼ੱਕ 2-4 ਕੁਐਸਚਨ ਗਲਤ ਵੀ ਦੱਸਦੇ ਨਾ ਤੁਸੀਂ, ਤਾਂ ਵੀ ਕੋਈ ਹਾਂ, ਚੱਕਰ ਨਹੀਂ, ਤੁਸੀਂ ਕਿਉਂਕਿ ਕਹਿ ਰਹੇ ਹੋ ਫਰੈਸ਼ਰ ਇਕੱਲੀ ਵੀ ਜਾਵਾਸਕ੍ਰਿਪਟ ਹੀ ਸਿੱਖ ਲਵੇ ਬੰਦਾ ਬਸ। HTML, CSS ਇਹ ਤਾਂ ਬਿਲਕੁਲ ਬੇਸਿਕ ਹੈ। ਦੇਖੋ, ਹਾਂ, ਹਾਂ, CBSE ਬੋਰਡ 'ਚ ਮੈਂ ਜੇ ਗੱਲ ਕਰਾਂ ਤਾਂ 6ਵੀਂ 7ਵੀਂ ਦੇ ਸਬਜੈਕਟ ਨੇ ਇਹ। ਹਾਂ ਯਾਰ HTML ਤਾਂ ਪੰਜਾਬ ਬੋਰਡ 'ਚ ਵੀ ਹੋਊਗਾ CBSE ਛੱਡੋ ਤੁਸੀਂ। ਹਾਂ, ਹਾਂ, ਤਾਂ ਹਾਂ, ਫਿਰ ਮਤਲਬ ਆਪਾਂ ਨੂੰ ਨਾ ਘੱਟੋ-ਘੱਟ ਜਿਹੜੇ ਨਵੇਂ ਬੱਚੇ ਹੈ, ਉਹਦੇ ਨਾਲੋਂ ਤਾਂ ਆਪਾਂ ਨੂੰ ਦੱਸਣਾ ਪੈਣਾ ਨਾ ਕਿ ਸਾਨੂੰ ਹਾਂ, ਜ਼ਿਆਦਾ ਸਕਿੱਲਸ ਹੈ। ਬਿਲਕੁਲ, ਬਿਲकुल, ਜੇ ਆਪਣੀ ਸਕਿੱਲਸ ਸਕੂਲ ਵਾਲੇ ਬੱਚੇ ਤੋਂ ਵੀ ਘੱਟ ਹੈ, ਫਿਰ ਆਪਾਂ ਨੂੰ ਜੌਬ ਹਾਂ, ਕਿੱਥੇ ਮਿਲ ਜੂ? ਸਹੀ ਗੱਲ ਹੈ, ਫਿਰ ਹਾਂ, ਆਪਾਂ ਨੂੰ ਸਕਿੱਲਸ ਤਾਂ ਆਪਣੀਆਂ ਇੰਪਰੂਵ ਕਰਨੀ ਪੈਣੀਆਂ। ਬਿਲਕੁਲ। ਤੁਸੀਂ ਮੇਰੇ ਹਿਸਾਬ ਬੇਸਿਕਲੀ ਨਾਲ ਕਹਿ ਰਹੇ ਹੋ ਕਿ HTML, CSS ਤੇ ਜਾਵਾਸਕ੍ਰਿਪਟ 3 ਚੀਜ਼ਾਂ ਕਰ ਲਵੇ ਬੰਦਾ। ਘੱਟੋ-ਘੱਟ 3 ਚੀਜ਼ਾਂ, ਜਾਵਾਸਕ੍ਰਿਪਟ ਵਧੀਆ ਹੋਣੀ ਚਾਹੀਦੀ ਹੈ, ਹਾਂ, ਹਾਂ, ਤੇ ਉਹਦੇ ਨਾਲ-ਨਾਲ ਟਾਈਪਸਕ੍ਰਿਪਟ, ਬਿਲਕੁਲ ਜਾਵਾਸਕ੍ਰਿਪਟ ਦੇ ਨਾਲ ਦੀ ਉਹ ਹੈ, ਓਕੇ। ਟਾਈਪਸਕ੍ਰਿਪਟ ਬਹੁਤ ਹੀ ਟਾਈਪਸਕ੍ਰਿਪਟ ਔਖੀ। ਕੀ ਕੰਮ ਆਉਂਦੀ ਹੈ? ਐਕਚੁਅਲੀ ਜਿਹੜੀਆਂ ਜਾਵਾਸਕ੍ਰਿਪਟ ਦੇ ਫਰੇਮਵਰਕ ਜਿਵੇਂ ਰਿਐਕਟ ਹੋ ਗਈ, ਐਂਗੂਲਰ ਹੋ ਗਈ, ਹਾਂ, ਇਹ ਟਾਈਪਸਕ੍ਰਿਪਟ ਤੇ ਚੱਲਦੀਆਂ ਨੇ। ਅੱਛਾ, ਜਾਵਾਸਕ੍ਰਿਪਟ ਦੇ ਇੱਕ ਨਵਾਂ ਵਰਜ਼ਨ ਹੈ, ਆਪਾਂ ਇਹ ਕਹਿ ਦਈਏ। ਓਕੇ, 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 ਥੋੜ੍ਹਾ ਜਿਹਾ ਐਡਵਾਂਸ ਹੈ, ਜ਼ਿਆਦਾ ਬਿਲਕੁਲ ਫ਼ਰਕ ਨਹੀਂ ਹੈਗਾ, ਬਸ ਨਵੇਂ ਬਿਲਕੁਲ, ਤਰੀਕੇ ਨਾਲ ਕੋਡ ਲਿਖਿਆ ਜਾਂਦਾ ਉਹਦੇ ਗੱਲ। ਠੀਕ ਹੈ, ਜਿਵੇਂ ਫੰਕਸ਼ਨ ਨੇ, ਐਰੋ ਫੰਕਸ਼ਨਸ ਆ ਗਏ ਨੇ ਉਹਦੇ 'ਚ, ਜਾਂ ਥੋੜ੍ਹੀਆਂ ਜਿਹੀਆਂ ਨਵੀਆਂ ਚੀਜ਼ਾਂ ਆਈਆਂ ਨੇ। ਓਕੇ, ਤੁਹਾਨੂੰ ਉਹ ਆਉਂਦੀਆਂ ਨੇ, ਤੇ ਤੁਹਾਨੂੰ ਬੇਸਿਕ ਰਿਐਕਟ ਦਾ ਥੋੜ੍ਹਾ ਬਹੁਤਾ ਪਤਾ ਹੈ, ਹਾਂ, ਤੇ ਤੁਹਾਨੂੰ ਜੌਬ ਮਿਲ ਸਕਦੀ ਹੈ ਫਰੰਟ ਤੁਹਾਨੂੰ ਐਂਡ, ਟਰਾਈ ਸਿਟੀ ਦੇ ਅੰਦਰ ਜੋਬ ਮਿਲ ਜੂਗੀ, ਜੌਬ ਮਿਲ ਜੂਗੀ। ਚਾਹੇ ਡਿਗਰੀ ਹੈ ਚਾਹੇ ਨਾ ਹੈ। ਹਾਂ, ਤੇ ਡਿਗਰੀ ਕਿੰਨੇ ਵਾਲੀ ਵੀ ਠੀਕ ਹੈ ਜੀ। ਸਟਾਰਟਿੰਗ 'ਚ ਕਿੰਨੀ ਕੁ ਸੈਲਰੀ ਮਿਲ ਜੂਗੀ ਮਤਲਬ ਆਹ ਕੁਛ ਕਰਕੇ ਬੰਦੇ ਨੂੰ? ਦੇਖੋ, ਸਟਾਰਟਿੰਗ ਦੇ ਵਿੱਚ ਜੇ ਮੈਂ ਤੁਹਾਨੂੰ ਰਿਐਲਿਟੀ ਦੱਸਾਂ ਤਾਂ 10 ਦੇ ਅਰਾਊਂਡ ਸੈਲਰੀ ਮਿਲਣੀ ਹੈ, 10 ਤੋਂ 10,000 ਰੁਪਏ ਮਹੀਨਾ ਤੁਹਾਨੂੰ ਮਿਲ ਜੂਗੀ। 2000 2000 ਘੱਟ ਵੀ ਮਿਲ ਸਕਦੀ ਹੈ, ਕਿਤੇ 2-4 ਹਜ਼ਾਰ ਵੱਧ ਵੀ ਮਿਲ ਸਕਦੀ ਹੈ, ਪਰ 10 ਓਕੇ, ਕੁ ਦੇ ਓਕੇ। ਅਰਾਊਂਡ ਹੈ ਫਰੈਸ਼ਰ ਨੂੰ। ਫਿਰ ਜਦੋਂ ਤੁਹਾਡਾ ਐਕਸਪੀਰੀਅੰਸ ਹੋ ਜਾਂਦਾ ਸਾਲ ਕੁ ਦਾ, ਫਿਰ ਵੱਧਦੀ ਹੈ ਕੁਛ ਜਾਂ ਫਿਰ ਇਹ ਇੱਥੇ ਟਰਾਈ ਸਿਟੀ 'ਚ ਕੋਈ ਵਧਾਉਂਦਾ ਨਹੀਂ ਹੈਗਾ? ਨਹੀਂ, ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਵਧਾਉਂਦਾ ਨਹੀਂ ਉਹ ਸਵਿਚ ਕਰ ਲੈਂਦਾ ਫਿਰ। ਕੀ ਕਰ ਲੈਂਦਾ? ਸਵਿਚ ਕਰ ਲੈਂਦਾ ਜੌਬ ਫਿਰ। ਸਹੀ ਗੱਲ ਆ, ਸਹੀ ਗੱਲ ਆ। ਹਾਂ, ਤੇ ਐਗਰੀ। ਵੈਸੇ ਵੀ ਸਵਿਚ ਤੇ ਵੀ ਮੈਨੂੰ ਯਾਦ ਹੈ ਕਿ ਕਈ ਆਪਣੇ ਨਾ ਨਵੇਂ ਜਿਹੜੇ ਯੰਗਸਟਰ ਹੈ, ਉਹਨਾਂ ਨੂੰ ਐਂ ਹੁੰਦਾ ਵੀ ਛੇਤੀ-ਛੇਤੀ ਪੈਸੇ ਕਮਾਈਏ, ਤੇ ਹਾਂ। ਉਹ 3-3 4-4 6-6 ਮਹੀਨੇ ਬਾਅਦ ਹੀ ਜੌਬ ਸਵਿਚ ਕਰਨ ਲੱਗ ਜਾਂਦੇ ਨੇ। ਹਾਂ ਯਾਰ, ਇਹ ਬਹੁਤ ਵਧੀਆ ਤੁਸੀਂ ਇੰਟਰਸਟਿੰਗ ਪੁਆਇੰਟ ਉਠਾਇਆ। ਇਹਦੇ 'ਚ ਵੀ ਗੱਲ ਆ ਵੀ ਤੁਸੀਂ ਦੱਸ ਸਕਦੇ ਹੋ ਆਪਣੇ ਵਿਊਅਰਸ ਨੂੰ ਕਿ ਸਵਿਚ ਦਾ ਐਕਚੁਅਲ ਪੀਰੀਅਡ ਕੀ ਹੋਣਾ ਚਾਹੀਦਾ? ਹਨਾ, ਮੈਨੂੰ ਵੀ ਦੇਖੋ, ਬਹੁਤ ਬੱਚੇ ਪੁੱਛਦੇ ਆ ਕਿ ਮੈਨੂੰ 2 ਸਾਲ ਹੋ ਗਏ ਜਾਂ 1.5 ਸਾਲ, ਚਲੋ ਹੁਣ ਤਾਂ ਰਿਸੈਸ਼ਨ ਦਾ ਦੌਰ ਹੈ, ਹੁਣ ਤਾਂ ਸਵਿਚ ਹੋ ਹੀ ਨਹੀਂ ਰਿਹਾ ਕਿਸੇ ਦਾ। ਹੁਣ ਤਾਂ ਸਿਸਟਮ ਹੀ ਪੂਰਾ, ਹੁਣ ਤਾਂ ਜਿਹੜੀ ਬਣੀ ਹੋਈ ਆ ਅਗਲਾ ਹੱਥ ਜੋੜ ਕੇ ਕਹਿੰਦਾ ਇਹਦੇ 'ਚ ਪਰਮਾਤਮਾ ਰੱਖੇ ਰੱਖੀ, ਵੀ ਪਤਾ ਨਹੀਂ ਕਿਹੜੇ ਵੇਲੇ ਭਾਂਡਾ ਫੁੱਟ ਜਾਣਾ। ਤੇ ਮਤਲਬ ਐਕਚੁਅਲ ਚਲੋ ਜਦੋਂ ਕਦੇ ਨਾ ਕਦੇ ਤਾਂ ਸਟੇਬਲ ਹੋਣਾ ਹੀ ਆ ਨਾ, ਹਮੇਸ਼ਾ ਤਾਂ ਹਾਂਜੀ, ਰਿਸੈਸ਼ਨ ਹਾਂਜੀ। ਨਹੀਂ ਚੱਲਣਾ। ਤੇ ਐਕਚੁਅਲ ਕੀ ਪੀਰੀਅਡ ਹੋਣਾ ਚਾਹੀਦਾ ਸਵਿਚ ਕਰਨ ਦਾ? ਦੇਖੋ, ਮੇਰੇ ਹਿਸਾਬ ਤੋਂ ਨਾ ਸਾਲ ਜਾਂ 2 ਸਾਲ ਮਿਨੀਮਮ ਇੱਕ ਕੰਪਨੀ 'ਚ ਤੁਹਾਨੂੰ ਲਾ ਲੈਣੇ ਚਾਹੀਦੇ ਨੇ, ਜਿੱਥੇ ਅੱਛਾ। ਤੁਹਾਨੂੰ ਸਿੱਖਣ ਨੂੰ ਵੀ ਮਿਲ ਰਿਹਾ ਹੈ। ਹਾਂ, ਖਾਸ ਕਰਕੇ ਜੇ ਤੁਸੀਂ ਸਟਾਰਟਅਪ 'ਚ ਜੁਆਇਨ ਕੀਤਾ ਹੈ, ਤਾਂ ਹਾਂ, ਤੁਹਾਨੂੰ ਸਿੱਖਣ ਨੂੰ ਮਿਲਦਾ ਹੀ ਹੈ। ਹਾਂ। ਕਿਉਂਕਿ ਉਹਨਾਂ ਨੇ ਨਵਾਂ ਪ੍ਰੋਜੈਕਟ ਲਿਆਣਾ ਹੈ, ਤਾਂ ਇਹ ਤੁਹਾਨੂੰ ਹੀ ਸਕ੍ਰੈਚ ਲਾਣਾ ਹੈ, ਤੋਂ ਕਰਨਾ। ਉਹਨੇ ਤੁਹਾਨੂੰ ਹੀ ਕਹਿਣਾ ਡਿਜ਼ਾਇਨ ਕਰੋ, ਡਿਵੈਲਪ ਹਾਂ, ਕਰੋ। ਤੇ ਹਾਂ, ਇਹ ਨਾ ਸੋਚੋ ਕਿ ਬਰਡਨ ਹੈ ਸਾਡੇ ਹਾਂ, ਤੇ, ਇਹ ਸੋਚੋ ਕਿ ਹਾਂ, ਸਾਨੂੰ ਕੰਮ ਕਰਨ ਦਾ ਮੌਕਾ ਮਿਲ ਰਿਹਾ, ਬਿਲਕੁਲ। ਤੇ ਤੁਸੀਂ ਸਿੱਖ ਰਹੇ ਹੈ, ਤੁਹਾਨੂੰ ਕੁਛ ਗੇਨ ਹੀ ਕਰ ਰਹੇ ਹੈ। ਤੁਸੀਂ 2 ਸਾਲ ਕਹਿੰਦੇ ਹੋ ਵੀ 2 ਸਾਲ ਤਾਂ ਘੱਟੋ ਘੱਟ ਲਾ ਲਓ ਭਾਈ, ਔਖੇ-ਸੌਖੇ। 2 ਸਾਲ ਤਾਂ ਲਾ ਲਓ, ਕਿਉਂਕਿ ਜੇ ਤੁਸੀਂ ਰੈਗੂਲਰੀ ਸਵਿਚ ਕਰੀ ਜਾਂਦੇ ਨਾ, ਤਾਂ 2 ਹੂੰ, ਸਾਲ ਬਾਅਦ ਤਾਂ ਤੁਸੀਂ ਕਿੰਨੇ ਸਵਿਚ ਕਰ ਲਏ, 5-6 ਸਵਿਚ ਕਰ ਲਏ ਵਿਦਿਨ 2 ਸਾਲ ਸਪੋਜ਼ ਹੂੰ, ਕਰੋ। ਤੇ ਹੂੰ, ਜਦੋਂ ਉਹਦੇ ਬਾਅਦ ਤੁਸੀਂ ਜੌਬ ਲੈਣ ਜਾਣਾ, ਤਾਂ ਉਹ ਕੰਪਨੀ ਤਾਂ ਦੇਖੂਗੀ ਨਾ, ਇਹ ਤਾਂ ਵੀ ਹਾਂ 3 ਮਹੀਨੇ ਟਿਕਣਾ ਇਹ ਤਾਂ।
5-6 ਸਵਿਚ ਤਾਂ ਯਾਰ ਜ਼ਿਆਦਾ ਹੀ ਕਹਦੇ ਵੈਸੇ ਤਾਂ ਜਦੋਂ ਦੂਜਾ ਤੀਜਾ ਸਵਿਚ ਕਰੂਗਾ ਉਹਦੀ ਕੰਪਨੀ ਨੇ ਦੇਖਣਾ ਵੀ ਇਹ ਤਾਂ ਭਾਈ ਇਹਦਾ ਕੰਮ ਹੀ ਸਵਿਚ ਵਾਲਾ ਫੜਿਆ ਹੋਇਆ ਹੈ ਨਾ। ਹਾਂ 2 ਤੇ ਮਹੀਨੇ ਲਾਉਂਦਾ ਤੇ ਹਾਂ ਗਾਹਾਂ ਪੈਕੇਜ ਲੈ ਕੇ ਗਾਹਾਂ ਜਾਂਦਾ ਹੈ ਨਾ। ਹਾਂ ਤੇ ਹੁਣ ਜਿਵੇਂ ਤੁਸੀਂ ਕਹਿੰਦੇ ਰਿਜ਼ਿਊਮੇ ਹੀ ਸਭ ਤੋਂ ਪਹਿਲੀ ਆਪਣੀ ਪਹਿਚਾਣ ਹੁੰਦੀ ਹੈ। ਹਾਂ ਐਚਆਰ ਨੇ ਰਿਜ਼ਿਊਮੇ ਦੇਖ ਕੇ ਹੀ ਆਪਾਂ ਨੂੰ ਕਾਲ ਕਰਨੀ ਹੈ ਕਿ ਇਹਨੂੰ ਹਾਂ ਬੁਲਾਈਏ ਜਾਂ ਨਾ। ਹਾਂ ਤੁਹਾਡੀ ਰਿਜ਼ਿਊਮੇ ਦੇ ਵਿੱਚ ਹੀ ਤੁਸੀਂ 4 ਕੰਪਨੀਆਂ ਗਿਣਾਤੀਆਂ ਤੇ ਸਾਲ ਤੁਹਾਨੂੰ 2 ਨਹੀਂ ਹੋਏ, ਤੇ ਹਾਂ ਉਹਨੇ ਸੋਚਣਾ ਹੀ ਨਾ ਵੀ ਉਹ ਬੰਦਾ ਲੱਭੀਏ ਨਾ ਜਿਹੜਾ ਸਟੇਬਲ ਵੀ ਹੈ। ਹਾਂ ਹੁਣ ਰਿਜ਼ਿਊਮੇ ਤੋਂ ਮੈਨੂੰ ਇੱਕ ਹੋਰ ਗੱਲ ਯਾਦ ਆ ਗਈ। ਜਿਵੇਂ ਆਪਾਂ ਗੱਲ ਕਰੀਏ ਵੀ ਨੋਨ ਪ੍ਰੋਫੈਸ਼ਨਲ ਡਿਗਰੀ ਹੈ ਨਹੀਂ ਤੇ ਤੁਸੀਂ ਦੱਸਿਆ ਵੀ HTML CSS ਜਾਵਾਸਕ੍ਰਿਪਟ ਤੇ ਟਾਈਪਸਕ੍ਰਿਪਟ ਕਰ ਲਓ ਹੈਨਾ। ਹਾਂਜੀ ਤੇ ਹਾਂਜੀ ਬੰਦਾ ਕੰਪਨੀਆਂ ਨੂੰ ਟਰਾਈ ਸਿਟੀ ਜਿਹੜੀ ਕੰਪਨੀ ਆ ਸਟਾਰਟਅਪਸ ਹਾਂਜੀ ਨੇ ਉਹਨੂੰ ਅਪਰੋਚ ਕਿੱਦਾਂ ਕਰੇ? ਲਿੰਕਡਇਨ ਤੇ ਲੱਭੇ ਜਾਂ ਕੀ ਪ੍ਰੋਸੈਸ ਹੈ? ਕੋਈ ਪਾਰਟਿਕੂਲਰ ਕੋਈ ਪਲੇਟਫਾਰਮ ਹੈ ਵੀ ਉੱਥੇ ਹੀ ਹੁੰਦੀਆਂ ਨੇ ਉਹਨਾਂ ਦੀ ਜੌਬਸ ਟਰਾਈ ਸਿਟੀ ਦੀਆਂ? ਨਹੀਂ, ਇਹਦਾ ਹੈ ਤੁਹਾਨੂੰ? ਪਾਰਟਿਕੂਲਰ ਕੋਈ ਪਲੇਟਫਾਰਮ ਨਹੀਂ ਹੈਗਾ, ਪਰ ਜਿਵੇਂ ਵੀ ਆਪਣੇ ਇੰਡੀਡ ਹੈ ਜਾਂ ਹੂੰ ਜਿੰਨੇ ਵੀ ਜਿਹੜੇ ਪੋਰਟਲਸ ਨੇ ਵੈਬ ਆਪਣੇ naukri.com ਹੈ, ਹੂੰ ਇਹ ਇਦਾਂ ਦੇ ਸਾਰੇ ਪੋਰਟਲਸ ਤੇ ਆਪਾਂ ਐਕਟਿਵ ਰਹੀਏ ਤੇ ਲਿੰਕਡਇਨ ਤੇ ਆਪਣੀ ਪ੍ਰੋਫਾਈਲ ਬਣਾਈਏ, ਹੂੰ ਐਕਟਿਵ ਰਹੀਏ। ਤੇ ਦੂਜੀ ਗੱਲ ਸਭ ਤੋਂ ਮੇਨ ਹੈ ਕਿ ਤੁਸੀਂ ਆਪਣਾ ਪੋਰਟਫੋਲੀਓ ਬਣਾ ਸਕਦੇ ਹੋ, ਜਿਵੇਂ GitHub ਹੋ ਗਿਆ, ਤੇ ਹੂੰ ਇਦਾਂ ਹੀ ਹੋਰ ਬਹੁਤ ਸਾਈਟਸ ਹੈ ਜਿੱਥੇ ਫ੍ਰੀ ਹੋਸਟਿੰਗ ਮਿਲਦੀ ਹੈ। ਹਾਂ ਹਾਂ ਤੁਸੀਂ GitHub ਤੇ ਆਪਣਾ ਅਕਾਊਂਟ ਬਣਾਓ। ਹੂੰ ਤੁਸੀਂ ਜਦੋਂ ਤੱਕ ਜੌਬ ਨਹੀਂ ਮਿਲਦੀ, ਤੁਸੀਂ ਕੁਛ ਨਾ ਕੁਛ ਸਿੱਖੀ ਜਾਓ ਨਾ, ਕੁਛ ਸਿੱਖਿਓ, ਨਵੀਂ ਚੀਜ਼ ਸਿੱਖੋ, ਤੇ ਉਦੋਂ ਹੀ ਆਪਣੀ ਵੈਬਸਾਈਟ ਬਣਾਓ, ਆਪਣਾ ਪੋਰਟਫੋਲੀਓ ਬਣਾਓ, ਉਹਨੂੰ ਲਾਈਵ ਕਰ ਦਿਓ। ਨਹੀਂ ਮੇਰੇ ਕਹਿਣ ਦਾ ਭਾਵ ਕਿ ਜਿਹੜੀ ਜੌਬਸ ਨੇ ਟਰਾਈ ਸਿਟੀ ਵਾਲੇ ਕੱਢਦੇ ਆ, ਮੰਨ ਲਓ ਸਟਾਰਟਅਪਸ ਨੂੰ ਹਾਂਜੀ ਬੰਦਿਆਂ ਦੀ ਹਾਂਜੀ ਲੋੜ ਆ, ਉਹ ਕਿਹੜੇ ਪਲੇਟਫਾਰਮਾਂ ਤੇ ਜ਼ਿਆਦਾ ਕੱਢਦੀਆਂ ਨੇ? ਜਿਵੇਂ ਜ਼ਿਆਦਾਤਰ ਇੰਡੀਡ ਤੇ naukri.com ਹੋ ਗਿਆ, ਓਕੇ ਤੇ ਜਾਂ ਲਿੰਕਡਇਨ ਤੇ ਇਹਨਾਂ ਤਿੰਨ ਹੀ ਤੇ ਵੈਬਸਾਈਟ ਨੇ, ਲਿੰਕਡਇਨ, naukri.com ਤੇ ਇੰਡੀਡ। ਇੰਡੀਡ, ਇਹਨਾਂ ਤਿੰਨ ਸੁਣ ਲਓ ਚਾਰ ਭਾਈ, ਹਾਂਜੀ ਮੈਂ ਵੀ ਜ਼ਿਆਦਾਤਰ ਇਹੀ ਦੱਸਦਾ ਹੁੰਦਾ ਕਿ ਲਿੰਕਡਇਨ ਤੇ naukri.com, ਚਲੋ ਇੰਡੀਡ ਤੁਸੀਂ ਹੋਰ ਐਡ ਕਰ ਸਕਦੇ ਹੋ। ਇਹਨਾਂ ਹਾਂਜੀ ਤਿੰਨ ਤੋਂ ਇਲਾਵਾ ਕਿਤੇ ਹੋਰ ਭਕਾਈ ਕਰਨ ਦੀ ਲੋੜ ਨਹੀਂ। ਸੋ ਹਾਂਜੀ ਜ਼ਿਆਦਾ ਨਾ ਤੇ ਭਟਕਿਆ ਕਰੋ ਇੱਧਰ ਉੱਧਰ। ਤੇ ਉੱਧਰ ਬਿਲਕੁਲ ਨਾ ਜਾਇਓ ਜਿਹੜੇ ਜੇ ਕੋਈ ਤੁਹਾਨੂੰ ਕੰਸਲਟੈਂਟ ਹੈ ਇਹ ਫੋਨ ਕਰਕੇ ਕਹਿੰਦਾ ਕਿ 1000 ਰੁਪਇਆ ਦੇ ਦਿਓ ਤੁਹਾਡੀ ਜੌਬ ਲਵਾ ਦਾਂਗੇ, ਐਦਾਂ ਦੇ ਅੱਛਾ, ਫਰਾਡ ਵੀ ਬਹੁਤ ਚੱਲਦੇ ਨੇ। ਇਹ ਕੁਝ ਤੇ ਵੀ ਚੱਲ ਰਿਹਾ ਕਿ? ਇਹ ਕੁਝ ਚੱਲਦਾ ਜੀ, ਇਹ ਜਿਹਦੇ ਅੱਛਾ ਚੰਗੇ ਤੇ ਮਾੜੇ ਬੰਦੇ ਸਾਰੇ ਕਿਤੇ ਨੇ। ਅੱਛਾ ਅੱਛਾ ਅੱਛਾ, ਆਹ ਕੁਝ ਵੀ ਚੱਲੀ ਜਾਂਦਾ ਹੈ। ਹਾਂ, ਤੇ ਕਈ ਏਦਾਂ ਦੇ ਹੈਗੇ ਨੇ ਕਿ 1000 ਰੁਪਇਆ ਦੇ ਦਿਓ ਤੁਹਾਡੀ ਜੌਬ ਲਵਾ ਦਾਂਗੇ, ਅੱਛਾ ਏਦਾਂ ਕੁਝ ਨਹੀਂ ਹੁੰਦਾ, ਕਿਉਂਕਿ ਜੇ ਤੁਹਾਨੂੰ ਆਉਂਦਾ ਹੀ ਨਹੀਂ ਕੁਝ, 1000 ਰੁਪਏ ਦੇ ਕੇ ਉਹ ਕੀ ਕਰੂ। ਓਕੇ, ਤੁਸੀਂ ਜਿਵੇਂ ਹੁਣ ਪੋਡਕਾਸਟ ਤੋਂ ਪਹਿਲਾਂ ਦੱਸਿਆ ਕਿ ਤੁਸੀਂ ਆਫਿਸ 'ਚ ਬੈਠੇ ਹੋ, ਹਾਂਜੀ ਤੁਸੀਂ ਹਾਂਜੀ ਤੁਸੀਂ ਵੀ ਕੋਈ ਕੰਪਨੀ ਰਨ ਕਰਦੇ ਹੋ? ਹਾਂਜੀ, ਅਸੀਂ ਇੱਕ ਛੋਟਾ ਜਿਹਾ ਮੈਂ ਸਟਾਰਟਅਪ ਰਨ ਕੀਤਾ ਹੈ। ਓਕੇ ਆਫਟਰ ਕਿਉਂਕਿ ਜੋ ਮੈਂ ਆਫਟਰ ਅਮਰੀਕਾ ਮੈਂ ਲਾਸਟ ਕਲਾਊਡ ਇੰਜੀਨੀਅਰ ਐਜ਼ ਅ ਕਲਾਊਡ ਇੰਜੀਨੀਅਰ ਜੌਬ ਕੀਤੀ ਹੈ। ਓਕੇ ਹਾਂ, ਉਸ ਤੋਂ ਬਾਅਦ ਮੈਨੂੰ ਲੱਗਿਆ ਕਿ ਕੁਝ ਮੈਂ ਆਪਣੇ ਲੋਕਾਂ ਲਈ ਵੀ ਕਰਾਂ। ਹੂੰ ਤੇ ਕਿਉਂਕਿ ਸਭ ਤੋਂ ਵੱਡਾ ਹੈ ਕਿ ਮਿਸ ਇਨਫੋਰਮੇਸ਼ਨ ਹੈ ਇੱਥੇ, ਸਹੀ ਕੋਈ ਬਿਲਕੁਲ ਗਾਈਡ ਨਹੀਂ ਕਰਦਾ, ਤੇ ਅਵੇਅਰਨੈਸ ਦੀ ਬਹੁਤ ਘਾਟ ਹੈ ਬੇਸਿਕਲੀ ਯਾਰ। ਅਵੇਅਰਨੈਸ ਦੀ ਬਹੁਤ ਘੱਟ ਹੈ। ਤੇ ਇਸ ਲਈ ਅਸੀਂ ਆਪਣਾ ਛੋਟਾ ਜਿਹਾ YouTube ਤੇ ਇੰਸਟਾ ਵਗੈਰਾ ਵੀ ਚਲਾ ਰਹੇ ਹਾਂ। ਤੇ ਨਹੀਂ ਵਧੀਆ ਵਧੀਆ ਯਾਰ, ਬਹੁਤ ਵਧੀਆ। ਇੱਕ ਛੋਟਾ ਆਪਣਾ ਜਿਹਾ ਕਿਉਂ, ਆਫਿਸ ਵੱਡਾ ਹੀ ਹੈ ਜਿਹੜਾ ਚਲਾ ਰਿਹਾ ਬੰਦਾ। ਚਲੋ ਵੱਡਾ ਲੋਕ ਕਰ ਦੇਣਗੇ, ਹੁਣ ਹਾਂਜੀ ਸਾਡੇ ਹਾਂਜੀ ਹਾਂਜੀ, ਪੰਜਾਬੀਆਂ ਦੇ ਦਿਲ ਵੱਡੇ ਨੇ, ਵੱਡਾ ਕਰ ਦੇਣਗੇ। ਤੇ ਬਿਲਕੁਲ ਬਿਲਕੁਲ। ਆਪਣਾ ਆਪਣਾ ਆਫਿਸ ਵੀ ਹੈਗਾ 8 ਬੀਚ ਟੈਕ ਓਕੇ ਇੰਜੀਨੀਅਰ ਨਾਮ ਤੇ। ਓਕੇ ਤੇ ਅਸੀਂ ਲਾਈਵ ਪ੍ਰੋਜੈਕਟਸ ਆ ਜਿਹੜੇ ਉਹ ਉਹਨਾਂ ਤੇ ਕੰਮ ਕਰਦੇ ਨੇ, ਹੂੰ ਤੇ ਮੈਂ ਤੇ ਮੇਰੇ ਕੁਝ 2-4 ਮੇਰੇ ਨਾਲ ਕੰਮ ਕਰਦੇ ਨੇ, ਡਿਵੈਲਪਰਸ ਨੇ, ਆਪਣੇ ਹੂੰ ਡਿਜ਼ਾਇਨਰਸ ਨੇ, ਹੂੰ ਤੇ ਅਸੀਂ ਪ੍ਰੋਜੈਕਟਸ ਤੋਂ ਹੀ ਕੰਮ ਕਰਦੇ ਨੇ। ਤੇ ਜਿਹੜਾ ਕੋਈ ਨਵਾਂ ਸਾਡੇ ਕੋਲ ਸਿੱਖਦਾ ਏ, ਅਸੀਂ ਉਹਨੂੰ ਹੂੰ ਲਾਈਵ ਤੇ ਹੀ ਸਿਖਾਉਂਦੇ ਹਾਂ। ਓਕੇ ਓਕੇ ਹਾਂਜੀ ਠੀਕ ਹੈ ਭਾਜੀ। ਤੁਸੀਂ ਕਲਾਊਡ ਕੰਪਿਊਟਿੰਗ ਦੀ ਗੱਲ ਕੀਤੀ, ਹਾਂਜੀ ਕੀ ਹੁੰਦੀ ਹੈ ਇਹ ਕਲਾਊਡ ਕੰਪਿਊਟਿੰਗ? ਇਹ ਕਲਾਊਡ ਕੰਪਿਊਟਿੰਗ ਜਿਵੇਂ ਆਪਣੇ ਕੁਝ ਟਾਈਮ ਪਹਿਲਾਂ ਤੁਸੀਂ ਨਿਊਜ਼ ਸੁਣੀ ਹੋਣੀ ਕਿ ਮਾਈਕਰੋਸਾਫਟ ਦੀ ਵਿੰਡੋ ਖੜ ਗਈ, ਤੇ ਜਿਹਦੇ ਕਰਕੇ 에ਅਰਲਾਈਨਸ ਤੱਕ ਠੱਪ ਹੋ ਗਈਆਂ। ਉਹ ਕਿਹੜਾ ਸੀ, ਬਲੂ ਸਕਰੀਨ ਵਾਲਾ ਇਸ਼ੂ ਆਇਆ ਸੀ? ਹਾਂਜੀ, ਬਲੂ ਸਕਰੀਨ ਵਾਲਾ ਇਸ਼ੂ। ਬਿਲਕੁਲ। ਕਿ ਉਹ ਵੈਸੇ ਮਾਈਕਰੋਸਾਫਟ ਦਾ ਨਹੀਂ ਸੀ, ਉਹ ਕੋਈ ਥਰਡ ਕੰਪਨੀ ਹੈ ਜਿਹੜੀ ਸਿਕਿਉਰਿਟੀ ਦੀ ਦੇ ਗੌਰ ਕਰਦੀ ਹੈ। ਹਾਂ ਉਹਨਾਂ ਨੇ ਅਪਡੇਟ ਕਰਤਾ, ਜਿਵੇਂ ਡਿਵੈਲਪਰਸ ਆ ਜਿਹੜੇ ਉਹਨਾਂ ਨੂੰ ਪਤਾ ਹੀ ਹੋਣਾ ਕਿ ਹਾਂ ਪ੍ਰੋਡਕਟ ਲਾਈਵ ਹੁੰਦਾ, ਜਦੋਂ ਹਾਂ ਪ੍ਰੋਡਕਟਿਵਿਟੀ 'ਚ ਜਾਂਦਾ ਕੋਡ ਫਟ ਜਾਂਦਾ। ਹਾਂ ਤੇ ਟੈਸਟਿੰਗ ਵਧੀਆ ਟੁਸਟਿੰਗ ਨਹੀਂ message ਕਰੀ ਉਹਨਾਂ ਨੇ, ਐਂ ਹੀ ਚੱਕਦਾ ਕੰਮ। ਹਾਂ, ਉਹਨਾਂ ਨੇ ਵੀ ਏਦਾਂ ਹੀ ਕੰਮ ਚੱਕਤਾ ਤੇ ਸਾਰਾ ਦੁਨੀਆ ਖੜਾਤੀ ਉਹਨਾਂ ਨੇ। ਟੈਸਟਿੰਗ ਟੁਸਟਿੰਗ ਕਰੀ ਨਹੀਂ, ਦੇਖ ਲਓ ਮਾਈਕਰੋਸਾਫਟ ਵਰਗੀ ਕੰਪਨੀਆਂ ਵੀ ਇਹੋ ਜਿਹੇ ਬੰਦੇ ਰੱਖੀ ਫਿਰਦੀਆਂ ਨੇ। ਹਾਂ, ਅੱਛਾ। ਤੇ ਏਦਾਂ ਹੀ ਉਹ ਸਾਰਾ ਕੁਝ ਕਲਾਊਡ ਦੇ ਥਰੂ ਖੜ ਗਿਆ ਸੀ, ਹੂੰ ਕਿਉਂਕਿ ਜਿਹੜੇ ਵੱਡੇ 에ਅਰਲਾਈਨਸ ਵਗੈਰਾ ਹੁੰਦੇ ਨੇ, ਇਹਨਾਂ ਦਾ ਮੋਸਟਲੀ ਡਾਟਾ ਕਲਾਊਡ ਤੇ ਹੁੰਦਾ। ਹੂੰ ਤੇ ਜਦੋਂ ਉਹਦਾ ਕਲਾਊਡੀ 'ਚ ਹੀ ਦਿੱਕਤ ਆ ਗਈ ਨਾ, ਤਾਂ ਉਹਦੇ ਕਰਕੇ ਉਹ ਰੁਕ ਗਿਆ ਸੀ। ਤੇ ਕਲਾਊਡ ਕੀ ਹੁੰਦਾ ਹੈ? ਕਲਾਊਡ ਜਿਵੇਂ ਆਪਾਂ ਆਪਣਾ ਕਿਤੇ ਵੀ ਗੂਗਲ ਡਰਾਈਵ ਤਾਂ ਅਸੀਂ ਸਾਰੇ ਅਸੈਸ ਕਰਦੇ ਹੀ ਹਾਂ, ਬਿਲਕੁਲ ਬਿਲਕੁਲ। ਤੇ ਸੇਮ ਏਦਾਂ ਹੀ ਆਪਣਾ ਡਾਟਾ ਸਾਰਾ ਕੁਝ
ਸਮਝ ਲਓ ਕਲਾਊਡ ਤੇ ਪਿਆ ਏ। ਇਹ ਆਪਾਂ ਕਲਾਊਡ ਕਿਤੇ ਕਲਾਊਡ ਆਪਾਂ ਵਰਤਦੇ ਜਾਂਦੇ ਆ ਵਰਡ, ਇਹ ਜਿਹੜੇ ਬੱਚੇ ਨਵੇਂ ਨੇ ਉਹਨਾਂ ਨੂੰ ਨਹੀਂ ਸਮਝਣਾ ਕਲਾਊਡ ਕੀ ਆ, ਬੱਦਲ ਹੀ ਸਮਝਣਗੇ ਉਹ ਇੱਕ ਵੀਡੀਓ ਅੱਛਾ, ਦੇਖੀ ਸੀ ਤੁਸੀਂ? ਮੈਂ ਦੇਖੀ ਹੈ, ਇੱਕ ਕੋਈ ਮੰਤਰੀ ਸੀ, ਪਤਾ ਨਹੀਂ ਕੌਣ ਸੀਗਾ, ਕਹਿੰਦਾ आजकल दुनिया यहाँ पहुंच गई कि क्लाउड क्लाउड पे रखते हैं डाटा, सारा बादलों में रख रखा है। ਉਹ ਕਿਤੇ ਆਪਣੇ ਵੀ ਵਿਊਅਰ ਆਈ ਨਾ ਸਮਝੀ ਜਾਣ ਵੀ ਵੀ ਕਲਾਊਡ ਤੇ ਬੱਦਲ ਤੇ, ਥੋੜਾ ਜਿਹਾ ਮਤਲਬ ਲੇਮਨ ਟਰਮ ਚ ਹਾਂਜੀ, ਸਮਝਾਉਣ ਦੀ ਹਾਂਜੀ। ਕੋਸ਼ਿਸ਼ ਕਰੋ ਕਿ ਕਲਾਊਡ ਟਰਮ ਹੈ ਕੀ ਆ, ਹਨਾ। ਜਿਹੜਾ ਕਲਾਊਡ ਆਪਾਂ ਕਹਿ ਦਿੰਦੇ ਹਾਂ ਇੱਕ ਵੱਡੇ ਸਰਵਰ ਨੂੰ, ਹੂੰ ਜੇ ਸਿੰਪਲ ਭਾਸ਼ਾ 'ਚ ਕਰੀਏ ਕਿ ਸਰਵਰ ਹੀ ਹੈ। ਹੂੰ ਸਰਵਰ ਹੈ ਜਿਹੜਾ ਉਹ ਕੋਈ ਬਹੁਤੀ ਵੱਡੀ ਕੋਈ ਚੀਜ਼ ਨਹੀਂ ਹੈਗੀ। ਹੂੰ ਜੇ ਤੁਸੀਂ ਇੰਟਰਨੈਟ ਵਾਈਫਾਈ ਯੂਜ਼ ਕਰਦੇ ਹੋ, ਸਟੈਟਿਕ ਆਈਪੀ ਲੈ ਲਓ, ਤੁਸੀਂ ਆਪਣੇ ਕੰਪਿਊਟਰ ਨੂੰ ਸਰਵਰ ਬਣਾ ਸਕਦੇ ਹੋ। ਓਕੇ। ਕਲਾਊਡ ਵੀ ਇੱਕ ਸਰਵਰ ਹੈ, ਵਾ ਵੱਡਾ ਸਰਵਰ ਹੈ। ਹੁਣ ਸਰਵਰ ਵੀ ਨਹੀਂ ਪਤਾ ਹੋਣਾ ਕਈਆਂ ਨੂੰ, ਸਰਵਰ ਨੂੰ ਵੀ ਦੱਸਣ ਦੀ ਕੋਸ਼ਿਸ਼ ਕਰੋਗੇ ਕੀ ਚੀਜ਼ ਆ ਸਰਵਰ? ਹਾਂਜੀ, ਸਰਵਰ ਵੀ ਜਿਵੇਂ ਮੈਂ ਹੁਣੇ ਦੱਸਿਆ ਕਿ ਸਟੈਟਿਕ ਆਈਪੀ ਲੈ ਲਓ, ਹੂੰ ਆਪਣੇ ਲੈਪਟਾਪ ਨੂੰ ਆਪਾਂ ਸਰਵਰ ਬਣਾ ਸਕਦੇ ਹੋ। ਸਰਵਰ ਕੁਝ ਨਹੀਂ ਹੁੰਦਾ, ਉਹਦੇ 'ਚ ਪ੍ਰੋਸੈਸਰ ਹੁੰਦੇ ਨੇ, ਸਾਰਾ ਕੁਝ ਸੇਮ ਹੀ ਹੁੰਦਾ ਜੋ ਆਪਣੇ ਸਿਸਟਮ 'ਚ ਹੁੰਦਾ, ਯੂਪੀਐਸ, ਸੀਪੀਯੂ 'ਚ ਹੁੰਦਾ, ਹੂੰ ਬਸ ਉਹ ਵੱਡੇ ਲੈਵਲ ਤੇ ਹੁੰਦਾ। ਓਕੇ। ਕਿਉਂਕਿ ਤੁਹਾਡੇ ਲੈਪਟਾਪ ਤੇ ਜਾਂ ਤੁਹਾਡੇ ਕੰਪਿਊਟਰ ਤੇ ਸਿਰਫ ਤੁਹਾਡਾ ਡਾਟਾ ਪਿਆ ਏ। ਹੂੰ ਪਰ ਜੇ ਤੁਹਾਡੇ ਵਾਂਗੂ 100-200 ਬੰਦਿਆਂ ਨੇ ਡਾਟਾ ਰੱਖਣਾ ਤਾਂ ਉਹ ਵੱਡਾ ਕਰਨਾ ਪੈਣਾ ਆਪਾਂ ਨੂੰ। ਬੇਸਿਕਲੀ ਜੇ ਸਰਵਰ ਮੈਂ ਟਰਾਈ ਕਰਾਂ ਸਮਝਾਉਣ ਦੀ, ਸਰਵਰ ਕੀ ਹੁੰਦਾ ਬਈ, ਜਿਹੜਾ ਸੁਣ ਰਿਹਾ ਸਾਨੂੰ ਨਵਾਂ, ਜਿਹਨੂੰ ਨਹੀਂ ਪਤਾ ਸਰਵਰ ਹੂੰ, ਹੂੰ। ਹੁੰਦਾ, ਕੰਪਿਊਟਰ ਹੀ ਆ। ਹੁਣ ਕੰਪਿਊਟਰ ਨੂੰ ਇੱਕ ਬੰਦਾ ਯੂਜ਼ ਕਰ ਰਿਹਾ, ਰਾਈਟ? ਇੱਕ ਹਾਂਜੀ। ਟਾਈਮ ਤੇ ਇੱਕ ਬੰਦਾ ਯੂਜ਼ ਕਰ ਰਿਹਾ, ਪਰ ਸਰਵਰ ਨੂੰ ਇੱਕ ਦੀ ਥਾਂ ਤੇ ਮਲਟੀਪਲ ਬੰਦੇ ਯੂਜ਼ ਕਰ ਸਕਦੇ ਆ, ਤੇ ਉਹਦੇ ਵਿੱਚ ਤੁਹਾਡੀ ਸਟੋਰੇਜ ਵੀ ਹੋਊਗੀ, ਉਹ 'ਚ ਪ੍ਰੋਸੈਸਿੰਗ ਵੀ ਹੋਊਗੀ, ਸੇਮ ਐਸ ਦਿਸ ਕੰਪਿਊਟਰ ਦੇ ਵਿੱਚ। ਹੁਣ ਇੰਨੇ ਬੰਦਿਆਂ ਨੂੰ ਹੈਂਡਲ ਕਰਨ ਲਈ, ਡਿਸਟਰੀਬਿਊਟਡ ਸਿਸਟਮਸ ਨੂੰ, ਕਲਾਇੰਟਸ ਨੂੰ ਹੈਂਡਲ ਕਰਨ ਲਈ ਮਲਟੀਪਲ ਥਾਵਾਂ ਤੋਂ ਐਕਸੈਸ ਕਰ ਰਿਹਾ, ਉਹ ਤੁਹਾਨੂੰ ਮਤਲਬ ਲੋਕਲੀ ਵੀ ਕਰ ਸਕਦੇ ਆ ਮਲਟੀਪਲ ਬੰਦੇ, ਤੇ ਰਿਮੋਟਲੀ ਵੀ ਕਰ ਸਕਦੇ ਆ ਥਰੂ ਦ ਨੈਟਵਰਕ, ਠੀਕ ਹੈ? ਇੰਨੀ ਚੀਜ਼ਾਂ ਨੂੰ ਹੈਂਡਲ ਕਰਨ ਲਈ, ਜੋਬਸ ਨੂੰ ਹੈਂਡਲ ਕਰਨ ਲਈ, ਸ਼ਡਿਊਲਿੰਗ ਕਰਨ ਦੇ ਲਈ, ਉਹ 'ਚ ਕੁਛ ਐਕਸਟਰਾ ਐਡ ਕੀਤਾ ਜਾਂਦਾ ਕੰਪਿਊਟਰ ਨਾਲੋਂ, ਹੂੰ, ਤਾਂ ਕਿ ਉਹ ਇਹ ਮਲਟੀਪਲ ਚੀਜ਼ਾਂ ਹੈਂਡਲ ਕਰ ਸਕੇ। ਉਹਨੂੰ ਇੱਕ ਸਰਵਰ ਕਹਿੰਦੇ ਆ। ਸੋ ਸਰਵਰ ਕੋਈ ਐਡਾ ਨਹੀਂ ਹੁੰਦਾ ਵੀ ਬਹੁਤ ਕਮਰਾ ਬਣਾਤਾ ਸਰਵਰ, ਜਿਵੇਂ ਭਾਜੀ ਕਹਿ ਰਹੇ ਨੇ। ਇੱਕ ਤੁਸੀਂ ਆਪਣੇ ਕੰਪਿਊਟਰ ਨੂੰ ਵੀ ਸਰਵਰ ਬਣਾ ਸਕਦੇ ਹੋ, ਇੱਕ ਸਟੈਟਿਕ ਆਈਪੀ ਲੈ ਕੇ, ਠੀਕ ਹੈ? ਉੱਥੇ ਵੀ ਤੁਸੀਂ ਵੈਬਸਾਈਟਾਂ ਹੋਸਟ ਕਰ ਸਕਦੇ ਹੋ, ਅਸੀਂ ਕੀਤੀ ਹੋਈ ਆ। ਮੈਂ ਜਿੱਥੇ ਜੋਬ ਕਰਦਾ ਸੀਗਾ ਪਹਿਲਾਂ, ਸਰਕਾਰੀ 'ਚ, ਉੱਥੇ ਜੀ, ਅਸੀਂ ਮਤਲਬ ਉਹ ਕਾਇੰਡ ਆਫ ਆਪਣੇ ਕੰਪਿਊਟਰ ਹੀ ਸੀਗਾ ਉਹ ਉਹਨੂੰ ਅਸੀਂ ਸਟੈਟਿਕ ਆਈਪੀ ਲੈ ਕੇ ਸਰਵਰ ਬਣਾਇਆ ਹੋਇਆ ਸੀਗਾ, ਕਿਉਂਕਿ ਸਾਡੇ ਯੂਜ਼ਰਸ ਘੱਟ ਸੀਗੇ, ਹੂੰ, ਸਵਾਹ ਹੁੰਦਾ ਸਰਵਰ। ਹਾਂਜੀ ਹੂੰ। ਭਾਜੀ, ਕਲਾਊਡ ਕੰਪਿਊਟਿੰਗ ਬਾਰੇ ਦੱਸ ਰਹੇ ਸੀਗੇ ਤੁਸੀਂ। ਹਾਂ, ਤੇ ਸਰਵਰ ਦੇ ਵਿੱਚ ਨਾ 2 ਚੀਜ਼ਾਂ ਸਭ ਤੋਂ ਇੰਪੋਰਟੈਂਟ ਹੈ। ਇੱਕ ਤਾਂ ਉਹਨਾਂ ਦੀ ਲਾਈਟ ਨਹੀਂ ਭੱਜਣੀ ਚਾਹੀਦੀ। ਹਾਂ, 24 ਦੂਜਾ ਘੰਟੇ ਬੈਕਅਪ ਚਾਹੀਦਾ ਤੁਹਾਨੂੰ, ਜਿਵੇਂ ਹੁਣ ਭਾਜੀ ਦੀ ਭੱਜ ਗਈ ਸੀ ਵਿੱਚ ਦੀ, ਦੁਬਾਰਾ ਰਿਕਾਰਡ ਕਰਨਾ ਪੈ ਗਿਆ। ਹਾਂ, ਇੰਟਰਨੈਟ ਚਾਹੀਦਾ ਏ ਹਾਂ ਤੇ ਉਹ ਸਰਵਰ ਨੂੰ ਠੰਡਾ ਰੱਖਣਾ ਵੀ ਪੈਣਾ ਏ। ਐ ਹਾਂ, ਨਾ ਹੋਵੇ ਗਰਮ ਵੀ ਚੱਲ ਹੋਊਗਾ ਉਹ। ਟੁੱਟੇ ਜਾਵੇ। ਬਿਲਕੁਲ ਬਿਲਕੁਲ, ਤਾਂ ਹੀ ਫਿਰ ਉਹ ਸਰਵਰ ਰੂਮ ਬਣਾਏ ਜਾਂਦੇ ਆ ਵਧੀਆ ਵਧੀਆ। ਹੁਣ ਇਹਦੇ ਚ ਹੂੰ, ਇੱਕ ਗੱਲ ਹੋਰ ਯਾਦ ਆ ਗਈ ਮੈਨੂੰ, ਜਿਹੜੇ ਵੱਡੇ ਵੱਡੇ ਕੰਪਨੀਜ਼ ਨੇ ਨਾ, ਇਹ ਮੈਟਾ, ਮਾਈਕਰੋਸੋਫਟ, ਜਿਨ੍ਹਾਂ ਦੇਖੋ ਕਿੰਨਾ ਸਾਰਾ ਡਾਟਾ ਹੈਂਡਲ ਕਰ ਰਹੀਆਂ। ਹਾਂਜੀ, ਤੁਸੀਂ ਆਪਾਂ ਡੇਲੀ ਇੰਸਟਾਗ੍ਰਾਮ ਤੇ ਰੀਲਾਂ ਚਾੜੀ ਜਾ ਰਹੇ ਹਾਂ, ਚਾੜੀ ਜਾ ਰਹੇ ਹਾਂ, YouTube ਤੇ ਵੀਡੀਓ ਪਾਈ ਜਾ ਰਹੇ ਹਾਂ, ਕਿੰਨਾ ਕੁ ਸਰਵਰ ਹੋਊਗਾ? ਇਹਨਾਂ ਨੇ ਹੂੰ, ਬਹੁਤ ਜਗ੍ਹਾ ਖਰੀਦੀ ਹੋਈ ਆ ਆਪਦੇ ਸਰਵਰ ਮੇਨਟੇਨ ਕਰਨ ਲਈ, ਹੂੰ, ਤੇ ਇਹ ਕਰੋੜਾਂ ਟਨਾਂ ਦੇ ਹਿਸਾਬ ਨਾਲ ਪਾਣੀ ਵੇਸਟ ਕਰਦੇ ਆ। ਤੁਹਾਨੂੰ ਪਤਾ ਹਾਂਜੀ, ਇੰਨਾ ਹਾਂ। ਪਾਣੀ ਵੇਸਟ ਹੁੰਦਾ ਇਹਨਾਂ ਨੂੰ ਠੰਡੇ ਕਰਨ ਲਈ, ਜਾਂ ਇਹ ਇੰਨੀ એનર્ਜੀ ਵੇਸਟ ਹੋ ਰਹੀ ਹੈ? ਕਹਿੰਦੇ, ਇੱਕ ਮੈਂ ਪੜ੍ਹਿਆ ਸੀ, ਪਤਾ ਨਹੀਂ, ਚੈਟ ਜੀਪੀਟੀ ਤੇ ਇੱਕ ਸਰਚ ਕਰਨ ਨਾਲ ਨਾ ਕਿੰਨੀ એનર્ਜੀ ਆਪਾਂ ਕੰਜ਼ਿਊਮ ਕਰ ਦਿੰਦੇ ਆ, ਤੁਹਾਨੂੰ ਪਤਾ ਹੈ? ਚੈਟ ਪਤਾ ਨਹੀਂ। ਜੀਪੀਟੀ ਹਾਂ, ਦੇ ਇੱਕ ਸਰਚ ਨਾਲ ਕਿੰਨੀ એનર્ਜੀ ਖਤਮ ਹੋ ਜਾਂਦੀ ਹੈ, ਕਿੰਨਾ ਕੁਛ ਮਤਲਬ ਇਨਵਾਇਰਨਮੈਂਟ ਵਾਸਤੇ ਨਾ ਖਤਰਨਾਕ ਹੈ ਟੈਕਨੋਲੋਜੀ, ਚਲੋ ਉਹ ਗੱਲਾਂ ਅਲੱਗ ਹੈ। ਤੇ ਚੈਟ ਜੀਪੀਟੀ ਤੋਂ ਮੈਂ ਤੁਹਾਨੂੰ ਇੱਕ ਗੱਲ ਹੋਰ ਮੇਰੇ ਯਾਦ ਆ ਗਈ ਕਿ ਹੂੰ ਚੈਟ ਜੀਪੀਟੀ ਵਰਗੇ ਨਾ ਹੋਰ ਏਆਈ ਬਹੁਤ ਆ ਰਹੇ ਨੇ ਹੁਣ। ਹੂੰ ਤੇ ਉਹਨਾਂ ਨੂੰ ਡਾਟਾ ਇਕੱਠਾ ਕਰਕੇ ਆਪਣੇ ਸਰਵਰ ਤੇ ਲੈ ਕੇ ਜਾਣ ਲਈ ਬੂਟਸ ਲਾਏ ਹੋਏ ਨੇ, ਇੰਟਰਨੈਟ ਦੀਆਂ ਸਾਈਟਸ ਕ੍ਰਾਊਜ਼ ਯਸ, ਕਰਦੇ ਨੇ ਉਹ ਵਗੈਰਾ, ਸਕਰੋਲ ਪੜ੍ਹਦੇ ਕਰਦੇ, ਨੇ, ਕਰੋਲ ਬੇਸਿਕਲੀ ਸਕਰੋਲਿੰਗ ਕਰਦੇ ਆ। ਸਕਰੋਲਿੰਗ ਕਰਦੇ ਨੇ। ਸੁਣਿਆ ਤੁਸੀਂ ਤੇ ਵਰਡ ਕਰੋਲਿੰਗ ਪਹਿਲਾਂ? ਨਹੀਂ, ਪਹਿਲਾਂ ਵਰਡ ਸੁਣਿਆ ਸੀ ਪਰ ਇਹ ਭੁੱਲ ਜਾਂਦਾ ਮੈਂ। ਕਰੋਲਿੰਗ ਕਰੋਲਿੰਗ, ਹਾਂ। ਕਿਉਂਕਿ ਰੈਗੂਲਰ ਹੈ ਨਹੀਂ ਯੂਜ਼ 'ਚ ਇਹ, ਹਾਂ ਸਕਰੋਲਿੰਗ ਕਰਦੇ ਨੇ। ਹਾਂ ਤੇ ਉਹਦੇ ਨਾਲ ਨਾ ਇੰਟਰਨੈਟ ਦੀ ਸਪੀਡ ਸਲੋ ਹੋਈ ਵੀ ਹੈ ਕੁਛ ਮਿਲੀ ਸੈਕੰਡਸ ਤੱਕ। ਅੱਛਾ। ਇੰਟਰਨੈਟ ਤੁਸੀਂ ਮੈਂ ਖੁਦ ਫੀਲ ਕਰਦਾ ਕਿ ਕਈ ਵਾਰ ਇੰਟਰਨੈਟ ਮੈਨੂੰ ਲੱਗਦਾ ਵੀ ਸਲੋ ਚੱਲ ਰਿਹਾ, ਕਿਉਂਕਿ ਹੂੰ ਕਿੰਨੇ ਲੱਗੇ ਵੀ ਹੋਣੇ ਨਾ, ਕਿੰਨੀਆਂ ਕੰਪਨੀਆਂ ਨੇ ਹੂੰ ਆਪਣੀ ਏਆਈ ਲੈ ਕੇ ਆਉਣ ਲੱਗੀਆਂ ਹੋਈਆਂ। ਉਹਨਾਂ ਰਾਈਟ ਨੇ ਰਾਈਟ ਇੰਟਰਨੈਟ ਰਾਈਟ, ਸਲੋ ਕਰਤਾ। ਠੀਕ ਹੈ। ਤੁਸੀਂ ਕਲਾਊਡ ਕੰਪਿਊਟਿੰਗ ਦੀ ਗੱਲ ਕਰ ਰਹੇ ਸੀ, ਪਰ ਫਿਰ ਭਟਕ ਜਾਂਦੇ ਹਾਂ ਉਸ ਤੋਂ। ਕਲਾਊਡ ਕੰਪਿਊਟਿੰਗ ਤੇ ਆਪਾਂ ਦੁਬਾਰੇ ਆਉਂਦੇ ਨੇ, ਉਹਦੇ ਹਾਂ ਵਿੱਚ ਕਲਾਊਡ ਕੰਪਿਊਟਿੰਗ ਦੇ ਵਿੱਚ ਵੀ ਕਾਫੀ ਪ੍ਰੋਫਾਈਲਸ ਨੇ। ਹਾਂ ਇਕੱਲਾ ਹੀ ਬੰਦਾ ਪੂਰੀ ਕੰਪਨੀ 'ਚ ਇਕੱਲਾ ਹੀ ਡਿਵੈਲਪਰ ਨਹੀਂ ਹੈਗਾ, ਕੋਈ ਇਕੱਲਾ ਇੱਕ ਪਰਸਨ ਨਹੀਂ ਹੈਗਾ ਜਿਹੜਾ ਪੂਰਾ ਕਲਾਊਡ ਹੈਂਡਲ ਕਰਦਾ ਹੈ, ਕਿਉਂਕਿ ਹੂੰ ਕਲਾਊਡ ਬਹੁਤ ਵਾਸਟ ਹੈ। ਹੂੰ ਤੇ ਉਹਦੇ ਵਿੱਚ ਵਰਚੁਅਲ ਮਸ਼ੀਨਸ ਬਣਦੀਆਂ ਨੇ, ਹਜ਼ਾਰਾਂ ਹੂੰ ਮਸ਼ੀਨਸ ਹੋਣਗੀਆਂ ਕਲਾਊਡ ਦੇ ਵਿੱਚ। ਹੂੰ ਤੇ ਜਦੋਂ ਵੈਸੇ ਕੋਈ ਛੋਟੀ ਕੰਪਨੀ ਲੈਂਦੀ ਹੈ ਨਹੀਂ, ਵੱਡੀਆਂ ਹੀ ਕੰਪਨੀਜ਼ ਲੈਂਦੀਆਂ ਨੇ। ਨਹੀਂ, ਕਲਾਊਡ ਕੰਪਿਊਟਿੰਗ ਜੇ ਮੈਂ ਸਮਝਾ, ਮਤਲਬ ਜੋ ਮੈਨੂੰ ਸਮਝ ਆਉਂਦਾ, ਜੋ ਸਾਡੀ ਕੰਪਨੀ ਕਰਦੀ ਹੈ, ਕਿ ਜਿਹੜਾ ਵੀ ਆਪਾਂ ਪ੍ਰੋਡਕਟ ਬਣਾ ਰਹੇ ਹਾਂ, ਹਾਂਜੀ, ਆਪਾਂ ਜੋ ਵੀ ਕੋਡ ਲਿਖ ਰਹੇ ਹਾਂ, ਉਹ ਬੇਸਿਕਲੀ ਹੈ ਤਾਂ ਪ੍ਰੋਡਕਟ ਆਪਣਾ ਕੋਡ ਹੀ ਹੈ ਨਾ।
ਹਾਂਜੀ, ਹੁਣ ਹਾਂਜੀ। ਆਪਣੇ ਕੋਈ ਐਂ ਤਾਂ ਹੈ ਨਹੀਂ ਵੀ ਕਾਪੀ ਬਣਾ ਲਈ ਜਾਂ ਫਿਰ ਕੁਛ ਬਣਾ ਲਿਆ, ਹੈ ਤਾਂ ਸਾਰਾ ਡਾਟਾ ਹੀ ਆਪਣੇ ਕੋਲ। ਹਾਂਜੀ, ਸੋ ਡਾਟਾ ਨੂੰ ਇੱਕ ਰਿਮੋਟ ਲੋਕੇਸ਼ਨ ਤੇ ਰੱਖਣ ਲਈ ਜਾਂ ਰਿਮੋਟ ਸਰਵਰ ਤੇ ਰੱਖਣ ਲਈ ਉਹ ਜਿਹੜੀ ਸਰਵਿਸਿਸ ਉਹ ਬੰਦੇ ਮੈਨੇਜ ਕਰ ਰਹੇ ਨੇ, ਤਾਂ ਕਿ ਜਦੋਂ ਕੋਈ ਬੰਦਾ ਪੁਸ਼ ਕਰਦਾ ਹੈ, ਉਹ ਜਾ ਕੇ ਪਾਈਪਲਾਈਨ ਦੇ ਥਰੂ CI/CD ਦੇ ਪਾਈਪਲਾਈਨ ਦੇ ਥਰੂ ਉੱਥੇ ਜਾ ਕੇ ਪੁਸ਼ ਹੋ ਜਾਵੇ, ਉਹਦੇ ਹੂੰ, ਹੂੰ। ਰਿਗਰੈਸ਼ਨ ਵਗੈਰਾ ਚੱਲ ਜਾਣ, ਟੈਸਟਿੰਗ ਹੋ ਜਾਏ ਪ੍ਰੋਪਰ, ਹਨਾ। ਤੇ ਜਦੋਂ ਕੋਈ ਪੁੱਲ ਹਾਂਜੀ, ਕਰਦਾ ਹੈ, ਆਹੀ ਹੋ ਗਈ ਨਾ ਕਲਾਊਡ ਕੰਪਿਊਟਿੰਗ ਬੇਸਿਕਲੀ, ਜੋ ਇਹ ਸਾਰਾ ਇਨਫਰਾਸਟ੍ਰਕਚਰ ਮੈਨੇਜ ਕਰ ਰਹੇ ਨੇ। ਹਾਂਜੀ, ਹਾਂਜੀ। ਜਿਵੇਂ ਇਹਦੇ 'ਚ ਅਲੱਗ-ਅਲੱਗ ਸਰਵਿਸ ਹੁੰਦੀਆਂ ਨੇ, SaaS ਹੋ ਗਈ, ਇਨਫਰਾਸਟ੍ਰਕਚਰ ਐਜ਼ ਅ ਸਰਵਿਸ ਹੋ ਗਈ, ਏਦਾਂ ਹੀ ਅਲੱਗ-ਅਲੱਗ ਹੁੰਦੀਆਂ ਨੇ ਤੇ ਉਹਦੇ ਲਈ ਅਲੱਗ-ਅਲੱਗ ਹੀ ਜੌਬ ਪ੍ਰੋਫਾਈਲਸ ਨੇ। ਜਿਵੇਂ ਇੱਕ ਓਕੇ। ਐਡਮਿਨ ਹੈ, ਹੂੰ ਕਲਾਊਡ ਐਡਮਿਨ ਦੀ ਪ੍ਰੋਫਾਈਲ ਹੁੰਦੀ ਹੈ, ਇੱਕ ਡੈਵਓਪਸ ਹੈ, ਹਨਾ? ਇਹ ਡੈਵਓਪਸ, ਡਿਵੈਲਪਰ ਵੀ ਹੈ, ਨਾਲ ਬੇਸਿਕਲੀ ਜੋ ਮੈਂ ਓਪਰੇਸ਼ਨਸ। ਦੱਸ ਰਿਹਾ ਡੈਵਓਪਸ ਆ ਗਿਆ ਸਾਰਾ। ਹਾਂਜੀ, ਉਹ ਸਾਰਾ ਕਲਾਊਡ ਕੁਛ। ਕੰਪਿਊਟਿੰਗ ਦੇ ਵਿੱਚ ਹੀ ਡੈਵਓਪਸ ਆ ਗਿਆ। ਹਾਂਜੀ, ਤੇ ਓਕੇ। ਡਾਟਾਬੇਸ ਹੈਂਡਲ ਕਰਨਾ ਹੋਵੇ ਗਿਆ। ਹਾਂ, ਹਾਂ। ਤੇ ਜਿਵੇਂ ਤੁਸੀਂ ਜੇ ਬਹੁਤੀ ਤੁਸੀਂ ਤੁਹਾਡੇ ਕੋਲ ਡਿਗਰੀ ਨਹੀਂ ਹੈਗੀ, ਕੁਆਲੀਫਿਕੇਸ਼ਨ ਨਹੀਂ ਹੈਗੀ, ਹੂੰ, ਪਰ ਜੇ ਤੁਸੀਂ ਇਹਨਾਂ ਦੇ ਨਾ ਜਿਵੇਂ ਮੋਸਟਲੀ ਜਿਹੜੇ ਆਪਣੇ ਇੱਥੇ ਯੂਜ਼ ਹੁੰਦੇ ਨੇ, ਹੂੰ, ਜਿਵੇਂ ਗੂਗਲ ਦਾ ਹੁੰਦਾ ਹੈ ਫਾਇਰਬੇਸ, ਹੂੰ, ਆਪਣਾ ਮਾਈਕਰੋਸਾਫਟ ਦਾ ਹੈ ਅਜ਼ੂਰ, ਹੂੰ। ਤੇ ਐਮਾਜ਼ਨ ਦਾ ਹੈ AWS। ਇਹੀ AWS, ਤਿੰਨ ਕਲਾਊਡਸ ਨੇ ਜਿਹੜੇ ਆਪਣੇ ਯੂਜ਼ ਹੁੰਦੇ ਨੇ, ਤੇ ਠੀਕ ਇਹਨਾਂ ਹੈ, ਸਾਰਿਆਂ ਦੀ ਸਰਟੀਫਿਕੇਸ਼ਨ ਹੁੰਦੀ ਹੈ। ਓਕੇ। ਹਨਾ, ਹਰੇਕ ਕੈਟੇਗਰੀ 'ਚ ਸਰਟੀਫਿਕੇਸ਼ਨ ਹੈ ਕਿ ਤੁਸੀਂ ਐਜ਼ ਅ ਡਾਟਾਬੇਸ ਇੰਜੀਨੀਅਰ ਬਣਨਾ ਚਾਹੁੰਦੇ ਹੋ ਕਲਾਊਡ ਤੇ, ਜਾਂ ਫਿਰ ਹੂੰ, ਡੈਵਓਪਸ ਨੇ, ਹੂੰ, ਜਾਂ ਐਡਮਿਨ ਨੇ, ਤੇ ਹਰੇਕ ਦੀ ਜੇ ਤੁਸੀਂ ਸਰਟੀਫਿਕੇਸ਼ਨ ਕੀਤੀ ਵੀ ਹੈ, ਹੂੰ, ਦੈਨ ਯੂ ਆਰ ਐਲੀਜੀਬਲ ਫॉर ਦ ਜੌਬ। ਓਕੇ। ਇਹ ਹਾਂਜੀ, ਸਰਟੀਫਿਕੇਸ਼ਨ ਕਿਹੜੀ ਕਰਨੀ ਚਾਹੀਦੀ ਹੈ, ਜੇ ਕਿਸੇ ਨੇ ਮੇਰੇ ਵਰਗੇ ਨੇ ਕਰਨੀ ਹੋਵੇ, ਮਤਲਬ ਮੇਰੇ ਵਰਗੇ ਨੇ ਨਹੀਂ, ਕੋਈ ਉੱਠ ਕੇ ਕਹਿੰਦਾ ਭਾਜੀ ਦੀਆਂ, ਗੁਰਿੰਦਰ ਭਾਜੀ ਦੀਆਂ ਗੱਲਾਂ ਤੋਂ ਇੰਸਪਾਇਰ ਹੋ ਕੇ ਮੈਂ ਕਰਨੀ ਹੈ ਸਰਟੀਫਿਕੇਸ਼ਨ ਅੱਜ, ਹਾਂਜੀ। ਕਿਹੜੀ ਕਰੇ ਸਰ ਬੰਦਾ? ਬਿਨਾਂ ਦੇਖੋ, ਮਤਲਬ ਅੱਖਾਂ ਬੰਦ ਕਰਕੇ ਵੀ ਚੱਕ ਲਵੇ, ਬਸ ਇਹ ਕਰਨੀ ਚਾਹੀਦੀ ਹੈ। ਨਹੀਂ ਅੱਖਾਂ ਬੰਦ ਕਰਕੇ ਨਾ ਭਰਿਓ, ਕਿਉਂਕਿ ਉਹ ਮਹਿੰਗਾ ਹੁੰਦਾ ਹੈ ਤੇ ਪੈਸੇ ਤੁਹਾਡੇ ਖਰਾਬ ਹੋ ਜਾਣੇ। ਓਕੇ। ਤੇ ਨਹੀਂ, ਤੁਹਾਡੀ ਮੇਰੇ ਸਲਾਹ ਤੋਂ ਹਿਸਾਬ ਬਾਅਦ ਭਰਾਂਗੇ ਨਾ। ਤੁਸੀਂ ਹਾਂਜੀ, ਕਿਹੜੀ ਰਿਕਮੈਂਡ ਕਰੋਗੇ ਵੀ ਆਹ ਕਰ ਮੈਂ ਲੈਣੀ ਚਾਹੀਦੀ ਹੈ? ਹਾਂਜੀ, ਮੇਰੇ ਹਿਸਾਬ ਨਾਲ ਤਾਂ ਤੁਸੀਂ AWS ਦੀ ਜਾਂ ਫਿਰ ਤੁਸੀਂ ਅਜ਼ੂਰ ਦੀ ਕਰ ਲਓ, ਤੇ ਅੱਛਾ, ਤੁਸੀਂ ਆਪਣਾ ਪ੍ਰਾਈਸ ਕੰਪੈਰੀਜ਼ਨ ਕਰ ਲਿਓ ਤੇ ਅੱਛਾ। ਉਹ ਕਰ ਲਿਓ। ਇਹ ਕਿਉਂਕਿ ਜੇ ਆਨਲਾਈਨ ਤੁਸੀਂ ਹੁੰਦੀ ਹੈ ਸਰਟੀਫਿਕੇਸ਼ਨ? ਹਾਂਜੀ, ਆਨਲਾਈਨ ਹੀ ਹੁੰਦੀ ਹੈ। ਅੱਛਾ। ਤੁਸੀਂ ਤੁਹਾਡਾ ਮਾਈਕਰੋਸਾਫਟ ਦੀ ਜੇ ਮੈਂ ਗੱਲ ਕਰਾਂ ਤਾਂ ਤੁਹਾਨੂੰ ਤੁਹਾਡਾ ਇੱਕ ਫ੍ਰੀ ਅਕਾਊਂਟ ਬਣ ਜਾਂਦਾ। ਹੂੰ, ਜੋ ਵੀ ਬੇਸਿਕ ਸਰਟੀਫਿਕੇਸ਼ਨਸ ਵਗੈਰਾ ਹੈ, ਹੂੰ, ਉਹ ਫ੍ਰੀ ਅਕਾਊਂਟ ਦੇ ਵਿੱਚ ਤੁਸੀਂ ਉਨਾ ਕੁ ਤੁਹਾਨੂੰ ਸਿੱਖਣ ਨੂੰ ਮਿਲ ਜਾਊਗਾ। ਇੰਨੀ ਕੁ ਓਕੇ, ਅਸੈਸ ਉਹ ਦੇ ਦਿੰਦੇ ਨੇ, ਓਕੇ, ਕ੍ਰੈਡਿਟਸ ਮਿਲ ਜਾਂਦੇ ਨੇ ਅਰਾਊਂਡ $200 ਸਮਥਿੰਗ, ਓਕੇ। ਤੇ ਤੁਸੀਂ ਵਧੀਆ ਸਿੱਖ ਸਕਦੇ ਹੋ। ਆਪਣਾ ਅਕਾਊਂਟ ਬਣਾਓ, ਫ੍ਰੀ ਦੇ ਵਿੱਚ ਬਣ ਜਾਣਾ ਅਕਾਊਂਟ ਤੁਹਾਡਾ। ਤੁਸੀਂ ਹੂੰ, ਨਾਲ ਦੀ ਨਾਲ ਹੀ YouTube ਤੋਂ ਜਾਂ ਮਾਈਕਰੋਸਾਫਟ ਦੇ ਆਪਣੇ ਚੈਨਲਸ ਨੇ, ਹੂੰ, ਉੱਤੇ ਉਹ ਸਾਰਾ ਸਿਖਾਉਂਦੇ ਨੇ, ਹੂੰ, ਤੇ ਤੁਸੀਂ ਸੇਮ ਸਿੱਖ ਕੇ ਉਹਦੀ ਪ੍ਰੈਕਟਿਸ ਕਰੋ, ਤੇ ਹੂੰ, ਤੁਸੀਂ ਸਰਟੀਫਿਕੇਸ਼ਨ ਕਲੀਅਰ ਕਰੋ, ਤੇ ਸਰਟੀਫਿਕੇਸ਼ਨ ਕਲੀਅਰ ਕਰਕੇ ਯੂ ਕੈਨ ਐਜ਼ ਅ ਫਰੈਸ਼ਰ ਤਾਂ ਤੁਹਾਨੂੰ ਈਜ਼ੀਲੀ ਜੌਬ ਮਿਲ ਜੂਗੀ। ਉਹ ਅੱਛਾ, ਤਾਂ ਮੈਂ ਖੁਦ ਕੀਤੀ ਹੈ, ਮੈਂ ਖੁਦ ਕਰਦਾ ਹਾਂ, ਕਿਉਂਕਿ IT ਦੀ ਇੱਕ ਏਦਾਂ ਦੀ ਜੌਬ ਹੈ ਜਿਹਦੇ 'ਚ ਆਪਾਂ ਨੂੰ ਰੈਗੂਲਰ ਸਿੱਖਣਾ ਪੈਂਦਾ ਹੈ, ਆਪਣੇ ਸਕਿੱਲਸ ਹੂੰ, ਅਪਗ੍ਰੇਡ ਕਰਨੀਆਂ ਪੈਂਦੀਆਂ ਨੇ। ਨਹੀਂ ਬਿਲਕੁਲ, ਹਾਂ, ਇੱਥੇ ਉਹ ਐਗਰੀ, ਪੁਰਾਣਾ ਹਿਸਾਬ ਤਾਂ ਹੈ ਨਹੀਂ ਕਿ ਮੈਂ ਕਹਿ ਦਵਾਂ ਮੈਨੂੰ ਤਾਂ ਆਹੀ ਕੰਮ ਆਉਂਦਾ, ਆਹੀ ਕਰਾ ਲਓ, ਨਹੀਂ ਮੈਂ ਚੱਲਿਆ। ਬਿਲਕੁਲ, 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 ਬਿਲਕੁਲ। ਫਿਰ ਤਾਂ ਉਹਨਾਂ ਨੇ ਕਹਿ ਹੀ ਦੇਣਾ ਵੀ ਠੀਕ ਹੈ ਜਾਓ। ਕਹਿਣਗੇ ਸਤਿ ਸ੍ਰੀ ਅਕਾਲ ਜੀ। ਠੀਕ ਹੈ, ਸਹੀ ਇਹਦੇ ਗੱਲ ਹੈ। ਕਰਕੇ ਉਹੀ ਚੀਜ਼ ਦੀ ਵੈਲਿਊ ਹੈ ਨਾ ਜਿਹੜੀ ਡਿਮਾਂਡ 'ਚ ਹੈ, ਜਿਹੜੀ ਡਿਮਾਂਡ 'ਚ ਹਾਂਜੀ, ਚਲੇ ਗਈ, ਹਨਾ? ਤੇ ਮਤਲਬ ਇੱਧਰ ਟਰਾਈ ਸਿਟੀ ਚ ਕਲਾਊਡ ਕੰਪਿਊਟਿੰਗ ਦੀ ਜੌਬਸ ਵੀ ਹੈਗੀਆਂ ਵਧੀਆ। ਹੈਗੀਆਂ ਨੇ, ਵਧੀਆ ਜੌਬਸ ਨੇ ਓਕੇ, ਕਲਾਊਡ ਓਕੇ, ਕੰਪਿਊਟਿੰਗ ਓਕੇ। ਦੀਆਂ ਵੀ। ਨਹੀਂ ਠੀਕ ਹੈ, ਫਿਰ ਬੱਚਿਆਂ ਨੂੰ ਇਹ ਵੀ ਕਰਨਾ ਚਾਹੀਦਾ ਮੇਰੇ ਹਿਸਾਬ ਨਾਲ ਨਾ। ਹਾਂਜੀ, ਤੇ ਇਹਦੇ ਵਿੱਚ ਨਾ ਜਿਵੇਂ ਐਡਮਿਨਿਸਟ੍ਰੇਸ਼ਨ ਵਾਲੇ ਪਾਰਟ 'ਚ ਚਲੇ ਗਏ ਆਪਾਂ ਕਲਾਊਡ ਦੇ, ਹੂੰ, ਤੇ ਤੁਹਾਨੂੰ ਜ਼ਿਆਦਾ ਪ੍ਰੋਗਰਾਮਿੰਗ ਵੀ ਨਹੀਂ ਆਉਣੀ ਚਾਹੀਦੀ। ਅੱਛਾ, ਉਹਦੇ 'ਚ ਤਾਂ ਕੋਈ ਪ੍ਰੋਗਰਾਮਿੰਗ ਹੈ ਨਹੀਂ, ਉਹ ਤਾਂ UI ਤੇ ਬੇਸਡ ਹੀ ਹੈ ਸਾਰਾ। ਹਾਂ, ਉਹ ਚੀਜ਼ਾਂ ਦੀ ਸਮਝ ਹੋਣੀ ਚਾਹੀਦੀ ਹੈ। ਹਾਂ। ਇੱਕ ਭਾਜੀ ਹੁਣ ਹੋਰ ਗੱਲ ਦਿਮਾਗ 'ਚ ਆਈ, ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਜ਼ਿਆਦਾਤਰ ਉਹ ਕੰਪਨੀਆਂ 'ਚ ਕੰਮ ਕਰਦੇ ਹੋ ਜਿਹੜੇ ਮਤਲਬ ਘਰੇ ਬਹਿ ਕੇ ਕਰ ਸਕਦੇ ਹੋ। ਹਾਂਜੀ, ਰਿਮੋਟ ਜੌਬਸ ਹੈਗੀਆਂ ਹੁਣ? ਰਿਮੋਟ ਕਿੰਨੀਆਂ ਕੁ ਜੌਬਸ ਨੇ? ਹੈਗੀਆਂ ਨੇ, ਹੈਗੀਆਂ ਨੇ। ਪਰ ਜੇ ਕੋਈ ਓਕੇ, ਫਰੈਸ਼ਰ ਇਹ ਕਹੇ ਕਿ ਮੈਂ ਹੁਣੀ ਮੈਨੂੰ ਸਿੱਖਿਆ ਹੈ, ਮੈਂ ਜਾਵਾਸਕ੍ਰਿਪਟ, ਮੈਨੂੰ ਹੂੰ, ਜੌਬ ਵੀ ਮਿਲ ਜੇ ਤੇ ਉਹ ਮੈਨੂੰ ਘਰ ਤੋਂ ਵੀ ਕੰਮ ਦੇ ਦੇਵੇ, ਇਹ ਚੀਜ਼ ਹੂੰ, ਪੋਸੀਬਲ ਨਹੀਂ ਹੈ। ਇਹ ਪੋਸੀਬਲ ਨਹੀਂ ਹੈ। ਇਹ ਮੇਰੇ ਹਿਸਾਬ ਨਾਲ ਤਾਂ ਹੈ ਨਹੀਂ, ਕਿਉਂਕਿ ਓਕੇ, ਸਿੰਪਲ ਜੀ ਗੱਲ ਹੈ, ਜਦੋਂ ਆਪਾਂ ਫਰੈਸ਼ਰ ਲੱਗੇ ਹਾਂ, ਹੂੰ, ਇਹਦਾ ਮਤਲਬ ਸਾਨੂੰ ਸਕਿੱਲਸ ਨਹੀਂ ਆਉਂਦੀਆਂ। ਅਸੀਂ ਹੂੰ, ਬਹੁਤੇ ਐਕਸਪਰਟ ਤਾਂ ਹੈ ਨਹੀਂ। ਹੂੰ। ਅਸੀਂ ਤਾਂ ਮੁਸ਼ਕਿਲ ਨਾਲ ਤਾਂ ਇੰਟਰਵਿਊ ਕੱਢੀ ਹੈ ਹੁਣ। 50-50 ਰਿਜ਼ਿਊਮੇ ਚ ਪਾ ਕੇ ਹੈ। ਹਾਂ। ਸਹੀ ਗੱਲ ਹੈ। ਉਹਦੇ ਬਾਅਦ ਮੈਂ ਜਾ ਕੇ ਗੱਲ ਪੈ ਜਾਂਦੀ, ਮੈਨੂੰ ਤਾਂ ਵਰਕ ਫਰੋਮ ਹੋਮ ਦਿਓ, ਨਹੀਂ ਮੈਂ ਤਾਂ ਆਉਂਦਾ ਨਹੀਂ। ਨਹੀਂ, ਇਹ ਯਾਰ ਬੜੇ ਅੱਜ ਕੱਲ ਲੋਕ ਮਤਲਬ ਮੈਨੂੰ ਨਾ ਹਾਂ, ਕਈ ਮੈਸੇਜ ਕਰਦੇ ਆ, ਚਲੋ ਹੁਣ ਮੈਂ ਵਾਰ-ਵਾਰ ਕੀ ਕਹਿਣਾ। ਇੱਕ ਹਾਂਜੀ, ਵਾਰ ਕਹਿੰਦੇ ਪੁੱਛਦੇ ਸਿੱਧੇ ਹੀ ਆਈ ਆ, BCA ਕਰੀ ਨਹੀਂ ਹੁੰਦੀ ਤੇ ਕਹਿਣਗੇ ਭਾਜੀ ਮੈਨੂੰ ਵਰਕ ਫਰੋਮ ਹੋਮ ਮਿਲ ਜੂਗਾ। ਉਹ ਮੈਂ ਕਿਹਾ ਭਰਾਵਾ ਅੱਜ ਦੀ ਡੇਟ 'ਚ ਤੈਨੂੰ ਹੋਮ ਵਰਕ ਮਿਲ ਜੂਗਾ ਨਾ, ਇਹੀ ਵੱਡੀ ਗੱਲ ਸਮਝ ਤੂੰ। ਹਾਂਜੀ, ਵਰਕ ਫਰੋਮ ਤੇ ਹੋਮ ਤਾਂ ਫਿਰ ਕਰ ਹੀ ਰਹੇ ਹੋ ਤੁਸੀਂ, ਆਲਰੇਡੀ ਘਰੇ ਬਹਿ ਕੇ ਵਿਹਲੀਆਂ ਮਾਰ ਰਹੇ ਹੋ। ਉਹੀ ਤਾਂ ਗੱਲ ਹੈ ਕਿ ਸੁੱਖਾਂ ਸੁੱਖ ਕੇ ਤਾਂ ਜੌਬ ਮਿਲੀ ਹੈ।
ਨਾ ਠੀਕ ਹੈ। ਉਹੀ ਦੂਜੇ ਦਿਨ ਐਚਆਰ ਦੇ ਕੈਬਨ 'ਚ ਆਪਾਂ ਜਾ ਕੇ ਕਹਿ ਦਈਏ ਜੀ ਵਰਕ ਫਰੋਮ ਚਾਹੀਦਾ ਮੈਨੂੰ ਤਾਂ। ਹਾਂ। ਫਿਰ ਉਹ ਤਾਂ ਸੈਂਸ ਵੈਸੇ ਨਹੀਂ ਵੀ ਯਾਰ ਬਣਦੀ। ਭਾਜੀ ਮੈਂ ਜੋ ਸੋਚਦਾ, ਚਲੋ ਮੈਂ ਹੂੰ, ਵੀ ਵਰਕ ਫਰੋਮ ਹੋਮ ਹੀ ਕਰਦਾ, ਸਹੀ ਦੱਸਾਂ ਟੂ ਬੀ ਵੈਰੀ ਹਾਂਜੀ, ਓਨੈਸਟ, ਕਿਉਂਕਿ ਆਪਣੀ ਹਾਂਜੀ, ਚਲੋ ਕੁਝ ਹੋਰ ਮਜਬੂਰੀਆਂ ਨੇ ਹੁਣ, ਐਕਸਪੀਰੀਅੰਸ ਵੀ ਹੋ ਹਾਂਜੀ, ਗਿਆ ਠੀਕ ਠਾਕ। ਹਾਂਜੀ, ਤੇ ਮੈਂ ਜੇ ਕਹਾਂ ਨਾ, ਜੇ ਕੋਈ ਬੰਦਾ ਕਰੀਅਰ ਸਟਾਰਟ ਕਰ ਰਿਹਾ, ਹਾਂਜੀ। ਤੇ ਮੈਂ ਤਾਂ ਇਹ ਕਹੂੰਗਾ ਕਿ ਤੁਹਾਨੂੰ ਜੇ ਟਰਾਈ ਸਿਟੀ ਦੇ ਚੱਕਰ 'ਚ ਵੀ ਨਾ ਪਾਓ ਸਟਾਰਟਿੰਗ 'ਚ। ਹੂੰ, ਹੂੰ, ਤੁਸੀਂ ਜਾਓ, ਤੁਸੀਂ ਪੁਣੇ ਜਾਓ, ਬੰਗਲੌਰ ਜਾਓ, ਐਕਸਪਲੋਰ ਹੂੰ, ਕਰੋ। ਵਧੀਆ ਉੱਥੇ ਹਾਂਜੀ, ਕੰਪਨੀਆਂ ਨੇ, ਬਹੁਤ ਬਹੁਤ ਵਧੀਆ ਐਕਸਪੋਜ਼ਰ ਹੋਊਗਾ ਤੁਹਾਡਾ, ਤੇ ਬਹੁਤ ਵਧੀਆ ਬੰਦਿਆਂ ਨਾਲ ਮਿਲੋਗੇ, ਬਹੁਤ ਵਧੀਆ ਤੁਹਾਡਾ ਐਕਸਪੀਰੀਅੰਸ ਬਣੂਗਾ। ਉੱਥੇ ਰਹੋ 2-3 ਸਾਲ, ਹਨਾ। ਤੁਸੀਂ ਉੱਥੇ ਹੀ, ਜੇ ਤੁਸੀਂ ਉੱਥੇ ਤੁਹਾਨੂੰ ਹਿਸਾਬ ਕਿਤਾਬ ਆ ਗਿਆ, ਤੁਸੀਂ ਉੱਥੇ ਵਧੀਆ ਪਹਿਲੀ ਗੱਲ ਤਾਂ ਸੈਟਲ ਹੋ ਜਾਓਗੇ। ਹੂੰ, ਸੈਕੰਡਲੀ, ਫਿਰ ਤੁਸੀਂ ਜੇ ਚਾਹੁੰਦੇ ਹੋ ਵੀ ਹਾਂ ਤੁਸੀਂ ਅੱਕ ਗਏ 4-5 ਸਾਲ ਬਾਅਦ, ਫਿਰ ਤੁਸੀਂ ਵਰਕ ਫਰੋਮ ਹੋਮ ਵਾਲੇ ਪਾਸੇ ਸੋਚ ਸਕਦੇ ਹੋ। ਕਿਉਂਕਿ ਜੇ ਸਟਾਰਟਿੰਗ ਹੀ ਤੁਸੀਂ ਵਰਕ ਫਰੋਮ ਹੋਮ 'ਚ ਆ ਗਏ ਨਾ, ਇੱਕ ਤਾਂ ਤੁਹਾਡੀ ਲਰਨਿੰਗ ਬਹੁਤ ਘੱਟ ਜਾਊਗੀ, ਜ਼ੀਰੋ ਹੋ ਜਾਊਗੀ ਤੁਹਾਡੀ ਲਰਨਿੰਗ। ਤੁਸੀਂ ਆਪ ਐਕਸਪੀਰੀਅੰਸ ਕੀਤਾ ਹੋਊਗਾ, ਜਿੰਨਾ ਆਪਾਂ ਆਫਿਸ 'ਚ ਰਹਿ ਕੇ ਸਿੱਖਦੇ ਹਾਂ ਚੀਜ਼ਾਂ, ਪਹਿਲੀ ਗੱਲ ਹੂੰ, ਤਾਂ ਡਿਸਿਪਲਿਨ ਸਿੱਖਦੇ ਹਾਂ ਆਪਾਂ, ਬੈਠਣਾ ਜੀ, ਕਰਨਾ, ਹਨਾ। ਨਵੇਂ-ਨਵੇਂ ਕਾਲਜ 'ਚ ਆਏ ਹੋਣਾ, ਆਪਣੀਆਂ ਆਦਤਾਂ ਖਰਾਬ ਹੁੰਦੀਆਂ ਨੇ। ਹਾਂਜੀ, ਆਪਾਂ ਨੂੰ ਕਿੱਥੇ ਆਦਤ ਹੁੰਦੀ ਹੈ ਇੰਨੀ ਦੇਰ ਬਹਿ ਕੇ ਕੰਮ ਕਰਨ ਦੀ, ਚਾਹੇ ਕੰਮ ਨਹੀਂ ਵੀ ਕਰਦਾ, ਕੁਰਸੀ ਤੇ ਤਾਂ ਹੂੰ, ਬੈਠਣਾ ਪੈਂਦਾ ਹੀ ਹੈ ਬੋਸ ਨੂੰ ਦਿਖਾਉਣ ਲਈ। ਹਾਂਜੀ, ਹਾਂਜੀ, ਤੁਸੀਂ ਡਿਸਿਪਲਿਨ ਸਿੱਖੋਗੇ, ਨਵੇਂ-ਨਵੇਂ ਬੰਦੇ ਆਉਂਦੇ ਆ ਹੋਰ ਪਾਸੇ ਤੋਂ, ਉਹਨਾਂ ਨਾਲ ਤੁਸੀਂ ਵਿਚਰਦੇ ਹੋ, ਉਹ ਰਿਮੋਟਲੀ ਉਹ ਚੀਜ਼ਾਂ ਨਹੀਂ ਹੋ ਪਾਉਂਦੀਆਂ। ਕੋਈ ਚੀਜ਼ ਨਹੀਂ ਡਿਸਕਸ ਕਰਨੀ ਹੂੰ, ਹੈ, ਹੂੰ, ਉਹ ਤੁਹਾਨੂੰ ਜਦੋਂ ਫਰੈਸ਼ਰ ਹੋਵੋਗੇ ਤੁਸੀਂ ਵਧੀਆ, ਮਤਲਬ ਮੈਂ ਖੁਦ ਫੀਲ ਕਰਦਾ ਕਈ ਵਾਰ, ਕੋਈ ਚੀਜ਼ ਜਿਹੜੀ 5 ਮਿੰਟ 'ਚ ਸਿੱਧੀ ਸਮਝ ਆ ਜਾਂਦੀ ਆ, ਉਹ ਰਿਮੋਟਲੀ ਬਹੁਤ ਟਾਈਮ ਲੈ ਜਾਂਦੀ ਆ। ਬਹੁਤ ਦੇਖੋ ਇਹਦਾ ਹੁਣ 2 ਚੀਜ਼ਾਂ ਨੇ ਇੱਥੇ ਕਿ ਇੱਕ ਤਾਂ ਜਿਹੜੇ ਜੌਬ ਕਰਦੇ ਨੇ, ਹੂੰ, ਫਰੈਸ਼ਰ ਜੌਬ ਲੱਗ ਗਏ ਨੇ, ਹੂੰ, ਉਹਨਾਂ ਨੂੰ ਵੀ ਮੁਸ਼ਕਿਲ ਹੈ ਕਿ ਘਰ ਬੈਠ ਕੇ ਉਹ ਚੀਜ਼ਾਂ ਨਹੀਂ ਸਿੱਖ ਸਕਦੇ ਹੂੰ, ਤੇ ਫਰੈਸ਼ਰ ਹੈ ਮਤਲਬ ਤੁਹਾਨੂੰ ਆਉਂਦਾ ਨਹੀਂ ਹੈਗਾ, ਤੁਸੀਂ ਸਿੱਖਣਾ ਹੈ ਸੀਨੀਅਰ ਦੀ ਗਾਈਡੈਂਸ ਦੇ ਨਾਲ। ਹੂੰ। ਤੁਹਾਨੂੰ ਹਾਂ, ਇੰਡੀਪੈਂਡੈਂਟਲੀ ਕੰਪਨੀ ਪ੍ਰੋਜੈਕਟ ਨਹੀਂ ਹੈਂਡਲ ਕਰਨ ਨੂੰ ਦੇ ਸਕਦੀ। ਬਿਲਕੁਲ, ਬਿਲਕੁਲ। ਤੁਸੀਂ ਜੇ ਕੋਈ ਪ੍ਰੋਜੈਕਟ ਤੇ ਤੁਹਾਨੂੰ ਲਗਾ ਤਿਆ ਕੰਪਨੀ ਨੇ, ਤਾਂ ਤੁਸੀਂ ਹਾਂ, ਸੀਨੀਅਰ ਦੇ ਨਾਲ ਕੰਮ ਕਰਾਓਗੇ, ਉਹਦੀ ਹੈਲਪ ਕਰੋਗੇ ਹਾਂ, ਤੇ ਉਹ ਤੁਹਾਡਾ ਟਾਸਕ ਨੂੰ ਚੈੱਕ ਕਰੂਗਾ, ਹਨਾ? ਕੋਈ ਗਲਤੀ ਹੈ ਬਿਲਕੁਲ, ਠੀਕ ਕਰੂਗਾ, ਤੁਹਾਨੂੰ ਗਾਈਡ ਬਿਲਕੁਲ, ਕਰੂਗਾ। ਬਿਲਕੁਲ। ਘਰ ਬੈਠ ਕੇ ਤਾਂ ਇਹ ਹੋ ਨਹੀਂ ਸਕਦਾ ਤੇ ਇੰਨਾ ਹੂੰ, ਕੋਈ ਸੀਨੀਅਰ ਵਿਹਲਾ ਨਹੀਂ ਹੈ ਕਿ ਹਾਂ, ਜਿਹੜਾ ਸਾਰਾ ਦਿਨ ਤੁਹਾਨੂੰ ਗੂਗਲ ਮੀਟ ਤੇ ਆ ਕੇ ਸਮਝਾਈ ਜਾਵੇ ਵੀ ਇਹ ਕਰ ਲਓ, ਇਹ ਕਰ ਲਓ, ਇਹ ਕਰ ਲਓ। ਹਾਂ, ਸਹੀ ਕਿਉਂਕਿ ਗੱਲ ਉਹਨੇ ਹੈ। ਆਪਣਾ ਟਾਸਕ ਵੀ ਤਾਂ ਕਰਨਾ ਹੈ। ਹਾਂ, ਤਾਂ ਇਹੀ ਮੇਨ ਕਾਰਨ ਹੈ ਕਿ ਫਰੈਸ਼ਰਸ ਨੂੰ ਛੇਤੀ ਜੌਬ ਵਰਕ ਫਰੋਮ ਹੋਮ ਨਹੀਂ ਮਿਲਦਾ। ਹੂੰ, ਤੇ ਬਿਲਕੁਲ ਸਹੀ ਸੈਕੰਡ ਗੱਲ। ਥਿੰਗ ਇਸ ਜਿਹੜੇ ਸਿੱਖ ਰਹੇ ਨੇ ਹੂੰ, ਆਨਲਾਈਨ ਵੈਸੇ ਸਿੱਖ ਲੈਂਦੇ ਨੇ ਵਧੀਆ ਏ, ਹੂੰ, ਪਰ ਕਈ ਮੈਂ ਖੁਦ ਜਦੋਂ ਮੈਂ ਵੀ ਸਿੱਖਦਾ ਹੁੰਨਾ, ਮੈਂ ਵੀ ਕਈ ਹੂੰ, ਵਾਰ ਅਬਜ਼ਰਵ ਕੀਤਾ ਹੂੰ, ਕਿ ਅੱਜ-ਕੱਲ੍ਹ ਨਾ YouTube ਵਗੈਰਾ ਤੇ ਜਿਵੇਂ ਆ ਗਏ ਨੇ ਆਪਣੇ ਕਈ ਬੰਦੇ ਸਿਖਾਉਂਦੇ ਨੇ ਹੂੰ। ਤੇ ਉਹਨਾਂ 'ਚੋਂ ਕੁਛ ਤਾਂ ਏਦਾਂ ਦੇ ਨੇ ਮੇਰੇ ਦੋਸਤ ਜਿਹੜੇ ਐਜ਼ ਅ ਯੂਟਿਊਬਰ ਬਣੇ ਹੋਏ ਨੇ, ਉਹ ਡਿਵੈਲਪਰ ਨਹੀਂ ਹੈਗੇ। ਅੱਛਾ, ਹਾਂ, ਇਹ ਵੀ ਚੱਲ ਰਿਹਾ ਕਿ ਕੰਮ? ਹਾਂ ਕਿਉਂਕਿ ਉਹਨਾਂ ਲਈ ਕੋਡ ਇੱਕ ਕੰਟੈਂਟ ਹੈ, ਉਹਨਾਂ ਲਈ ਹੂੰ, ਨਹੀਂ ਹੈਗਾ ਕਿ ਤੁਹਾਡਾ ਐਰਰ ਸੋਲਵ ਕਰਕੇ ਦੇਣਾ। ਹੂੰ। ਤੇ ਮੈਂ ਖੁਦ ਅਬਜ਼ਰਵ ਕੀਤਾ ਕਿ ਉਹਨਾਂ ਦਾ ਸੇਮ ਕੋਡ ਮੈਂ ਲਿਖਦਾ, ਮੇਰੇ ਚੱਲਦਾ ਨਹੀਂ, ਉਹਨਾਂ ਤੇ ਚੱਲ ਜਾਂਦਾ। ਤੇ ਅੱਛਾ, ਓਕੇ। ਕਿਉਂਕਿ ਕਈ ਵਾਰ ਉਹ ਵਿੱਚ ਦੇ ਕੋਈ ਚੀਜ਼ ਹੁੰਦੀ ਹੈ ਨਾ, ਉਹ ਰੱਖ ਲੈਂਦੇ ਆ ਵੀ ਮਤਲਬ ਅਲੱਗ-ਅਲੱਗ ਪਾਲਿਸੀਆਂ ਹੁੰਦੀਆਂ ਨੇ ਬੰਦਿਆਂ ਦੀਆਂ ਹੂੰ, ਕਿ ਹੂੰ, ਏਦਾਂ ਕਿ ਹਾਂ, ਪਰ ਜੇ ਤੁਸੀਂ ਕੋਲ ਬੈਠੇ ਆ, ਕਿਸੇ ਦੇ ਕੋਲ ਬੈਠੇ ਆ ਨਾ, ਉੱਥੇ ਜਾ ਕੇ ਹੂੰ, ਸਿੱਖ ਰਹੇ ਆ, ਹੂੰ, ਪੇ ਤਾਂ ਆਨਲਾਈਨ ਵੀ ਕਰਨਾ ਹੈ ਤੇ ਹੂੰ, ਆਫਲਾਈਨ ਵੀ ਕਰਨਾ ਹੈ। ਆਪਾਂ ਹੂੰ, 1000-1500 ਬਚਾਣੇ ਦੇ ਚੱਕਰ 'ਚ ਨਾ ਪਈਏ, ਸਿੱਖਣੇ ਹੂੰ, ਤੇ ਕਨਸੰਟਰੇਟ ਕਰੀਏ। ਹੂੰ। ਨਹੀਂ ਜਦੋਂ ਸਹੀ ਹੈ। ਤੁਸੀਂ ਹਾਂ, ਸਭ ਤੋਂ ਵਧੀਆ ਇਨਵੈਸਟਮੈਂਟ ਆਪਣੇ ਸਕਿੱਲਸ ਹੁੰਦੀਆਂ ਨੇ। ਬਿਲਕੁਲ। ਮੈਂ ਅੱਜ ਹੀ ਨਿਊਜ਼ ਪੜ੍ਹ ਰਿਹਾ ਸੀ ਇੱਕ ਆਪਣਾ ਸਰਦਾਰ ਮੁੰਡਾ ਏ, ਮਤਲਬ ਆਪਾਂ ਕਹਿ ਦਈਏ ਪੰਜਾਬੀ ਹੈ, ਹਾਂ, ਹੈਗਾ ਸ਼ਾਇਦ ਅਮਰੀਕਾ ਦੇ ਜਾਂ ਕਿਤੇ ਦਾ, ਉਹਦੀ ਸੀਈਓ ਨੇ ਸ਼ਾਇਦ ਉਹਨਾਂ ਦੀ ਅੱਜ ਹੀ ਨਿਊਜ਼ ਚੱਲ ਰਹੀ ਹੈ, ਗੂਗਲ ਤੇ ਕਾਫੀ ਚੱਲ ਰਹੀ ਸੀ। ਹੂੰ, ਹੂੰ। ਉਹ ਇੱਕ ਦਿਨ ਦਾ 48 ਕਰੋੜ ਰੁਪਏ ਕਮਾਉਂਦੇ ਨੇ। ਓਹ! ਮੈਨ ਕਮਾਉਂਦੇ ਹੋਣਗੇ ਭਾਜੀ ਆਈਟੀ 'ਚ। ਆਈਟੀ 'ਚ ਭਾਜੀ ਹਾਈ ਪੇਇੰਗ ਜੋਬਸ ਕਿਹੜੇ ਪਾਸੇ ਆ? ਕਿਹੜੇ ਡੋਮੇਨ ਦੇ ਵਿੱਚ ਆ ਜੇ ਗੱਲ ਕਰੀਏ? ਦੇਖੋ ਆਈਟੀ ਦੇ ਵਿੱਚ ਨਾ ਸਭ ਤੋਂ ਪਹਿਲਾਂ ਤਾਂ ਜਿਹੜੀ ਏਆਈ ਆ ਗਈ ਨਾ, ਏਆਈ ਦਾ ਬੜਾ ਇਸ਼ੂ ਬਣਾਇਆ ਹੋਇਆ ਆਪਣੇ ਕੋਡਰਸ ਅੱਛਾ। ਨੇ ਵੀ, ਮੇਰੇ ਵਰਗੇ ਡਿਜ਼ਾਇਨਰਸ ਨੇ ਵੀ ਕਿ ਇਹ ਤਾਂ ਇਹ ਮੈਂ ਸਾਡੀ ਹਰ ਇੱਕ ਪੋਡਕਾਸਟ 'ਚ ਪੁੱਛਦਾ ਹੀ ਹੁੰਦਾ। ਮੈਂ ਪੁੱਛਣਾ ਹੀ ਸੀ ਤੁਹਾਨੂੰ ਕੁਐਸਚਨ ਕਿ ਏਆਈ ਆਪ ਤੁਹਾਡੇ ਕੰਮ ਤੇ ਇੰਪੈਕਟ ਕਰ ਰਹੀ ਹੈ ਕਿ ਨਹੀਂ? ਹਾਂ, ਦੇਖੋ ਏਆਈ ਨਾਲ ਇਫੈਕਟ ਤਾਂ ਹੋਇਆ ਏ ਹੂੰ, ਕਿ ਇਹਦਾ ਅਸਰ ਕੀ ਹੋ ਗਿਆ ਕਿ ਕਈ ਵਾਰ ਨਾ ਕੰਪਨੀ ਨੇ 10 ਬੰਦੇ ਹਾਇਰ ਕਰਨੇ ਹੁੰਦੇ। ਹੂੰ। ਹੁਣ ਉਹ ਕਹਿ ਦਿੰਦੇ ਵੀ ਯਾਰ 10 ਕਾਹਨੂੰ ਆਪਾਂ 6-7 ਹੀ ਕਰ ਲੈਂਦੇ, ਬਾਕੀ ਫਿਰ ਇਹਨਾਂ ਨੂੰ ਕਹਿ ਦਿਓ ਏਆਈ ਨਾਲ ਕਰ ਲਓ। ਨਹੀਂ, ਫਿਰ ਤਾਂ ਫ਼ਰਕ ਪੈ ਹੀ ਪ੍ਰੋਡਕਟਿਵਿਟੀ ਰਿਹਾ ਯਾਰ। ਹਾਂ, ਤੇ ਇਹ ਤਾਂ ਫ਼ਰਕ ਪੈ ਹੀ ਰਿਹਾ ਏ। ਪਰ ਹੂੰ, ਦੂਜੀ ਗੱਲ ਏਆਈ ਨੂੰ ਆਪਾਂ ਨੂੰ ਆਪਣਾ ਦੁਸ਼ਮਣ ਨਾ ਸਮਝੋ, ਆਪਾਂ ਵੀ ਉਹਦਾ ਦੋਸਤ ਆਪਣਾ ਦੋਸਤ ਸਮਝੀਏ ਤੇ ਹੂੰ, ਆਪਾਂ ਆਪਣਾ ਟਾਸਕ ਉਹ ਤੋਂ ਕਰਵਾ ਸਕਦੇ ਹਾਂ। ਹੂੰ। ਨਹੀਂ, ਮੈਂ ਤਾਂ ਬਹੁਤ ਯੂਜ਼ ਕਰਦਾ ਏਆਈ ਯਾਰ। ਬਸ ਆਪਾਂ ਨੂੰ ਇੱਕ ਗੱਲ ਦਾ ਧਿਆਨ ਰੱਖਣਾ ਪੈਣਾ ਕਿ
ਕੋਈ ਵੀ ਪਰਸਨਲ ਇਨਫੋਰਮੇਸ਼ਨ ਹੈ ਉਹ ਚੱਕ ਕੇ ਆਪਾਂ ਸਿੱਧੀ ਨਾ ਪੇਸਟ ਕਰ ਦਈਏ ਉਹਦੇ ਤੇ, ਕਿਉਂਕਿ ਉਹਨਾਂ ਤੋਂ ਚੱਕ ਕੇ ਆਪਣੇ ਸਰਵਰ ਤੇ ਲੈ ਜਾਣੀ। ਸਹੀ ਗੱਲ ਆ। ਮਤਲਬ ਜੇ ਤੁਸੀਂ ਆਪਣੀ ਕੰਪਨੀ ਦਾ ਕੋਡ ਪਾਈ ਜਾਂਦੇ ਹੋ, ਜੇ ਹੁਣ ਤੁਸੀਂ ਸਿਰਾ ਕੋਡਰ ਨੇ ਆਪਣਾ ਕੋਡ ਚੈਟ ਜੀਪੀਟੀ ਤੇ ਪਾਇਆ ਵਾ ਏ, ਹੂੰ ਮੈਂ ਉਹਨੂੰ ਪੁੱਛੂੰਗਾ ਸਿਰਾ ਕੋਡਰ ਦੀ ਇਨਫੋਰਮੇਸ਼ਨ ਚਾਹੀਦੀ ਹੈ ਮੈਨੂੰ, ਉਹਨੇ ਸਾਰੀ ਮੈਨੂੰ ਕੱਢ ਕੇ ਦੇ ਦੇਣੀ। ਨਹੀਂ ਸਹੀ ਗੱਲ ਆ। ਬਿਲਕੁਲ ਬਿਲਕੁਲ ਬਿਲकुल। ਜੇ ਤੁਸੀਂ ਆਪਣਾ ਬੈਂਕ ਅਕਾਊਂਟ ਆਪਣਾ ਪਰਸਨਲ ਕੁਝ ਵੀ ਪਾਇਆ ਵਾ ਏ, ਹਾਂ ਉਹਨੇ ਉਹ ਵੀ ਉਹਨੂੰ ਡਾਟਾ ਹੀ ਸਮਝਣਾ ਨਾ, ਉਹਨੂੰ ਥੋੜੀ ਪਤਾ ਕਿ ਇਹ ਖਾਤਾ ਹੈ ਪਰਸਨਲ, ਉਹਨੇ ਸਾਰਾ ਚੱਕ ਕੇ ਉਹ ਕਰ ਦੇਣਾ। ਉਹ ਤਾਂ ਯਾਰ, ਉਹ ਤਾਂ ਓਬਵੀਅਸਲੀ ਹੈ ਹੀ ਹੈ, ਕਿਉਂਕਿ ਉਹਦਾ ਟ੍ਰੇਨਡ ਹੋ ਰਿਹਾ ਨਾ ਨਾਲ ਨਾਲ ਰੈਗੂਲਰ। ਉਹ ਉਹ ਤਾਂ ਤਾਂ ਜਿਹੜਾ ਤੁਹਾਡਾ ਜਿਹੜਾ ਹਾਂ, ਆਪਾਂ ਡਾਟਾ ਦਈ ਜਾਂਦੇ ਆ ਉਹ ਤਾਂ ਉਹਦੀ ਨੌਲੇਜ 'ਚ ਐਡ ਹੋਈ ਜਾ ਰਿਹਾ। ਹਾਂਜੀ, ਉਹ ਕੋਈ ਹੋਰ ਪੁੱਛੂਗਾ, ਉਹਨੂੰ ਪੁੱਛ ਲੈਣਾ ਉਹਨੇ ਵੀ ਹਾਂ ਦੱਸ ਭਾਈ। ਇਸ ਕਰਕੇ ਹਾਂ, ਪਰਸਨਲ ਇਨਫੋਰਮੇਸ਼ਨ ਭਾਈ ਬਹੁਤ ਵਧੀਆ ਇੰਪੋਰਟੈਂਟ ਪੁਆਇੰਟ ਭਾਜੀ ਨੇ ਦੱਸਿਆ ਕਿ ਜਿਹੜੀ ਪਰਸਨਲ ਇਨਫੋਰਮੇਸ਼ਨ ਆ, ਆਪਣੀ ਬੈਂਕ ਡਿਟੇਲ, ਆਪਣਾ ਫ਼ੋਨ ਨੰਬਰ ਵਗੈਰਾ, ਤੇ ਉਹਦੇ 'ਚ ਇਹੋ ਜਿਹੀਆਂ ਚੀਜ਼ਾਂ ਨਾ ਸ਼ੇਅਰ ਕਰੋ ਵੀ ਜਿਹੜਾ ਤੁਹਾਡਾ ਜੇ ਪਬਲਿਕਲੀ ਹੋ ਜਾਂਦਾ ਤੁਹਾਨੂੰ ਪ੍ਰੋਬਲਮ ਆ ਸਕਦੀ ਆ। ਕੋਡ ਹੂੰ, ਵਗੈਰਾ ਵੀ ਨਾ ਪਾਓ ਬਹੁਤ ਜ਼ਿਆਦਾ ਆਪਣੀ ਕੰਪਨੀ ਦਾ, ਕਿਉਂਕਿ ਸਾਰਾ ਕੋਡ ਪਾ ਦੋਗੇ ਤਾਂ ਚੈਟ ਜੀਪੀਟੀ ਨੇ ਪ੍ਰੋਡਕਟ ਤਿਆਰ ਕਰ ਲੈਣਾ ਤੁਹਾਡੀ ਕੰਪਨੀ ਦਾ ਜਾਂ ਕਿਸੇ ਹੋਰ ਨੇ ਕਾਪੀ ਮਾਰ ਲੈਣੀ ਆ। ਫਿਰ ਤੁਸੀਂ ਕਹੋਗੇ ਹਾਂਜੀ, ਮੈਂ ਤਾਂ ਕਿਤੇ ਲੀਕ ਹੀ ਨਹੀਂ ਕੀਤਾ, ਇਹ ਕੋਡ ਕਿਵੇਂ ਲੀਕ ਹੋ ਗਿਆ, ਕਿਉਂਕਿ ਇਹ ਕੋਡ ਹੀ ਆਪਣਾ ਪ੍ਰੋਡਕਟ ਹੁੰਦਾ ਹੈ ਬੇਸਿਕਲੀ। ਹੂੰ। ਉਹ ਵੈਰੀ ਇੰਪੋਰਟੈਂਟ ਪੁਆਇੰਟ, ਸਹੀ ਗੱਲ ਆ ਭਾਜੀ ਇਹ। ਪਰ ਇਹਦੇ ਲਈ ਆਪਾਂ ਉਹਨਾਂ ਨੇ ਖੁਦ ਕਿਹਾ ਵਾ ਹੁੰਦਾ ਕਿ ਸਾਡਾ ਪੇਡ ਵਰਜ਼ਨ ਲਓ ਤੇ ਅਸੀਂ ਤੁਹਾਡਾ ਡਾਟਾ ਸ਼ੇਅਰ ਨਹੀਂ ਕਰਾਂਗੇ। ਉਹ ਖੁਦ ਹੀ ਉਹ ਇਹ ਕਹਿੰਦੇ ਕਿ ਠੱਪੀ ਹੁੰਦੇ ਆ ਭਾਜੀ ਇਹ ਮੈਟਾ ਵਾਲੀ ਵੀ ਇਹੀ ਕਹਿੰਦੇ ਆ ਮੁੜ ਕੇ ਬਾਅਦ 'ਚ ਹੀ ਪਤਾ ਲੱਗਦਾ ਵੀ ਕਿਹਦਾ ਕੀ ਸ਼ੇਅਰ ਹੋ ਗਿਆ ਹਾਂ, ਆਪਾਂ ਉਹ ਤੋਂ ਆਈਡੀਆ ਲੈ ਲਓ ਕਿ ਅਸੀਂ ਏਦਾਂ ਦਾ ਕੋਡ ਬਣਾਉਣਾ, ਸਾਨੂੰ ਹਾਂ। ਉਹਦਾ ਆਈਡੀਆ ਦੇ ਦੇ। ਉਹਨੂੰ ਤੁਸੀਂ ਆਪਾਂ ਯੂਜ਼ ਯੂਜ਼ ਕਰਦੇ ਕਰ ਹੋ ਭਾਜੀ ਚੈਟ ਜੀਪੀਟੀ ਆਪਦੇ ਕੰਮ ਦੇ ਵਿੱਚ? ਹਾਂਜੀ, ਮੈਂ ਯੂਜ਼ ਕਰਦਾ। ਕਿਵੇਂ ਯੂਜ਼ ਕਰਦੇ ਹੋ? ਜਿਵੇਂ ਮੈਂ ਜਸਟ ਸਿੰਪਲ ਜੇ ਮੈਨੂੰ ਕੋਈ ਟਾਸਕ ਮਿਲਿਆ ਕਿ ਮੈਂ ਨਾ ਇੱਕ ਕਰਾਊਜ਼ਰ ਲਾਣਾ ਹੈ। ਬਰਾਊਜ਼ਰ ਕੀ ਹੁੰਦਾ ਪਹਿਲਾਂ ਤਾਂ ਇਹ ਦੱਸੋ ਸਾਨੂੰ। ਕਰਾਊਜ਼ਰ ਜਿਵੇਂ ਇਹ ਜਦੋਂ ਆਪਾਂ ਮੇਨਲੀ ਵੈਬਸਾਈਟ ਤੇ ਜਾਂਦੇ ਆ ਨਾ, ਹੂੰ 3-4 ਫੋਟੋਆਂ ਰੈਂਡਮਲੀ ਚੱਲਦੀਆਂ ਰਹਿੰਦੀਆਂ ਨੇ। ਅੱਛਾ, ਘੁੰਮਦੇ ਆਉਂਦੇ ਆ। ਹਾਂ, ਹਾਂ, ਉਹਨੂੰ ਤੇ ਕਰਾਊਜ਼ਰ ਕਹਿੰਦੇ ਆ। ਹਾਂਜੀ, ਤੇ ਮੈਂ ਉਹ ਲਾਣਾ ਹੈ ਤੇ ਮੈਂ ਉਹ ਚੈਟ ਜੀਪੀਟੀ ਨੂੰ ਕਹੂੰਗਾ ਵੀ ਮੇਰੇ ਵਾਸਤੇ ਇੱਕ ਐਚਟੀਐਮਐਲ 'ਚ ਕਰਾਊਜ਼ਰ ਕਰਾਊਜ਼ਰ ਬਣਾ ਦੇ। ਲਾ ਕੇ ਦੇ ਦੇ। ਹਾਂ ਤੇ ਉਹ ਤੋਂ ਬਾਅਦ ਮੈਂ ਉਹਨੂੰ ਹੀ ਕਹੂੰਗਾ ਕਿ ਚੈਟ ਜੀਪੀਟੀ ਫੋਟੋਆਂ ਵੀ ਜਨਰੇਟ ਕਰ ਦਿੰਦਾ ਹੈ। ਹਾਂ ਕਰ ਤੇ ਦਿੰਦਾ। ਜਿਵੇਂ ਮੈਂ ਫ੍ਰੀ ਵਾਲਾ ਤਾਂ ਪੰਜ ਹੀ ਕਰਦਾ। ਹਾਂ, ਤੇ ਪੰਜ ਮੈਂ ਹੀ। ਉਹੀ 5 ਫੋਟੋਆਂ ਉਹਦੇ ਜਨਰੇਟ ਕਰਵਾਊਂਗਾ ਜਿੱਦਾਂ ਦੀ ਸਾਈਟ ਹੈ, ਤੇ ਹਾਂ ਉਹੀ ਫੋਟੋਆਂ ਜਾ ਕੇ ਲਾ ਲੂੰਗਾ। ਤੇ ਤੁਸੀਂ ਫ੍ਰੀ ਆਪਣੀ ਵਾਲੇ ਹੀ ਹੋ ਮਤਲਬ ਮੇਰੇ ਵਾਂਗੂ। ਯੂਜ਼ ਕਰੂੰਗਾ। ਹਾਂ। ਹਾਂਜੀ। ਮੈਂ ਕਿਹਾ ਤੁਸੀਂ ਫ੍ਰੀ ਵਾਲੇ ਹੀ ਹੋ ਮੇਰੇ ਵਾਂਗੂ ਫਿਰ। ਹਾਂਜੀ, AI ਠੀਕ। ਕਾਫ਼ੀ ਫ੍ਰੀ ਚੱਲਦੇ ਨੇ ਹਲੇ, ਪੈਸੇ ਕਾਹਨੂੰ ਲਾਣੇ ਆਪਾਂ। ਹਾਂ ਨਾ ਸਹੀ ਗੱਲ ਹੈ। ਪਰ ਇਹ ਜਿਵੇਂ ਹੁਣ ਤੁਸੀਂ ਕਾਪੀਰਾਈਟ ਇਸ਼ੂ ਨਹੀਂ ਆ ਸਕਦਾ ਕੋਈ AI ਜਨਰੇਟਡ ਹੈ ਇਹ? ਹਾਂਜੀ, ਹਾਂ, ਕਾਪੀਰਾਈਟ ਇਸ਼ੂ ਆ ਜਾਂਦਾ। ਜਿਵੇਂ ਹੁਣ ਫੋਟੋਆਂ ਤਾਂ ਮੈਂ ਜਨਰੇਟ ਕਰਾ ਲਈਆਂ, ਹੂੰ ਪਰ ਜਿਹੜਾ ਮੈਂ ਵੈਬਸਾਈਟ ਦੇ ਉੱਤੇ ਆਪਣੀ ਡਿਟੇਲ ਲਿਖਣੀ ਹੈ, ਕੁਛ ਵੀ ਜਿਵੇਂ ਅਬਾਊਟ ਅਸ ਲਿਖਣਾ ਜਾਂ ਕੁਛ ਵੀ, ਉਹ ਮੈਂ ਸਾਰਾ ਚੈਟ ਜੀਪੀਟੀ ਵਾਲਾ ਨਹੀਂ ਵਰਤ ਸਕਦਾ। ਹੂੰ ਉਹ ਮੈਨੂੰ ਉਹ ਤੋਂ ਆਈਡੀਆ ਲੈ ਸਕਦਾ ਮੈਂ ਕਿ ਹਾਂ ਇਦਾਂ ਦੀ ਲਾਈਨ ਲਿਖ ਸਕੀਏ, ਉਹਨੂੰ ਆਪਣੀ ਲੈਂਗੁਏਜ 'ਚ ਬਣਾ ਕੇ ਲਿਖ ਦਿਓ। ਨਹੀਂ ਉਹ ਚੈਟ ਜੀਪੀਟੀ ਵਾਲਾ ਕਿਉਂ ਨਹੀਂ ਲਿਖ ਸਕਦੇ ਤੁਸੀਂ? ਚੈਟ ਜੀਪੀਟੀ ਵਾਲਾ ਚੈਟ ਜੀਪੀਟੀ ਵਾਲਾ ਕਿਉਂ ਹੈ? ਕਿਉਂਕਿ ਚੈਟ ਜੀਪੀਟੀ ਦੀ ਲੜਾਈ ਹੈ ਸਮਝ ਲਓ ਗੂਗਲ ਜਿਮਨੀ ਨਾਲ, ਹਾਂ ਤੇ ਜਿਹੜੀ ਆਪਣੀ ਵੈਬਸਾਈਟ ਹੈ ਹੋਸਟ ਹੋਣੀ ਹੈ ਗੂਗਲ ਤੇ। ਐਟ ਦਾ ਐਂਡ ਸਰਚ ਗੂਗਲ ਤੇ ਹੀ ਕਰਨੀ ਹੈ ਆਪਾਂ। ਓਕੇ ਆਪਾਂ ਵੈਬਸਾਈਟ ਆਪਣੇ ਸਰਵਰ ਤੇ ਹੋਸਟ ਕਰਤੀ, ਪਰ ਆਪਾਂ ਸਰਚ ਤਾਂ ਗੂਗਲ ਤੇ ਹੀ ਕਰਾਂਗੇ ਨਾ। ਓਕੇ ਗੂਗਲ ਹੀ ਚੱਲਦਾ ਹੈ, ਸਰਚ ਇੰਜਨ ਤਾਂ ਗੂਗਲ ਹੀ ਹੈ। ਤਾਂ ਹੂੰ ਗੂਗਲ ਚੈੱਕ ਕਰਦਾ ਹੈ ਕਿ ਤੁਹਾਡੀ ਵੈਬਸਾਈਟ ਤੇ ਕਿਸੇ ਹੋਰ AI ਦਾ ਟੂਲ ਕੋਡ ਨਾ ਹੋਵੇ ਸਪੈਸ਼ਲ। ਨਹੀਂ ਪਰ ਉਹ ਕਿਵੇਂ ਡਿਟੈਕਟ ਕਰਨਗੇ ਵੀ ਇਹ ਚੈਟ ਜੀਪੀਟੀ ਨੇ ਜਨਰੇਟ ਕੀਤਾ ਜਾਂ ਬੰਦੇ ਨੇ ਲਿਖਿਆ? ਨਹੀਂ, ਉਹ ਕਰ ਲੈਂਦੇ ਨੇ, ਉਹ ਕਰ ਲੈਂਦੇ ਨੇ। ਉਹਨਾਂ ਕੋਲ ਅੱਛਾ ਆਪਣਾ, ਕਿਉਂਕਿ ਉਹਨਾਂ ਦੀ ਤਾਂ ਆਪਣੀ AI ਹੈ ਨਾ, ਉਹਨਾਂ ਨੂੰ ਪਤਾ AI 'ਚ ਕੀ ਹੁੰਦਾ ਹੋਣਾ ਕੀ ਨਹੀਂ। ਉਹ ਕਰ ਲੈਂਦੇ ਨੇ, ਉਹ ਡਿਟੈਕਟ ਕਰਕੇ ਤੁਹਾਡੀ ਸਾਈਟ ਨੂੰ ਤੁਹਾਡੀ ਸਾਈਟ ਦੀ ਪਹਿਲੀ ਤਾਂ ਰੈਂਕਿੰਗ ਨਹੀਂ ਆਣੀ। ਹੂੰ ਜਦੋਂ ਆਪਣਾ ਹੀ ਡਿਵੈਲਪਰ ਤਾਂ ਆਪਾਂ ਕਹਿ ਦਿੰਦੇ ਨਾ ਕੋਡ ਕਰਤੇ ਆ ਚਲੋ ਤੁਹਾਡੀ ਹੂੰ ਹਾਂ, ਹੂੰ ਸਾਡਾ ਕੰਮ ਖਤਮ। ਹੂੰ ਪਰ ਉਹਦੇ ਬਾਅਦ ਤਾਂ ਵੈਬਸਾਈਟ ਦੀ ਆਪਾਂ ਰੈਂਕਿੰਗ ਵੀ ਦਿਵਾਉਣੀ ਹੁੰਦੀ ਹੈ ਨਾ, SEO ਵਗੈਰਾ। ਹਾਂਜੀ ਵੀ ਹਾਂਜੀ ਬਿਲਕੁਲ ਬਿਲਕੁਲ। ਹਾਂਜੀ, ਆ ਤੇ ਮੈਂ ਨਵੀਂ ਚੀਜ਼ ਸੁਣੀ ਯਾਰ ਵੀ ਇਹ ਤੁਸੀਂ ਯੂਜ਼ ਨਹੀਂ ਕਰ ਸਕਦੇ ਕਾਪੀਰਾਈਟ ਇਸ਼ੂ ਆਇਆ ਕਦੇ ਤੁਹਾਨੂੰ ਵੀ AI ਜਨਰੇਟਡ ਲਿਖਿਆ ਹੈ ਤੁਸੀਂ ਕੁਝ? ਹਾਂਜੀ, ਆ ਜਾਂਦਾ। ਉਹ SEO ਤੇ ਰੈਂਕ ਹੀ ਨਹੀਂ ਹੋਣੀ ਵੈਬਸਾਈਟ ਦਾ ਫਾਇਦਾ ਕੀ ਹੈ? ਅੱਛਾ SEO ਤੇ ਹਾਂ, ਗੂਗਲ ਨੇ ਉਹਨੂੰ ਰੈਂਕਿੰਗ ਹੀ ਨਹੀਂ ਆਉਣ ਦੇਣੀ। ਤੇ ਜੇ ਗੂਗਲ ਨੂੰ ਜ਼ਿਆਦਾ ਲੱਗਿਆ ਕਿ ਇਹ ਜ਼ਿਆਦਾ ਹੀ ਘਪਲਾ ਕਰੀ ਜਾਂਦੇ ਨੇ, ਆਪਣਾ ਕੁਝ ਵੀ ਨਹੀਂ ਹੈਗਾ, ਜ਼ਿਆਦਾ ਹੀ ਕਾਪੀ ਨੇ, ਹੂੰ ਤੁਸੀਂ ਗੂਗਲ ਤੇ ਐਡ ਚਲਾਓਗੇ, ਉਹਨੇ ਐਡ ਬੰਦ ਕਰ ਦੇਣੀ। ਅੱਛਾ ਹਾਂਜੀ, ਜੇ ਤੁਸੀਂ ਗੂਗਲ ਤੇ ਐਡ ਚਲਾਓਗੇ ਨਾ, ਤੇ ਓਕੇ ਤੁਹਾਡਾ ਮਤਲਬ ਜਿਵੇਂ ਪੂਰਾ ਆਪਾਂ 100% ਇਹ ਚੈਟ ਜੀਪੀਟੀ ਤੋਂ ਚੀਜ਼ਾਂ ਕਾਪੀ ਕਰਕੇ ਯੂਜ਼ ਨਹੀਂ ਕਰ ਸਕਦੇ ਤਾਂ? ਹਾਂਜੀ, ਇਹਦੇ ਲਈ ਵਰਡ ਯੂਜ਼ ਕਰਦੇ ਨੇ ਪਲੈਗਰਿਜ਼ਮ। ਪਲੈਗਰਿਜ਼ਮ ਤਾਂ ਮੈਂ ਸਮਝ ਗਿਆ ਹਾਂ। ਹਾਂਜੀ, ਮਤਲਬ SEO ਕਿਸੇ ਦਾ ਤੁਸੀਂ ਕਾਪੀ ਚੈੱਕ ਕਰ, ਜੇ ਤੁਸੀਂ ਪੁਰਾਣਾ ਕਿਸੇ ਦਾ ਲਿਖਿਆ ਮਟੀਰੀਅਲ ਯੂਜ਼ ਕਰ ਲੈਂਦੇ ਹੋ ਉਹਨੂੰ ਪਲੈਗਰਿਜ਼ਮ ਕਹਿੰਦੇ ਆ।
ਜਿਹੜੇ ਐਸਈਓ ਦਾ ਕੰਮ ਕਰਦੇ ਨੇ ਨਾ, ਉਹਨਾਂ ਨੂੰ ਤਾਂ ਜ਼ਿਆਦਾ ਆਈਡੀਆ ਹੋਊਗਾ ਵੀ ਉਹ ਓਕੇ ਪਲੈਗਰਿਜ਼ਮ 'ਚ ਆ ਜਾਂਦਾ ਹੈ ਤੇ ਫਿਰ ਉਹ ਵੈਬਸਾਈਟ ਚੱਲਦੀ ਨਹੀਂ ਹੈਗੀ, ਉਹ ਗੂਗਲ ਤੇ ਰੈਂਕਿੰਗ ਨਹੀਂ ਆਣੀ ਉਹਦੀ, ਤੇ ਬੈਨ ਅੱਛਾ ਵੀ ਕਰ ਸਕਦੇ ਹੋ ਤੁਹਾਡੀ ਸਾਈਟ। ਓਕੇ ਇਹ ਤਾਂ ਬਹੁਤ ਵਧੀਆ ਤੁਸੀਂ ਗੱਲ ਦੱਸੀ ਯਾਰ, ਮੈਨੂੰ ਨਹੀਂ ਪਤਾ ਸੀ ਇਹ ਚੀਜ਼ ਵੀ ਇਦਾਂ ਵੀ ਇਹ ਡਿਟੈਕਟ ਕਰ ਸਕਦੇ ਆ, ਇੰਨੀ ਕੈਪੇਬਿਲਿਟੀ ਹੈਗੀ ਆ ਇਹਨਾਂ ਕੋਲ ਵੀ ਏਆਈ ਦੁਆਰਾ ਲਿਖਿਆ ਕਿ ਬੰਦੇ ਨੇ ਲਿਖਿਆ। ਹਾਂਜੀ, ਇਹ ਡਿਟੈਕਟ ਕਰ ਲੈਂਦੇ ਨੇ। ਇਹ ਇਮੇਜਸ ਵੀ ਜਨਰੇਟ ਕਰੀਏ ਕਰ ਸਕਦੇ ਨੇ। ਇਮੇਜਸ ਤੇ ਮੈਂ ਕਾਫ਼ੀ ਸਾਈਟਸ ਤੇ ਆਪਣੀਆਂ ਇਮੇਜਸ ਏਦਾਂ ਹੀ ਜਨਰੇਟ ਕਰਕੇ ਪਾਈਆਂ। ਹੂੰ ਫਿਲਹਾਲ ਆਇਆ ਹੈ ਨਹੀਂ, ਹਾਂ ਪਰ ਹੋ ਸਕਦਾ ਆਉਣ ਵਾਲੇ ਟਾਈਮ 'ਚ ਕੁਛ ਇਸ ਤੇ ਵੀ ਉਹ ਸਟ੍ਰਿਕਟ ਐਕਸ਼ਨ ਲੈ ਸਕਦੇ ਨੇ। ਓਕੇ ਹੁਣ ਤੁਸੀਂ ਨਾ ਇਹਦੇ ਜਿਵੇਂ ਦੱਸਿਆ ਵੀ ਤੁਸੀਂ ਕੀਵਰਡ ਯੂਜ਼ ਕਰਿਆ ਸੀ ਜਿਹੜਾ ਫੋਟੋਆਂ ਘੁੰਮਦੀਆਂ ਨੇ, ਹੂੰ, ਕੀਵਰਡ ਕਰਾਊਜ਼ਲ। ਕਰਾਊਜ਼ਲ, ਹਾਂ ਹੁਣ ਜਿਵੇਂ ਹੁਣ ਏਆਈ ਤੋਂ ਡਰੀ ਜਾਂਦੇ ਲੋਕ, ਹੁਣ ਮੇਰੇ ਵਰਗੇ ਨੂੰ ਤਾਂ ਇਹੀ ਪਤਾ ਹੋਊਗਾ ਵੀ ਕਰਾਊਜ਼ਲ ਸਰਚ ਕਰਨਾ ਹੈ ਉਹ ਲਿਖੀ ਜਾਊਗਾ ਆਈ ਵਾਂਟ ਟੂ ਰੋਟੇਟ ਦ ਇਮੇਜ, ਉਹ ਕੁਝ ਹੋਰ ਕੱਢ ਕੇ ਦੇਈ ਜਾਣਾ, ਤਾਂ ਉਸ ਸੌਫਟਵੇਅਰ ਇੰਜੀਨੀਅਰਾਂ ਦੀ ਲੋੜ ਉੱਥੇ ਹੀ ਪੈਣੀ ਹੈ ਨਾ ਹਾਂ। ਸਰਚ ਕਰਨ ਵਾਸਤੇ, ਜਿਹਨੂੰ ਇਹ ਹੂੰ, ਹੂੰ, ਟਰਮਸ ਪਤਾ ਹੋਣਗੀਆਂ। ਹੁਣ ਜੇ ਮੈਂ ਲਿਖਾਊਂਗਾ ਬਈ ਮੈਨੂੰ ਵੀ ਪੋਲੀਮੋਰਫਿਜ਼ਮ ਚਾਹੀਦੀ ਆ ਭਾਈ, ਮੈਨੂੰ ਹੂੰ, ਓਵਰਰਾਈਡਿੰਗ ਚਾਹੀਦੀ ਆ ਫੰਕਸ਼ਨਸ ਦੀ, ਇਹ ਹੂੰ, ਵਰਡਸ ਹੂੰ। ਤਾਂ ਮੈਨੂੰ ਪਤਾ ਹੋਣੇ ਚਾਹੀਦੇ ਆ ਨਾ, ਹਾਂਜੀ, ਹਾਂ। ਪ੍ਰੋਮਪਟ ਤਾਂ ਬਣਾਉਣੇ ਚਾਹੀਦੇ ਆ ਕਿ ਮੈਂ ਬਈ ਉਹ ਫੰਕਸ਼ਨ ਬਣਾਉਣਾ ਜਿਹਦਾ ਸਿਗਨੇਚਰ ਇਦਾਂ ਦਾ ਹੋਵੇ, ਪੈਰਾਮੀਟਰ ਲਵੇ। ਆ ਚੀਜ਼ਾਂ ਕਿਹਨੂੰ ਪਤਾ ਹੋਣਗੀਆਂ, ਉਹਨੂੰ ਹੀ ਪਤਾ ਹੋਊਗਾ ਜਿਹਨੇ ਆਲਰੇਡੀ ਕੋਡਿੰਗ ਕੀਤੀ ਹੋਈ ਆ। ਨਹੀਂ, ਹੁਣ ਨਹੀਂ ਜਦੋਂ ਏਦਾਂ ਦੀ ਹਾਂਜੀ। ਇਹ ਨਾ ਟਾਈਮ ਟੂ ਟਾਈਮ ਚੀਜ਼ਾਂ ਚੇਂਜ ਹੁੰਦੀਆਂ ਰਹਿੰਦੀਆਂ। ਹੂੰ ਜਿਵੇਂ ਆਪਾਂ ਨੂੰ ਆਪਣੀ ਸਕਿੱਲਸ ਅਪਡੇਟ ਕਰਨੀਆਂ ਪੈਂਦੀਆਂ ਨੇ ਸਮੇਂ ਦੇ ਅਕੋਰਡਿੰਗ। ਹੂੰ ਅੱਜ ਦਾ ਸਮਾਂ ਹੈ ਜੇ ਠੀਕ ਹੈ, ਜੇ ਕੋਡ ਏਆਈ ਲਿਖਣ ਲੱਗ ਗਿਆ, ਹੂੰ ਪਰ ਏਆਈ ਖੁਦ ਡਾਟਾ ਸਟਰਕਚਰ ਡਾਟਾ ਐਨਾਲਿਟਿਕਸ ਤਾਂ ਖੁਦ ਨਹੀਂ ਨਾ ਕਰ ਲੂਗਾ। ਹੂੰ ਇਹ ਏਆਈ ਬਣਾਉਣੇ ਵਾਸਤੇ, ਉਹਦੀ ਐਲਗੋਰਿਥਮਸ ਨੂੰ ਠੀਕ ਚੱਲਣ ਵਾਸਤੇ ਉਹ ਵੀ ਤਾਂ ਡਿਵੈਲਪਰਸ ਹੀ ਹੈ ਨਾ, ਬਸ ਉਹਨਾਂ ਦੇ ਨਾਮ ਬਦਲ ਗਏ। ਉਹ ਡਾਟਾ ਭਾਜੀ ਐਨਾਲਿਟਿਕਸ। ਮਤਲਬ ਬਹੁਤ ਚੀਜ਼ਾਂ ਯਾਰ, ਸਾਰੀ ਚੀਜ਼ਾਂ ਨਹੀਂ ਆਪਾਂ ਏਆਈ ਤੋਂ ਕਰਾ ਸਕਦੇ। ਹੁਣ ਜਿਵੇਂ ਅਸੀਂ ਪ੍ਰੋਡਕਟ ਤੇ ਕੰਮ ਕਰਦੇ ਹਾਂ, ਹਾਂਜੀ, ਪਹਿਲੀ ਹਾਂ। ਗੱਲ ਤਾਂ ਹੁਣ ਸਾਰਾ ਕੋਡ ਚੱਕ ਕੇ ਉਹਨੂੰ ਪਾ ਨਹੀਂ ਸਕਦੇ ਆਪਾਂ ਚੈਟ ਜੀਪੀਟੀ 'ਚ ਵੀ ਭਾਈ ਅਸੀਂ ਹੁਣ ਇਹਦੇ 'ਚ ਇਹ ਫੀਚਰ ਪਾਣਾ, ਤੂੰ ਬਣਾ ਕੇ ਦੇ ਦੇ, ਜਾਂ ਤਾਂ ਹੂੰ। ਇੰਨੇ ਹੀ ਤੁਸੀਂ ਦਲੇਰ ਬਣ ਜਾਓ ਵੀ ਚੱਕੋ ਕੋਡ ਤੇ ਉਹਦੇ 'ਚ ਪਾ ਦਿਓ, ਹਨਾ ਮਤਲਬ ਜਿਵੇਂ ਤੁਸੀਂ ਕਹਿ ਰਹੇ ਹੋ ਪੇਡ ਵਰਜਨ 'ਚ ਕਰ ਸਕਦੇ ਹੋਵਾਂਗੇ, ਪਰ ਹਾਂਜੀ, ਮੈਨੂੰ ਨਹੀਂ ਲੱਗਦਾ ਹਾਂਜੀ। ਫਿਰ ਵੀ ਲੋਕਾਂ ਦਾ ਇੰਨਾ ਜਿਗਰਾ ਬਣੂਗਾ ਵੀ ਪੇਡ ਵਰਜਨ 'ਚ ਵੀ ਉਹ ਆਪਦਾ ਪੂਰੇ ਦਾ ਪੂਰਾ ਕੋਡ ਚੱਕ ਹੀ ਪਾ ਦੇਣਗੇ ਉਹਦੇ 'ਚ। ਰਿਸਕ ਤਾਂ ਮਤਲਬ ਹੈ ਹੀ ਹੈ ਜੀ, ਉਹ ਤਾਂ ਡਰ ਉਹ ਤਾਂ ਹੈ ਹੀ ਟੋਟਲੀ ਹੈ। ਰਿਸਕ ਆ ਭਾਜੀ ਤੁਹਾਡਾ, ਸਾਰੀ ਸਾਡੀ ਤੁਹਾਡੀ ਕੰਪਨੀ ਉਸ ਕੋਡ ਤੇ ਬੇਸਡ ਆ ਨਾ, ਆਪਣੇ ਕੋਲ ਕੋਡ ਹੀ ਆ, ਹੋਰ ਆਪਣੇ ਕੋਲ ਕਿਹੜਾ ਫੈਕਟਰੀਆਂ ਲੱਗੀਆਂ ਹੋਈਆਂ ਵੀ ਹੂੰ, ਫੈਕਟਰੀ ਹੋਊਗੀ, ਕੋਡ ਹੀ ਆ ਆਪਣਾ ਸਾਰਾ ਕੁਝ, ਹਨਾ। ਤੇ ਸੈਕੰਡਲੀ ਕੋਈ ਨਵੀਂ ਫੀਚਰ ਆ, ਹੁਣ ਜਿਵੇਂ ਸਾਡੇ ਚ ਸਾਡੀ ਜਿਹੜੀ ਫੀਲਡ ਆ, ਮੈਂ ਈਡੀਏ ਡੋਮੇਨ ਚ ਆ ਬੇਸਿਕਲੀ, ਠੀਕ ਹੈ ਇਲੈਕਟ੍ਰੋਨਿਕਸ ਜੀ। ਡਿਜ਼ਾਈਨ ਆਟੋਮੇਸ਼ਨ ਅਸੀਂ ਚਲੋ ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ ਕੀ ਕਾਹਦੇ ਕੰਮ ਕਰਦੇ ਹਾਂ ਅਸੀਂ। ਸਾਡਾ ਠੀਕ ਹੈ। ਜ਼ਿਆਦਾਤਰ ਈਡੀਏ ਦੇ ਮਤਲਬ ਆਰ&ਡੀ ਚੱਲਦੀ ਹੈ ਬੇਸਿਕਲੀ, ਹੂੰ, ਹੂੰ, ਕਿ ਇੱਥੋਂ ਓਪਟੀਮਾਈਜ਼ ਕਰ ਲਈਏ, ਇੱਥੋਂ ਓਪਟੀਮਾਈਜ਼ ਕਰ ਲਈਏ, ਉਹ ਹੂੰ, ਚੀਜ਼ਾਂ ਹੂੰ, ਨਹੀਂ ਕਰ ਹੂੰ। ਪਾਉਂਦਾ ਚੈਟ ਜੀਪੀਟੀ, ਤੇ ਮੈਨੂੰ ਨਹੀਂ ਲੱਗਦਾ ਵੀ ਹੋ ਸਕਦਾ ਨਹੀਂ, ਆਉਣ ਵਾਲੇ ਅਸੀਂ ਟਾਈਮ ਦੇ ਵਿੱਚ ਕਰ ਲਵੇ। ਤਾਂ ਇੰਨਾ ਕੈਪੇਬਲ ਹੈ ਨਹੀਂ ਚੈਟ ਜੀਪੀਟੀ ਕਿ ਹਾਂ ਤੁਹਾਡੇ ਸਾਰੇ ਸੋਲੂਸ਼ਨ ਦੇ ਦੇਵੇ। ਹਾਂ ਉਹ ਬਟ ਤਾਂ ਹਾਂ ਉਹ ਹੈਲਪ ਬਹੁਤ ਕਰਦਾ, ਜਿਵੇਂ ਤੁਸੀਂ ਦੱਸਿਆ ਐਜ਼ ਹੂੰ, ਅਸਿਸਟੈਂਟ, ਜਿਵੇਂ ਹੁਣ ਮੈਂ ਟੈਸਟ ਹੂੰ, ਕੇਸ ਬਣਵਾਉਣੇ ਹੁੰਦੇ ਆ ਉਹ ਤੋਂ, ਹਾਂਜੀ। ਉਹ ਮਤਲਬ ਟਿਕਲ ਯੂਜ਼ ਕਰਦੇ ਹਾਂ ਅਸੀਂ ਬੇਸਿਕਲੀ, ਟੂਲ ਕਮਾਂਡ ਲੈਂਗੁਏਜ, ਉਹਦੇ 'ਚ ਕੋਈ ਸਕ੍ਰਿਪਟ ਲਿਖਾਣੀ ਆ, ਸਕ੍ਰਿਪਟਾਂ ਹੂੰ, ਹੂੰ, ਵਾਸਤੇ ਮੈਂ ਨੇਰੀ ਲਿਆ ਦੇਣਾ ਚੈਟ ਜੀਪੀਟੀ ਯੂਜ਼ ਕਰਦਾ, ਸਾਰੀ ਪਾਈਥਨ ਸਕ੍ਰਿਪਟ ਲਗਾਣੀ ਹੈ ਕੋਈ, ਉਹ ਤੇ ਸਾਰਾ ਕੁਝ ਜਿਵੇਂ ਵਧੀਆ ਹੈਲਪ ਕਰ ਹੂੰ, ਦਿੰਦਾ ਉਹ ਜੀ, ਆਟੋਮੇਸ਼ਨ ਵਾਸਤੇ। ਜਿਵੇਂ ਗਿਟਹਬ ਹੈ ਨਾ, ਗਿਟਹਬ ਵੀ ਆਪਣਾ ਏਆਈ ਲੈ ਕੇ ਆ ਗਿਆ। ਹੂੰ ਮੇਰੇ ਹਿਸਾਬ ਨਾਲ ਕਿ ਸ਼ਾਇਦ ਡਿਵੈਲਪਰਸ ਦੇ ਲਈ ਉਹ ਜ਼ਿਆਦਾ ਵਧੀਆ ਹੋਊਗਾ, ਕਿਉਂਕਿ ਗਿਟਹਬ ਤੇ ਹੀ ਸਾਰਾ ਕੋਡ ਪਿਆ ਆਪਣਾ। ਹਾਂ 90% ਡਿਵੈਲਪਰਸ ਆਪਣਾ ਕੋਡ ਗਿਟਹਬ ਅੱਛਾ ਤੇ ਰੱਖ ਗਿਟਹਬ ਏਆਈ ਲੈ ਕੇ ਆ ਗਿਆ। ਆਪਣਾ ਏਆਈ ਲੈ ਕੇ ਆ ਯਾਰ ਗਿਆ। ਮੈਂ ਕੱਲ ਹੀ ਨਾ ਮੇਰੇ ਦੋਸਤ ਨਾਲ ਗੱਲ ਕਰ ਰਿਹਾ ਸੀ, ਅਸੀਂ ਕੋਡ ਰਿਵਿਊ ਕਰੀ ਜਾਂਦੇ ਸੀ ਗਿਟਹਬ ਤੇ, ਹਾਂਜੀ। ਤੇ ਮੈਂ ਕਿਹਾ ਯਾਰ ਇਹ ਸਾਰੇ ਪਾਸੇ ਆਈ ਵੀ ਹੁਣ ਕਈ ਵਾਰ ਦੇਖਣਾ ਪੈਂਦਾ ਇਧਰ ਕਾਪੀ ਪੇਸਟ ਕਰਕੇ ਵੀ ਯਾਰ ਕੀ ਚ ਹੂੰ, ਗਲਤੀ ਹੋ ਸਕਦੀ ਹੈ। ਮੈਂ ਕਿਹਾ ਯਾਰ ਇਹਨਾਂ ਨੂੰ ਇੱਥੇ ਇਹਦੇ ਚ ਹੀ ਪਾ ਦੇਣੀ ਚਾਹੀਦੀ ਹੈ ਵੀ ਆਪ ਹੀ ਦੱਸ ਦਵੇ ਵੀ ਯਾਰ ਤੁਸੀਂ ਆਹ ਕੋਡ ਨੂੰ ਇਦਾਂ ਆਪਟੀਮਾਈਜ਼ ਕਰ ਸਕਦੇ ਹੋ, ਆਹ ਕੋਡ ਹਾਂਜੀ। ਨੂੰ ਇਦਾਂ ਆਪਟੀਮਾਈਜ਼ ਕਰ ਸਕਦੇ ਹੋ, ਪਰ ਯਾਰ ਇਹ ਦਿੱਕਤ ਹੋਊਗੀ ਜੇ ਉਹ ਏਆਈ ਲੈ ਕੇ ਆ ਗਿਆ ਨਾ, ਹੁਣ ਇੱਥੇ ਬਹੁਤ ਪ੍ਰਾਈਵੇਸੀ ਇਸ਼ੂ ਬਹੁਤ ਹੋ ਜਾਣਗੇ। ਹਾਂਜੀ, ਮੈਨੂੰ ਤਾਂ ਇਹ ਡਰ ਹੈ ਕਿ ਕਿਸੇ ਦੀ ਹਾਂ ਵੈਬਸਾਈਟ ਚੱਕ ਕੇ ਉਹਨੇ ਆਪਾਂ ਨੂੰ ਚਿਪਕਾ ਦੇ ਕਰਨੀ। ਮਤਲਬ ਉਹ ਫਿਰ ਰੀਡ ਕਰ ਹੀ ਰਿਹਾ ਜੇ ਉੱਥੇ ਏਆਈ ਲਾਤੀ ਉਹਨਾਂ ਨੇ, ਹਾਂਜੀ, ਮਸ਼ੀਨ ਲਰਨਿੰਗ ਲਾਤੀ ਉਹਨਾਂ ਨੇ, ਤਾਂ ਸਾਰਾ ਕੋਡ ਤੁਹਾਡਾ ਪੜ੍ਹ ਹੀ ਰਿਹਾ ਆਲਰੇਡੀ। ਹਾਂਜੀ, ਉਹ ਪੁੱਛਿਆ ਕਰਨਗੇ ਵੀ ਭਾਈ ਤੁਸੀਂ ਆਪਦੀ ਇਹਨੂੰ ਟ੍ਰੇਨ ਕਰਨਾ ਚਾਹੋਗੇ ਹਾਂ, ਸਾਡੇ ਏਆਈ ਨੂੰ ਆਪਣੇ ਕੋਡ ਨਾਲ ਕਿ ਨਹੀਂ, ਹਨਾ। ਹਾਂਜੀ, ਇਹ ਹੁਣ ਆ YouTube ਜਾਊਗਾ। ਤੇ ਆ ਗਿਆ ਯਾਰ, ਉਹ ਛੱਡੋ, YouTube ਮੈਂ ਪਾਉਣਾ ਇਹਦੇ ਤੇ ਆ ਗਿਆ, ਕਹਿੰਦੇ ਤੁਸੀਂ ਆਪਣੀਆਂ ਵੀਡੀਓਜ਼ ਸਾਡੇ ਏਆਈ ਨੂੰ ਦੇਣਾ ਚਾਹੋਗੇ ਕਿ ਨਹੀਂ, ਮੈਂ ਕਿਹਾ ਨਾ ਭਾਈ ਮੈਂ ਨਹੀਂ ਮੈਂ ਨਹੀਂ ਦੇਣਾ ਚਾਹੂੰਗਾ। ਮੈਨੂੰ ਵੀ ਆਪਸ਼ਨ ਆਇਆ, ਮੈਂ ਵੀ ਹਾਂ ਡਿਸਮਿਸ ਕਰਤਾ, ਮੈਂ ਕਿਹਾ ਨਹੀਂ। ਹਾਂ ਮੈਂ ਕਿਹਾ ਨਹੀਂ, ਫਿਲਹਾਲ ਤਾਂ ਲੋੜ ਨਹੀਂ ਹੈ, ਕੋਈ ਗੱਲ ਨਹੀਂ। ਇਹ ਸਾਡਾ ਕਿਤੇ ਕੱਲ ਨੂੰ ਪਤਾ ਕਿ ਸਾਡੇ ਚਿਹਰੇ ਚੂਰੇ ਬਣਾ ਕੇ ਸਿਰਾ ਕੋਟਰ ਬਣਿਆ ਬੈਠਾ ਕੋਈ ਹੋਰ। ਵੈਸੇ ਤਾਂ ਉਹ ਵੈਸੇ ਹੀ ਪੋਸੀਬਲ ਹੈ, ਅੱਜ ਕੱਲ ਤਾਂ ਹਾਂ, ਤੁਸੀਂ ਦੇਖ ਰਹੇ ਹੋ ਏਆਈ ਵੀਡੀਓਜ਼ ਕਿੰਨਾ ਕੀ ਕੁਛ ਕਰੀ ਜਾਂਦੇ ਆ ਯਾਰ। ਬਹੁਤ ਕੁਝ ਕਰੀ ਜਾਂਦੇ ਜੀ। ਡਰ ਵੀ ਲੱਗਦਾ ਯਾਰ ਇਹ ਚੀਜ਼ਾਂ ਤੋਂ, ਮਤਲਬ ਕੰਟਰੋਲ ਨਹੀਂ ਨਾ ਹੈਗਾ, ਕਿਸੇ ਸਰਕਾਰ ਦਾ ਕੰਟਰੋਲ ਨਹੀਂ, ਕੋਈ ਕੁਝ ਕੰਟਰੋਲ ਨਹੀਂ ਨਾ ਚੀਜ਼ਾਂ ਤੇ ਯਾਰ, ਤਾਂ ਨਹੀਂ, ਜਿਵੇਂ ਨਾ ਸਭ ਤੋਂ ਵਧੀਆ ਕੰਟਰੋਲ ਇਹੀ ਹੈ ਕਿ ਏਦਾਂ ਦੀ ਕੋਈ ਵੀ ਚੀਜ਼ ਇੰਟਰਨੈਟ ਤੇ ਕਿਤੇ ਵੀ ਅਪਲੋਡ ਨਾ ਕਰੋ ਜਿਹੜੀ ਤੁਹਾਨੂੰ ਲੱਗਦਾ ਵੀ ਮਿਸਯੂਜ਼ ਹੋ ਜੇ। ਹਾਂ ਇਹਦਾ ਨਹੀਂ ਬਚਣ ਦਾ ਇੱਕੇ ਤਰੀਕਾ ਹੈ। ਭਾਜੀ, ਹੁਣ ਆਪਾਂ ਇਹੋ ਜਿਹੀ ਤਾਂ ਕੋਈ ਆਪਣੀ ਫੋਟੋ, ਫੋਰ ਐਗਜ਼ਾਮਪਲ ਆਪਣੀ ਫੋਟੋ ਹੈ, ਆਪਣੀ ਫੋਟੋ ਤੁਸੀਂ ਕਿੱਥੇ ਰੋਕ ਲਓਗੇ ਇੰਟਰਨੈਟ ਤੋਂ ਪਾਉਣ ਤੋਂ ਬਿਨਾਂ? ਫੇਸਬੁੱਕ ਤੇ ਤੁਹਾਡੀ ਫੋਟੋ ਹੈ, ਲਿੰਕਡਇਨ ਤੇ ਤੁਹਾਡੀ ਫੋਟੋ ਹੈ,
ਤੁਸੀਂ ਆਲਰੇਡੀ ਇੰਟਰਨੈਟ ਤੇ ਮੈਂ ਕਹਿੰਦਾ ਕੋਈ ਵੀ ਨਹੀਂ ਹੋਊਗਾ ਜਿਹਦਾ ਚਿਹਰਾ ਇੰਟਰਨੈਟ ਤੇ ਨਹੀਂ ਹੋਊਗਾ ਅੱਜ ਦੀ ਡੇਟ 'ਚ। ਹਰ ਤੇ ਇੱਕ ਦਾ ਚਿਹਰਾ ਇੰਟਰਨੈਟ ਤੇ ਪਿਆ। ਜਿਹਦਾ ਚਿਹਰਾ ਉਹਦਾ ਨਹੀਂ ਹੈਗਾ ਹਾਂ ਨਾ ਇੰਟਰਨੈਟ ਤੇ, ਹਾਂ ਉਹਦੀ ਵੀ ਉਹ ਸਾਰੀ ਇਨਫੋਰਮੇਸ਼ਨ ਲਈ ਬੈਠੇ ਨੇ ਹਾਂ AI ਲਈ ਵਾਲੇ। ਬੈਠੇ ਨੇ। ਆਧਾਰ ਕਿਉਂ? ਤੁਸੀਂ ਆਧਾਰ 'ਚ ਸਾਰੇ ਆਪਦੇ ਬਾਇਓਮੈਟ੍ਰਿਕ ਅੰਗੂਠੇ ਲਾ ਰੱਖਿਆ, ਉਹ ਡਾਟਾ ਪਹਿਲਾਂ ਲੀਕ ਹੋ ਚੁੱਕਿਆ ਕਿੰਨੀ ਦੇਰ। ਤੁਸੀਂ ਕਹਿੰਦੇ ਹੋ ਸਾਡਾ ਅੰਗੂਠਾ ਸਾਡੀ ਪਹਿਚਾਣ ਹੈ, ਉਹ ਭਾਈ ਪਹਿਚਾਣ ਤਾਂ ਲੈ ਚੁੱਕੇ ਲੋਕ। ਪਤਾ ਨਹੀਂ ਕੌਣ ਕੌਣ ਕਿਹਦੇ ਕੋਲ ਪਹੁੰਚੀ ਪਈ ਆ ਉਹ ਤੁਹਾਡੀ ਪਹਿਚਾਣ। ਸੇਵ ਕੁਛ ਨਹੀਂ ਹੈਗਾ, ਇਹ ਤਾਂ ਰੱਬ ਦੇ ਸਹਾਰੇ ਹੀ ਹੈ ਕੰਮ। ਤੇ ਭਾਜੀ ਆਪਣੇ ਪੰਜਾਬੀ ਯਾਰ ਆਈਟੀ 'ਚ ਇੰਨਾ ਕਿਉਂ ਨਹੀਂ ਆਉਂਦੇ, ਕੀ ਚੱਕਰ ਹੈ? ਐਨੀ ਅਵੇਅਰਨੈਸ ਕੀ? ਦੇਖੋ, ਜਿਵੇਂ ਮੈਂ ਆਪਣੀ ਗੱਲ ਕਰਾਂ, ਜਿਵੇਂ ਮੈਂ ਵੀ +2 ਤੋਂ ਬਾਅਦ ਆਈਲੈਟਸ ਕਰੀ ਸੀ, ਹਾਂ ਏਦਾਂ ਹੀ ਆਪਣੇ ਆਈਲੈਟਸ ਵਾਲਾ ਕਰੇਜ਼ ਸਭ ਤੋਂ ਜ਼ਿਆਦਾ ਹੈ। ਨਹੀਂ ਹੁਣ ਤਾਂ ਘਟਣਾ ਚਾਹੀਦਾ ਯਾਰ, ਹੁਣ ਤਾਂ ਉੱਧਰ ਵੀ ਬਹੁਤ ਮਾਰ ਪੈ ਰਹੀ ਹੈ ਕੈਨੇਡਾ ਵਾਲੇ ਪਾਸੇ ਵੀ। ਹੁਣ ਤਾਂ ਕੰਮ ਦੇਖੋ, ਵੀਡੀਓਜ਼ ਆਉਂਦੀਆਂ ਰਹਿੰਦੀਆਂ, ਆਪਾਂ ਨੂੰ ਸੱਚਾਈ ਹਮ, ਨਹੀਂ ਪਤਾ ਕੀ ਹੈ। ਸੋਸ਼ਲ ਮੀਡੀਆ ਦੀ ਦੇਖਦੇ ਹਾਂ ਕਿ ਵੀ ਉੱਥੇ ਰੈਸੈਸ਼ਨ ਹੈ ਬਹੁਤ, ਨਹੀਂ ਉੱਥੇ ਕੀ ਉੱਥੇ ਲਾਈਨਾਂ ਲੱਗੀਆਂ ਪਈਆਂ ਨੇ ਫਿਰ ਵੀ ਕੰਮ ਦੀਆਂ। ਦੇਖੋ, ਵੈਸੇ ਤਾਂ ਜਿਹੜੇ ਕੈਨੇਡਾ ਰਹਿੰਦੇ ਉਹਨਾਂ ਨੂੰ ਜ਼ਿਆਦਾ ਇਸ ਚੀਜ਼ ਤੇ ਪਤਾ ਹੋਊਗਾ ਕਿ ਹੂੰ ਦਿੱਕਤ ਕਿੱਥੇ ਆ ਰਹੀ ਹੈ। ਪਰ ਹੂੰ ਮੇਰੇ ਅਕੋਰਡਿੰਗਲੀ ਜੇ ਆਪਾਂ ਬਾਹਰ ਵੀ ਜਾਣਾ ਹੈ, ਆਪਾਂ ਹੂੰ ਦੇਖੋ ਜਿਹੜੀ ਆਈਟੀ ਦੀ ਜੌਬ ਹੈ ਨਾ, ਉਹ ਪੂਰੀ ਦੁਨੀਆ 'ਚ ਅਵੇਲੇਬਲ ਹੈ। ਹੂੰ ਜੇ ਮੈਂ ਆਈਟੀ ਦੀ ਸਪੈਸੀਫਿਕ ਗੱਲ ਕਰਾਂ, ਹੂੰ ਮੇਰੇ ਹਿਸਾਬ ਨਾਲ ਇੱਥੇ ਤੋਂ ਹੀ ਪੰਜਾਬ ਤੋਂ, ਦੇਖੋ ਪੰਜਾਬ 'ਚ ਹਰੇਕ ਦਾ ਆਪਣਾ ਘਰ ਹੈ, ਆਪਣਾ ਆਪਣੇ ਘਰ ਹੈ, ਹੂੰ, ਠੀਕ ਹੈ, ਮਤਲਬ ਖਾਣੇ ਪੀਣੇ ਦੀ ਤਾਂ ਦਿੱਕਤ ਤਾਂ ਨਹੀਂ ਹੈਗੀ। ਹਾਂ ਦੇ ਵਿੱਚ ਤਾਂ ਜੇ ਤੁਸੀਂ ਪੜ੍ਹਨ ਪੇ ਬੈਠ ਗਏ ਵੀ ਮੈਂ ਸਾਰਾ ਦਿਨ ਪੜ੍ਹਨਾ ਹੀ ਹੈ, 2 ਹੂੰ ਮਹੀਨੇ ਪੜ੍ਹਨਾ ਹੀ ਹੈ ਮੈਂ, ਤਾਂ ਹੂੰ, ਤੁਹਾਨੂੰ ਖਾਣੇ ਪੀਣੇ ਦੀ ਵੀ ਦਿੱਕਤ ਹੋ ਜੂਗੀ। ਸਹੀ ਗੱਲ ਹੈ। ਉਹਨੂੰ ਪੈਸੇ ਪਿੰਡ ਤੋਂ ਮੰਗਾਣੇ ਪੈਣੇ, ਘਰ ਤੋਂ ਮੰਗਾਣੇ ਪੈਣੇ। ਤਾਂ ਹਾਂ ਤੇ ਪਰ ਇੱਥੇ ਤਾਂ ਸਾਰਾ ਕੁਛ ਹੈ। ਤੁਸੀਂ ਇੱਥੇ ਹੂੰ ਪੜ੍ਹ ਕੇ ਸਕਿੱਲ ਸਿੱਖ ਕੇ, ਮੇਰੇ ਹੂੰ, ਹਿਸਾਬ ਨਾਲ ਤਾਂ ਸਾਲ 2 ਸਾਲ ਜੌਬ ਕਰਕੇ, ਫਿਰ ਹਾਂ ਤੁਸੀਂ ਦੁਨੀਆ ਕਿਤੇ ਮਰਜ਼ੀ ਘੁੰਮੋ। ਸਹੀ ਤੁਹਾਡੇ ਗੱਲ ਕੋਲ ਹੈ। ਸਕਿੱਲਸ ਆ ਗਈ, ਹੂੰ ਤੁਸੀਂ ਜੌਬ ਕਰਨ ਦੇ ਕੈਪੇਬਲ ਹੋ ਗਏ। ਹੂੰ ਉਹ ਮੇਰੇ ਹਿਸਾਬ ਨਾਲ ਤਾਂ ਕਿ ਜਿਵੇਂ ਹੁਣ ਵਰਕ ਫਰੋਮ ਹੋਮ ਹੈ, ਤੁਸੀਂ ਹੂੰ 2-3 ਸਾਲ ਐਕਸਪੀਰੀਅੰਸ ਤੋਂ ਬਾਅਦ ਤਾਂ ਆਈ ਥਿੰਕ ਕੰਪਨੀ ਦੇ ਸਕਦੀ ਹੈ ਤੁਹਾਨੂੰ ਵਰਕ ਫਰੋਮ ਹੋਮ। ਹੂੰ, ਵਰਕ ਫਰੋਮ ਹੋਮ ਲਓ, ਦੁਨੀਆ ਘੁੰਮੋ, ਜਿੱਥੇ ਮਰਜ਼ੀ ਘੁੰਮੋ, 2 ਦਿਨ ਸਹੀ 4 ਗੱਲ ਹੈ। ਦਿਨ, ਸਹੀ ਹੈਨਾ? ਗੱਲ ਹੈ, ਮਤਲਬ ਆਈਟੀ ਵਧੀਆ ਆਪਸ਼ਨ ਹੈ ਇੱਕ, ਜੇ ਤੁਸੀਂ ਹਾਂ, ਦੁਨੀਆ ਘੁੰਮਣਾ ਚਾਹੁੰਦੇ ਹੋ ਤੇ ਘਰ ਬਹਿ ਕੇ ਕੰਮ ਵੀ ਕਰਨਾ ਚਾਹੁੰਦੇ ਹੋ। ਜਿਵੇਂ ਮੇਰੇ ਹਿਸਾਬ ਨਾਲ ਪਹਿਲਾਂ ਖੇਤੀ ਹੁੰਦੀ ਸੀ ਨਾ, ਵੀ ਘਰ ਦੀ ਖੇਤੀ ਹੈ, ਹਾਂ ਆਪਣੇ ਦਿਨ 'ਚ ਕੰਮ ਕਰਿਆ ਖੇਤਾਂ 'ਚ, ਸਵੇਰੇ ਸ਼ਾਮ ਜਿੱਥੇ ਮਰਜ਼ੀ ਘੁੰਮੋ ਵਿਹਲੇ। ਹੂੰ ਸੇਮ ਚੀਜ਼ ਆਈਟੀ ਹੈ, ਜੇ ਤੁਸੀਂ ਹੂੰ ਇਹਨੂੰ ਸਹੀ ਤਰੀਕੇ ਨਾਲ ਵਰਤੋ। ਹੂੰ ਉਹ ਸਿੱਖ ਗਏ, 2-3 ਸਾਲ ਜੌਬ ਕਰ ਲਈ, ਉਹਦੇ ਬਾਅਦ ਤੁਸੀਂ ਚਲੋ ਵਰਕ ਫਰੋਮ ਹੋਮ ਕਰਨ ਲੱਗ ਗਏ, ਤੇ ਤੁਸੀਂ ਘਰ ਬੈਠੇ ਹੈ, ਆਪਣਾ ਕੰਮ ਕਰ ਰਹੇ ਹੈ, ਜਦੋਂ ਹੂੰ। ਸ਼ਾਮ ਸਵੇਰੇ ਆਪਣਾ ਘੁੰਮੋ ਫਿਰੋ, ਐਸ਼ ਕਰੋ। ਭਾਜੀ ਇੱਥੇ ਟਰਾਈ ਸਿਟੀ 'ਚ ਮੈਕਸਿਮਮ ਪੈਕੇਜ ਕਿੰਨਾ ਹੋਊਗਾ ਇੱਥੇ ਲੋਕਾਂ ਦਾ, ਮਤਲਬ ਮਿਲ ਜਾਂਦਾ ਕਿਸੇ 50-50 ਲੱਖ ਕਿਸੇ ਨੂੰ? ਨਹੀਂ, 50 ਲੱਖ ਸਾਲ ਦਾ ਹੁੰਦਾ ਹੋਣਾ, ਪਰ ਉਹ ਸੀਨੀਅਰ ਪੋਸਟ ਤੇ ਹੁੰਦਾ ਹੋਣਾ, ਜਿਵੇਂ ਕੋਈ CEO ਹੈ, ਜਿਵੇਂ ਸੀਈਓ ਨੂੰ ਅੱਛਾ, ਨਹੀਂ ਹਾਂ, ਡਿਵੈਲਪਰ ਦੀ ਗੱਲ ਕਰ ਰਿਹਾ ਮੈਂ। ਜਿੱਦਾਂ ਨਹੀਂ ਜੇ ਨੋਇਡਾ ਵਾਲੇ ਪਾਸੇ ਗੱਲ ਡਿਵੈਲਪਰ ਕਰੀਏ, ਹੁੰਦੇ ਆਪਾਂ ਨੇ, ਐਨਸੀਆਰ ਹਾਂਜੀ। 'ਚ ਗੱਲ ਕਰੀਏ ਜਾਂ ਬੈਂਗਲੌਰ, ਉੱਥੇ ਤਾਂ ਮਤਲਬ ਉੱਥੇ ਰਾਮ ਹੁੰਦੀ ਹੈ, 50 ਲੱਖ 5-6 ਕੋਈ ਬਹੁਤ ਸਾਲ ਬੜੀ, ਐਕਸਪੀਰੀਅੰਸ ਤੋਂ ਬਾਅਦ ਕੋਈ ਖਾਸ ਗੱਲ ਨਹੀਂ ਹੈਗੀ 50 ਲੱਖ ਰੁਪਏ। 50 ਲੱਖ ਕੋਈ ਬੜੀ ਰਕਮ ਹੈ ਹੀ ਨਹੀਂ, ਜੇ ਹਾਂ ਆਈਟੀ ਦੀ ਹਿਸਾਬ ਨਾਲ ਗੱਲ ਕਰੀ। ਹਾਂ ਹਾਂ ਕਿਉਂ? ਜਿਵੇਂ ਜਿਵੇਂ ਡਿਵੈਲਪਰ ਹੀ ਹੈ ਨਾ, ਉਹੀ ਅੱਗੇ ਅੱਗੇ ਆਪਣੇ ਲੈਵਲ ਇਨਕਰੀਜ਼ ਕਰਦਾ ਹੈ। ਹੂੰ ਜੂਨੀਅਰ ਡਿਵੈਲਪਰ ਆਪਾਂ ਜੁਆਇਨ ਕਰਦੇ ਹਾਂ, ਉਹਦੇ ਹੂੰ ਬਾਅਦ ਸੀਨੀਅਰ ਹੋ ਗਏ, ਉਹਦੇ ਬਾਅਦ ਹੂੰ ਟੀਮ ਲੀਡ ਬਣ ਸਕਦੇ ਹਾਂ ਆਪਾਂ, ਮੌਕਾ ਮਿਲਦਾ। ਹੂੰ ਹੂੰ ਤੇ ਨਾਲ ਨਾਲ ਕੁਝ ਹੋਰ ਸਕਿੱਲਸ ਐਡ ਹੁੰਦੀਆਂ ਰਹਿੰਦੀਆਂ ਨੇ, ਹੂੰ ਟੀਮ ਲੀਡਰਸ਼ਿਪ ਵਗੈਰਾ, ਇਹ ਕੁਆਲਿਟੀਜ਼। ਉਸ ਤੋਂ ਬਾਅਦ ਹੂੰ ਜਿਵੇਂ ਟੂਲਸ ਨੇ, ਜੀਰਾ ਹੋ ਗਿਆ, ਹੂੰ ਹੋਰ ਏਦਾਂ ਦੇ ਟੂਲਸ ਨੇ ਜੋ ਮੈਨੇਜਮੈਂਟ ਦੇ ਰਿਲੇਟਡ ਪ੍ਰੋਜੈਕਟ ਨੇ। ਮੈਨੇਜਮੈਂਟ ਦੀ ਗੱਲ ਕਰ ਰਹੇ ਹੋ ਬੇਸਿਕਲੀ? ਹਾਂਜੀ, ਹਾਂਜੀ। ਇਹ ਪ੍ਰੋਜੈਕਟ ਮੈਨੇਜਮੈਂਟ ਦੀਆਂ ਜੋਬਸ ਬਿਗਨਰਸ ਨੂੰ ਮਿਲਦੀਆਂ ਨੇ? ਜਦੋਂ ਬਿਗਿਨਰਸ ਬੰਦਾ ਨੂੰ ਕੋਡਿੰਗ ਨਹੀਂ ਕਰਨਾ ਚਾਹੁੰਦਾ, ਅਗਲਾ ਕਹਿੰਦਾ ਮੈਂ ਯਾਰ ਮੈਨੇਜਮੈਂਟ 'ਚ ਵਧੀਆ, ਮੈਂ ਲੋਕਾਂ ਨੂੰ ਪਿੰਗ ਕਰ ਕਰਕੇ ਤੰਗ ਵਧੀਆ ਕਰ ਸਕਦਾ, ਵੀ ਬਈ ਕੀ ਕਿੰਨਾ ਕਰਤਾ ਕਿੰਨਾ ਰਹਿ ਗਿਆ। ਤੁਹਾਨੂੰ ਪਤਾ ਹੀ ਆ ਮੈਨੇਜਰ ਆਹੀ ਕੰਮ ਕਰਦੇ ਆ। ਤੇ ਹਾਂ, ਪਰ ਇਹ ਦੇਖੋ ਮੈਨੇਜਰ ਕੰਮ ਤਾਂ ਚਲੋ ਉਹਨਾਂ ਨੇ ਕਢਵਾਉਣਾ ਹੁੰਦਾ, ਉਹਨਾਂ ਨੂੰ ਵੀ ਉੱਪਰ ਤੇ ਪ੍ਰੈਸ਼ਰ ਹੁੰਦਾ, ਨਹੀਂ ਪਰ ਚੱਕਰ ਜੋਕਸ ਪਾੜੇ ਯਾਰ, ਮੈਂ ਤਾਂ ਜਸਟ ਹਾਂਜੀ, ਮਜ਼ਾਕ ਹਾਂਜੀ। ਕਰ ਰਿਹਾ ਵੀ ਕਿਸੇ ਦੀ ਇਹੀ ਸੋਚ ਨਹੀਂ ਹੁੰਦੀ ਆ ਵੀ ਮੇਰੇ ਤੋਂ ਤਾਂ ਕੋਡ ਹੋਣਾ ਨਹੀਂ, ਮੈਂ ਕਰਾ ਸਕਦਾ ਯਾਰ ਕੰਮ ਹੈ ਨਾ ਬੰਦੇ ਤੋਂ। ਨਹੀਂ ਏਦਾਂ ਨਹੀਂ ਹੈਗਾ, ਕਿਉਂਕਿ ਕਈ ਡਿਵੈਲਪਰ ਵੀ ਤੇਜ਼ ਹੁੰਦੇ ਨੇ, ਉਹ ਕਹਿ ਦਿੰਦੇ ਸਰ ਬੈਠੋ ਕਰ ਦੋ ਮਾੜਾ ਜਿਹਾ। ਇਹ ਠੀਕ ਆ, ਹੋਣੇ ਵੀ ਚਾਹੀਦੇ ਯਾਰ ਇਦਾਂ ਦੇ। ਹਾਂ, ਕਿਉਂਕਿ ਹੁਣ ਜੇ ਲੱਗਦਾ ਨਾ ਕਿ ਮੈਨੇਜਰ ਜ਼ਿਆਦਾ ਹੀ ਤੰਗ ਕਰਦਾ, ਉਹ ਕਹਿ ਹਾਂ ਦਿੰਦੇ ਨੇ ਕਿ ਸਰ ਹੋ ਨਹੀਂ ਰਿਹਾ ਸਾਤੋਂ, ਤੁਸੀਂ ਹਾਂ ਮਾੜਾ ਜਿਹਾ ਗਾਈਡ ਕਰ ਦਿਓ ਆਗੇ। ਹਾਂ ਤੇ ਹਾਂ ਸਹੀ ਗੱਲ ਆ। ਜੇ ਆਪਣੇ 'ਚ ਸਕਿੱਲਸ ਹੀ ਨਹੀਂ ਹੈਗੇ ਨਾ, ਆਪਾਂ ਹੋਰ ਨੂੰ ਹਾਂ ਕਹਿ ਨਹੀਂ ਸਕਦੇ, ਨਹੀਂ ਕਹਿ ਸਕਦੇ, ਹੈ ਨਾ? ਐਗਰੀ ਕਰਦਾ ਬਿਲਕੁਲ। ਮੇਰਾ ਸਵਾਲ ਇਹ ਸੀ ਵੀ ਇਹ ਹੂੰ। ਐਜ਼ ਅ ਬਿਗਨਰ ਪ੍ਰੋਜੈਕਟ ਮੈਨੇਜਮੈਂਟ 'ਚ ਜੋਬ ਮਿਲ ਸਕਦੀ ਹੈ, ਜਾਂ ਫਿਰ ਇਹਦੇ ਵਾਸਤੇ ਐਕਸਪੀਰੀਅੰਸ ਹੀ ਹੋਣਾ ਚਾਹੀਦਾ? ਨਹੀਂ, ਐਜ਼ ਅ ਬਿਗਿਨਰ ਕੁਛ ਟੂਲਸ ਵਗੈਰਾ ਨੇ, ਤੁਸੀਂ ਕਰਕੇ ਉਹ ਤੋਂ ਬਾਅਦ ਤੁਸੀਂ ਅਪਲਾਈ ਕਰ ਸਕਦੇ ਹੋ ਵੈਸੇ। ਪਰ ਹੂੰ ਮੈਂ ਪ੍ਰੈਫਰ ਇਹੀ ਕਰੂੰਗਾ ਕਿ ਤੁਸੀਂ ਪਹਿਲਾਂ ਮੈਨੇਜਰ ਤੇ ਨਾ ਜਾਓ, ਕਿਉਂਕਿ ਜਦੋਂ ਆਪਣਾ ਬੇਸ ਸਟਰੋਂਗ ਹੋਊਗਾ ਨਾ, ਆਪਾਂ ਵੱਡੀ ਪੋਸਟ ਤੇ ਤਾਂ ਹੀ ਚੰਗੇ ਲੱਗਦੇ ਹਾਂ, ਤੇ ਤਾਂ ਹੀ ਆਪਾਂ ਉਹਨੂੰ ਵਧੀਆ ਪਰਫਾਰਮ ਕਰ ਪਾਉਂਦੇ ਬਿਲਕੁਲ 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 ਸਹੀ ਗੱਲ ਆ ਤੁਹਾਡੀ। ਹਾਂ, ਹੈ ਨਾ? ਜਿਵੇਂ
ਜੇ ਕੋਈ ਸਿੱਧਾ ਹੀ ਵੱਡਾ ਅਫਸਰ ਨਹੀਂ ਭਰਤੀ ਹੁੰਦਾ ਨਾ, ਉਹਨੂੰ ਛੋਟੇ ਤੋਂ ਹਾਂ ਹੀ ਤਾਂ ਉਹ ਵਧੀਆ ਕੰਮ ਕਰਦਾ, ਉਹਨੂੰ ਪਤਾ ਹੁੰਦਾ ਫੀਲਡ 'ਚ ਕੀ ਚਾਹੀਦਾ ਹੈ, ਕੀ ਕਮੀ ਹੈ। ਰਾਈਟ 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 ਰਾਈਟ। ਨਹੀਂ ਸਹੀ ਗੱਲ ਆ ਤੁਹਾਡੀ, ਮਤਲਬ ਮੈਨੂੰ ਤਾਂ ਐਂ ਲੱਗਦਾ ਹੁੰਦਾ ਯਾਰ ਮੈਨੇਜਰ ਵਾਲੀ ਜੋਬ ਹੀ ਖਤਰਨਾਕ ਹੈ, ਬੰਦਾ ਟੈਕਨੀਕਲ ਲਾਈਨ ਦੇ ਵਿੱਚ ਹੀ ਰਹੇ। ਲੋਕਾਂ ਨੂੰ ਦੇਖ, ਕੰਮ ਕਰਾਉਣਾ ਬਹੁਤ ਔਖਾ ਹੈ ਯਾਰ, ਮੈਨੇਜ ਕਰਨਾ। ਹਰੇਕ ਫੀਲਡ ਦੇ ਨਾ ਆਪਣੇ-ਆਪਣੇ ਫਾਇਦੇ ਵੀ ਹੈ, ਨੁਕਸਾਨ ਵੀ ਹੈ। ਹਮ, ਮੈਨੇਜਰ ਇਹ ਹੈ ਕਿ ਕਈ ਵਾਰ ਮੈਨੇਜਰ ਛੁੱਟੀਆਂ ਲੈ ਲੈਂਦਾ ਹੈ, ਆਪਾਂ ਨੂੰ ਛੁੱਟੀ ਮਿਲਦੀ ਹੈ ਨਹੀਂ, ਮੈਨੇਜਰ ਛੇਤੀ ਛੁੱਟੀਆਂ ਲੈ ਲੈਂਦੇ ਨੇ। ਤੁਸੀਂ ਇੱਕ ਗੱਲ ਦੇਖੋ, ਹੁਣ ਜਦੋਂ ਲੇ ਆਫ ਵਗੈਰਾ ਹੁੰਦੇ ਨੇ ਨਾ, ਇਹ ਸਭ ਤੋਂ ਪਹਿਲਾਂ ਜਿਹੜੀਆਂ ਮੈਨੇਜਰ ਹੀ ਲੈਂਦੇ ਨੇ। ਐਮਐਨਸੀਆਂ ਹੁੰਦੀਆਂ ਨੇ, ਇਹਨਾਂ 'ਚ ਕੀ ਆ, ਕਿਉਂਕਿ ਇਹਨਾਂ 'ਚ ਮਾਈਕਰੋ ਮੈਨੇਜਮੈਂਟ ਬੜੀ ਹੁੰਦੀ ਹੈ, ਛੋਟੀ ਛੋਟੀ ਟੀਮਾਂ, ਮੈਨੇਜਰ ਹੀ ਵਾਲੇ ਹੁੰਦੇ ਆ ਇਹਨਾਂ ਦੇ। ਹਮ। ਤੇ ਵੀ ਆਹ ਫਲਾਣਾ ਮੈਨੇਜਰ ਤੇ ਧਮਕਾ ਮੈਨੇਜਰ, ਫਿਰ ਇਹ ਸਭ ਤੋਂ ਪਹਿਲਾਂ ਮੈਨੇਜਰਾਂ ਦੀ ਵਾਟ ਵਾਟ ਲਾਉਂਦੇ ਨੇ, ਭਾਈ ਸਤਿ ਸ੍ਰੀ ਅਕਾਲ। ਹਾਂਜੀ, ਜਿੰਨੀ ਉੱਚੀ ਵੱਡੀ ਪੋਸਟ ਤੇ ਆਪਣੀ ਵੱਧ ਸੈਲਰੀ ਪੈਕੇਜ ਹੋਈ ਹੋਊਗਾ ਨਾ, ਹਾਂ ਉਨਾ ਹੀ ਲੇ ਆਫ ਦਾ ਡਰ ਬਣਿਆ ਰਹਿੰਦਾ। ਹਮ, ਮੈਨੂੰ ਯਾਦ ਹੈ, ਮੈਨੂੰ ਸਾਲ 2 ਕੁ ਸਾਲ ਦਾ ਹੀ ਐਕਸਪੀਰੀਅੰਸ ਸੀ। ਮੈਂ 17 ਸੈਕਟਰ 'ਚ ਇੱਕ ਕੰਪਨੀ 'ਚ ਜੌਬ ਕਰਦਾ ਸੀ। ਹਮ, ਤੇ ਉਹ ਕੰਪਨੀ 'ਚ ਬੜਾ ਵਧੀਆ ਚੱਲਦਾ ਸੀ। ਨਾਈਟ ਸ਼ਿਫਟ ਸੀ ਸਾਡੀ, ਅਸੀਂ ਹਮ, ਖਾਂਦੇ-ਪੀਂਦੇ ਸੀ, ਘੁੰਮਦੇ ਸੀ, ਸਵੇਰੇ ਹਮ, ਘਰ ਚਲੇ ਜਾਂਦੇ ਸੀ ਠੀਕ ਹੈ। ਤੇ ਇੰਜੋਏ ਵਾਲੀ ਜੌਬ ਸੀ। ਹਮ, ਪਰ ਦਿੱਕਤ ਆਈ ਕਿ ਉਸ ਮੈਨੇਜਮੈਂਟ ਦੀ ਤੇ ਓਨਰ ਨੇ ਜਿਹੜੇ ਉਹਨਾਂ ਦੀ ਆਪਸ 'ਚ ਤਣ-ਬਣ ਹੋ ਗਈ ਹਮ, ਤੇ ਉਹ ਚਲੇ ਗਏ, ਕੋਈ ਕਹਿੰਦਾ ਪ੍ਰੋਜੈਕਟ ਲੈ ਗਏ, ਏਦਾਂ ਕਾਫ਼ੀ ਕਹਾਣੀਆਂ ਚੱਲੀਆਂ ਤੇ ਠੀਕ ਹੈ ਠੀਕ ਹੈ। ਤੇ ਐਟ ਦਾ ਐਂਡ ਕੀ ਹੋਇਆ, ਕੰਪਨੀ ਨੇ ਹਾਂ ਮਤਲਬ ਕਾਸਟ ਕਟਿੰਗ ਸ਼ੁਰੂ ਕਰਤੀ ਠੀਕ ਹੈ ਤੇ ਸਭ ਤੋਂ ਪਹਿਲਾ ਨੰਬਰ ਆਇਆ ਸੀਈਓ ਦਾ, ਉਹਦੀ ਠੀਕ ਮਹੀਨੇ ਹੈ। ਦੀ 3 ਲੱਖ ਸੈਲਰੀ ਸੀ। ਇੱਥੇ ਰੱਖ, ਹੋਰ ਤਾਂ ਤੇ ਕੱਢ ਤੇ 3 ਲੱਖ ਰੁਪਏ ਬਚਾ ਲਿਆ ਫਿਰ ਹੈ। ਪਰ ਜਦੋਂ ਆਪਾਂ ਬੜੇ ਪੈਕੇਜ ਤੇ ਪਹੁੰਚ ਜਾਈਏ ਨਾ, ਉਦੋਂ ਹਮ, ਜੌਬ ਚਲੇ ਜਾਵੇ, ਉਦੋਂ ਬਹੁਤ ਜ਼ਿਆਦਾ ਦੁੱਖ ਹੁੰਦਾ। ਮਤਲਬ ਕਿਉਂਕਿ ਅੱਗੇ ਵੀ ਬਹੁਤ ਆਪਾਂ ਮਿਲਦੀ ਆ ਫਿਰ ਅੱਗੇ ਜਾਣਾ ਉਹ ਬੰਦਿਆਂ ਵਾਸਤੇ, ਕਿਉਂਕਿ ਉਹ ਟੈਕ ਟੈਕ ਸਕਿੱਲਸ ਤੋਂ ਬੜੇ ਦੂਰ ਹੋ ਚੁੱਕੇ ਹੁੰਦੇ ਆ। ਹਾਂਜੀ, ਹਾਂਜੀ, ਉਹ ਬੰਦਿਆਂ ਨੂੰ ਮੈਨੇਜ ਕਰ ਰਹੇ ਹੁੰਦੇ ਤੇ ਉਹ ਏਜ ਵੀ ਨਹੀਂ ਰਹਿੰਦੀ ਸਿੱਖਣ ਦੀ। ਹਾਂਜੀ, ਇਹ ਥੋੜਾ ਜਿਹਾ ਹੈਗੀ ਆ ਵਿਡੰਬਣਾ ਆਪਣੇ ਫੀਲਡ ਦੀ। ਹਾਂਜੀ। ਤੇ ਦੂਜੀ ਗੱਲ, ਆਪਾਂ ਜਦੋਂ 3-4 ਲੱਖ ਰੁਪਏ ਜਿਹੜੀ ਮਹੀਨੇ ਦੀ ਸੈਲਰੀ ਹੋਵੇ, ਉਹ ਹਮ, ਕਿਸ਼ਤਾਂ-ਕੁਸ਼ਤਾਂ ਵੱਡੀਆਂ ਕਰ ਲੈਂਦਾ ਕਈ ਵਾਰ। ਹਾਂ ਇਹ ਵੀ ਹੈ। ਆਪਣੇ ਪੰਜਾਬੀ ਤਾਂ ਪਹਿਲਾਂ ਹੀ ਕਿਸ਼ਤ ਵੱਡੀ ਕਰ ਲੈਂਦੇ ਆ ਨਾਲ ਦੀ ਨਾਲ। ਜਿਹਦੇ ਲੱਖ ਰੁਪਏ ਆਉਣ ਲੱਗਿਆ ਮਹੀਨੇ ਦਾ, ਵੀ ਹੁਣ ਤਾਂ ਐਂ ਕਰੋ ਪਹਿਲਾਂ ਤਾਂ ਘਰ ਲੈ ਲਓ, ਲੋਨ ਲੈ ਲਓ, ਚੱਕ ਦੋ ਫੱਟੇ, ਹਾਂ। ਫਿਰ ਗੱਡੀ ਲੈ ਲਓ ਕਿਸ਼ਤਾਂ ਤੇ। ਹੂੰ, ਹੂੰ। ਇਹਦੇ ਵੀ ਤੇ ਯਾਰ ਫਾਈਨੈਂਸ਼ੀਅਲ ਐਜੂਕੇਸ਼ਨ ਤੇ ਵੀ ਗੱਲ ਹੋਣੀ ਚਾਹੀਦੀ ਆ। ਇਹ ਹਾਂਜੀ, ਪੰਜਾਬ, ਖਾਸ ਕਰਕੇ ਪੰਜਾਬ 'ਚ ਬਹੁਤ ਜ਼ਰੂਰੀ ਆ ਐਕਚੁਅਲੀ। ਬਹੁਤ ਜ਼ਿਆਦਾ ਜੀ, ਜਿਹੜੀ ਮੈਂ ਕਿਉਂਕਿ ਫੀਲ ਕਰਦਾ ਨਾ, ਆਪਣੇ ਐਜੂਕੇਸ਼ਨ ਸਿਸਟਮ 'ਚ ਬਹੁਤ ਵੱਡੀ ਘਾਟ, ਸਭ ਤੋਂ ਪਹਿਲਾਂ ਤਾਂ ਹਾਂਜੀ, ਫਾਈਨੈਂਸ਼ੀਅਲ ਨੌਲੇਜ ਜ਼ੀਰੋ, 0 ਹੈ ਜੀ, ਸਕਿੱਲ ਨੌਲੇਜ ਜ਼ੀਰੋ। 0। ਹੋ ਲਟਰਾ ਪਟਰਾ ਸਾਰਾ ਕੁਝ, ਜਿਹਦੀ ਲੋੜ ਹੀ ਨਹੀਂ, ਉਹ ਫਾਲਤੂ ਕੁਝ ਚੱਲ ਰਿਹਾ। ਇਨਫੋਰਮੇਸ਼ਨ ਮਤਲਬ ਬੇਸਿਕਲੀ ਆਪਣੇ ਹੂੰ, ਜੋ ਹੂੰ, ਦਿੱਤਾ ਜਾ ਰਿਹਾ ਇਨਫੋਰਮੇਸ਼ਨ ਤੇ, ਜੋ ਸਾਰਾ ਹੂੰ, ਕੁਝ ਨੈਟ ਤੇ ਅਵੇਲੇਬਲ ਹੈ, ਵੀ ਪੁਰਾਣੀ ਪਲਾਸੀ ਦੀ ਲੜਾਈ ਕਦੋਂ ਹੋਈ, ਉਹ ਕੀ ਕਰਾਉਣਾ ਯਾਰ, ਪਲਾਸੀ ਦੀ ਲੜਾਈ ਕਿਹੜੀ ਸਦੀ 'ਚ ਹੋਈ ਸੀ। ਚਲੋ ਹੂੰ। ਮੈਂ ਕਹਿੰਦਾ ਹਿਸਟਰੀ ਸਿੱਖਣੀ ਜ਼ਰੂਰੀ ਆ, ਜ਼ਰੂਰੀ ਹੈ, ਤੁਸੀਂ ਹਾਂਜੀ, ਸਿੱਖਦੇ ਠੀਕ ਹੋ ਹੈ। ਤੋਂ ਵੀ ਹਾਂਜੀ, ਹਾਂਜੀ। ਆਪਣੇ ਜੋ ਪੁਰਾਣੀਆਂ ਗਲਤੀਆਂ ਹੋਈਆਂ ਉਹਨੂੰ ਨਾ ਦੁਹਰਾਇਆ ਜਾਵੇ। ਬਟ ਹੂੰ, ਇੰਨੀ ਹੂੰ, ਵੀ ਜ਼ਰੂਰੀ ਨਹੀਂ ਯਾਰ, ਤੁਸੀਂ ਉਹਦੇ ਘੋਟੇ ਲਵਾਈ ਜਾਂਦੇ ਹੋ, ਰੱਟੇ ਲਵਾਈ ਜਾਂਦੇ ਹੋ। ਇੰਨੀ ਫਲਾਣੀ ਸਦੀ 'ਚ ਹੋਈ ਸੀ, ਇੰਨਾ ਸੋ ਹੋਇਆ। ਥੋੜਾ ਜਿਹਾ ਹਾਂਜੀ, ਚੇਂਜ ਕਰਨਾ ਪਊਗਾ ਸਰਕਾਰਾਂ ਨੂੰ ਵੀ, ਇਹ ਸਕਿੱਲਸ ਤੇ ਵਰਕ ਕਰੀਏ ਯਾਰ। ਮਤਲਬ ਟੈਕਨੀਕਲ ਡਿਗਰੀਆਂ 'ਚ ਵੀ ਦੇਖੀਏ, ਹੂੰ, ਬੀਸੀਏ ਹੋ ਹੂੰ, ਰਹੀ ਹੈ, ਬੀਟੈਕ ਹੋ ਰਹੀ ਹੈ, ਉਹ 'ਚ ਆਲਤੂ ਫਾਲਤੂ ਸਬਜੈਕਟ ਇੰਨੇ ਵਾੜੇ ਹੋਏ ਆ ਯਾਰ, ਫਾਲਤੂ ਦੇ, ਜਿਹੜੇ ਹੂੰ। ਇੰਡਸਟਰੀ 'ਚ ਯੂਜ਼ ਹੋ ਰਹੇ ਆ ਉਹ ਹੈ ਹੀ ਨਹੀਂ। ਤੇ ਜਿਹੜੇ ਆਪਣੇ ਸਟੂਡੈਂਟਸ ਫੋਰਨ 'ਚ ਵੀ ਨੇ, ਇੰਡੀਆ ਤੋਂ ਹੂੰ ਬਾਹਰ ਨੇ, ਹੂੰ ਉਹਨਾਂ 'ਚ ਵੀ ਮੈਂ ਦੇਖਿਆ ਕਿ ਉਹ ਸਿਰਫ਼ ਪੜ੍ਹਦੇ ਨੇ ਪਾਸ ਹੋਣ ਲਈ, ਉਹ ਤੋਂ ਬਾਅਦ ਆਪਣੀ ਉਹੀ ਸਿੰਪਲ ਜੌਬ ਜਿਹੜੀ ਆਪਣੀ ਜੌਬ ਤੇ ਲੱਗ ਜਾਂਦੇ ਨੇ ਉਹ। ਹੂੰ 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 ਪਰ ਜੇ ਤੁਸੀਂ ਇੰਨੀ ਦੂਰ ਗਏ ਹੋ, ਇੰਨੇ ਪੈਸੇ ਖਰਚੇ ਹੋ, ਮੇਰੇ ਕਹਿਣ ਹੂੰ ਦਾ ਮਤਲਬ ਹੈ ਕਿ ਤੁਸੀਂ ਆਈਟੀ ਦੇ ਵਿੱਚ ਜਿਵੇਂ 1-2 ਦਾ ਮੈਂ ਪ੍ਰੋਜੈਕਟ ਵਗੈਰਾ 'ਚ ਹੈਲਪ ਕੀਤੀ ਸੀ, ਕਿਸੇ ਹੂੰ ਨੋਨ ਦੇ। ਤੇ ਹੂੰ ਮੈਂ ਦੇਖਿਆ ਕਿ ਜੋ ਟੈਕਨੋਲੋਜੀ ਅਸੀਂ ਯੂਜ਼ ਕਰਨ ਲੱਗੇ ਹਾਂ ਨਾ, ਜਿਵੇਂ ਮੈਂ ਸੀਨੀਅਰ ਲੈਵਲ ਤੇ ਆ ਕੇ, ਮਤਲਬ 4-5 ਸਾਲ ਬਾਅਦ ਸਮਝ ਲਓ ਕੋਈ ਬੰਦਾ ਯੂਜ਼ ਕਰਨ ਲੱਗਿਆ, ਹੂੰ ਤੇ ਉਹ ਲੈਵਲ ਦੀ ਉੱਥੇ ਸਿਖਾਈ ਜਾਂਦੀਆਂ ਸੀ ਉਹ ਚੀਜ਼ਾਂ। ਅੱਛਾ ਹਾਂਜੀ, ਮੈਂ ਉਹਨਾਂ ਦੇ ਹੂੰ ਪ੍ਰੋਜੈਕਟ ਵਗੈਰਾ 'ਚ ਹੈਲਪ ਕੀਤੀ ਹੈ, ਉਹ ਚੀਜ਼ਾਂ ਉਹਨਾਂ ਦੇ ਡੇਲੀ ਸਿਲੇਬਸ 'ਚ ਪਾਰਟ ਸੀਗੀਆਂ। ਹੂੰ ਤੇ ਪਰ ਜੇ ਉਹ ਸਿੱਖ ਲੈਣ ਤਾਂ ਉੱਥੇ ਵਧੀਆ ਜੌਬ ਲੱਗ ਸਕਦੇ ਸੀ। ਪਰ ਉਹਨਾਂ ਦਾ ਮੋਟਿਵ ਹੀ ਇਹ ਹੈ ਕਿ ਪਾਸ ਹੋ ਗਏ ਤੇ ਉਹ ਤੋਂ ਬਾਅਦ ਉਹ ਆਈਟੀ 'ਚ ਉਹ ਹੂੰ ਆਪਣਾ ਕਰੀਅਰ ਨਹੀਂ ਬਣਾ ਰਹੇ, ਤੇ ਇਹਦੇ ਕਰਕੇ ਹੀ ਉਹਨਾਂ ਨੂੰ ਵੀ ਸਟਰਗਲ ਕਰਨਾ ਪੈ ਰਿਹਾ। ਮੇ ਬੀ ਯਾਰ, ਇਹ ਮੈਂ ਵੀ ਡਿਸਕਸ਼ਨ ਹੂੰ, ਕੀਤੀ ਸੀ, ਮੇਰੇ ਹੈਗੇ ਆ ਫਰੈਂਡ ਬਾਹਰ ਜਿਹੜੇ ਨੇ। ਜੀ, ਜੀ। ਆਈਟੀ 'ਚ ਥੋੜਾ ਜਿਹਾ ਹੋਰ ਵੀ ਰੋਲ ਆ, ਜਿਹੜਾ ਇੱਥੋਂ ਬੱਚਾ ਜਾਂਦਾ ਨਾ ਸਟਾਰਟਿੰਗ ਦੇ ਵਿੱਚ, ਹੂੰ, ਹੂੰ। ਉਹਨੇ ਇੱਕ ਤਾਂ ਪੀਆਰ ਹੋਣ ਦੀ ਕਾਹਲੀ ਹੁੰਦੀ ਹੈ, ਹਾਂਜੀ, ਹਾਂਜੀ। ਤੇ ਪੀਆਰ ਵਾਸਤੇ ਤੁਹਾਡੀਆਂ ਕੁਝ ਐਦਾਂ ਦੀਆਂ ਕੋਈ ਚੱਕਰ ਹੁੰਦਾ ਵੀ, ਮਤਲਬ ਮੈਨੂੰ ਨਹੀਂ ਪਤਾ ਹੁਣ ਐਗਜ਼ੈਕਟਲੀ ਕਿ ਰੂਲ ਐਦਾਂ ਦੇ ਹੁੰਦੇ ਆ ਕਿ ਬਾਈ ਤੁਸੀਂ ਦੂਜੀ ਫੀਸ ਵੀ ਕੱਢਣੀ ਹੁੰਦੀ ਹੈ ਕਾਲਜ ਦੀ, ਹਨਾ, ਹੂੰ, ਤੇ ਉਹਨਾਂ ਨੂੰ ਪਾਰਟ ਟਾਈਮ ਵੀ ਕਰਨਾ ਪੈਂਦਾ। ਹੂੰ, ਇਹ ਹੂੰ, ਚੱਕਰ ਦੇ ਵਿੱਚ ਨਾ ਤਾਂ ਉਹ ਪੜ੍ਹਾਈ ਕਰ ਪਾਉਂਦੇ ਨੇ, ਹੂੰ। ਤੇ ਮੁੱਲ ਮਿਲਾ ਕੇ ਜਦੋਂ ਸਾਈਡ ਬਾਈ ਸਾਈਡ ਜਿਹੜੀ ਪਾਰਟ ਟਾਈਮ ਜੋਬਸ ਕਰਦੇ ਰਹਿੰਦੇ ਨੇ, ਇਸ ਕਰਕੇ ਉਹ ਹੂੰ। ਸਕਿੱਲਸ ਤੇ ਜ਼ਿਆਦਾ ਵਰਕ ਕਰ ਨਹੀਂ ਪਾਉਂਦੇ। ਜੀ, ਤੇ ਜੀ, ਉਹ ਜੀ। ਉਹ ਦੂਜੀਆਂ ਜੋਬਸ ਕਰ ਰਹੇ ਹੁੰਦੇ ਨੇ, ਫਿਰ ਜਦੋਂ ਪੀਆਰ ਹੋ ਜਾਂਦੇ, ਫਿਰ ਬੰਦਾ ਜੀ ਸੋਚਦਾ ਕਿ ਮੈਂ ਹੁਣ ਮੈਨੂੰ ਕਰਨੀ ਚਾਹੀਦੀ ਹੈ ਇਹ ਹੂੰ, ਹੂੰ। ਆਪਣਾ ਆਈਟੀ ਵਾਲੇ ਪਾਸੇ, ਤਾਂ ਉਹ ਥੋੜਾ ਜਿਹਾ ਹਾਰਡ ਹੋ ਜਾਂਦਾ ਯਾਰ। ਤੇ ਇੰਡਸਟਰੀ ਨਹੀਂ ਸੌਖੀ ਵੀ ਨਹੀਂ ਹੈਗੀ ਬਾਹਰ ਬਾਈ।
ਹਾਂਜੀ। ਜੇ ਤੈਨੂੰ ਇੰਡੀਆ ਦੇ ਕੰਪੈਰੀਜ਼ਨ 'ਚ ਦੱਸਾਂ, ਮੈਨੂੰ ਤਾਂ ਹੁਣ ਪਤਾ ਲੱਗਿਆ ਉੱਥੇ ਤਾਂ ਬਹੁਤ ਹੀ ਔਖਾ ਕੰਮ ਆ ਯਾਰ। ਨਹੀਂ ਉੱਥੇ ਬਹੁਤ ਔਖਾ ਕੰਮ ਹੈ। ਮੈਂ ਤੁਹਾਨੂੰ ਦੱਸਿਆ ਕਿ ਉੱਥੇ ਦੇ ਜਿਹੜੇ ਪ੍ਰੋਜੈਕਟ ਨੇ ਨਾ, ਤੇ ਜਿਹੜੇ ਹੂੰ। ਉਹ ਕੋਡ ਕਰਦੇ ਨੇ, ਕੋਡਿੰਗ ਦਾ ਲੈਵਲ ਵੀ ਕਾਫੀ ਜ਼ਿਆਦਾ ਹਾਈ ਹੈ ਆਪਣੇ ਨਾਲੋਂ। ਹਾਂ, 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 ਜਿਵੇਂ ਹਾਂ। ਕਿਉਂਕਿ ਮੈਂ ਕੁਝ ਡਿਵੈਲਪਰਸ ਦੇ ਨਾਲ ਕੰਮ ਕੀਤਾ ਕੁਝ ਪ੍ਰੋਜੈਕਟਸ ਦੇ ਉੱਤੇ, ਤੇ ਮੈਂ ਫੇਸ ਹੂੰ। ਕੀਤਾ ਕਿ ਉਹ ਕਾਫੀ ਹਾਈ ਟੈਕ ਲੈਵਲ ਤੇ ਕੰਮ ਯਾਰ ਕਰਦੇ ਨੇ। ਉੱਥੇ ਤਾਂ ਮੈਂ ਪਿੱਛੇ ਜੇ ਭਾਜੀ ਨੇ ਇੱਕ ਆਪਣੇ ਲੰਡਨ ਤੋਂ ਨੇ, ਉਹ ਵੀ ਮਤਲਬ ਕਾਫੀ ਆਈਟੀ 'ਚ ਵਧੀਆ ਐਕਸਪਰਟ ਨੇ, ਕਾਫੀ ਜੀ, ਐਕਸਪੀਰੀਅੰਸ ਹੋ ਗਿਆ ਉਹਨਾਂ ਨੂੰ, ਸਟਾਰਟਅਪ ਰਨ ਕਰਦੇ ਨੇ, ਏਆਈ ਐਮਐਲ ਤੇ ਹੀ ਕੰਮ ਕਰਦੇ ਆ ਬੇਸਿਕਲੀ ਉਹ। ਜੀ, ਜੀ। ਤੇ ਜੋ ਉਹ ਗੱਲਾਂ ਕਰਦੇ ਨੇ ਯਾਰ, ਮੈਂ ਹੈਰਾਨ ਹੁੰਦਾ। ਮੈਂ ਕਿਹਾ ਯਾਰ ਭਾਜੀ, ਇੰਨਾ ਔਖਾ ਉੱਥੇ ਆਈਟੀ ਦੇ ਵਿੱਚ ਮਤਲਬ ਐਂਟਰ ਹੋਣਾ। ਕਹਿੰਦੇ ਭਾਜੀ ਜੇ ਉੱਥੇ, ਜੇ ਤੁਸੀਂ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਜੇ ਇੱਥੇ ਕੋਈ ਤੁਹਾਡੇ ਕੋਲ ਕੋਈ ਬੱਚਾ ਆਵੇ ਤੇ ਉਹ ਕਵੇ ਵੀ ਚੈਟਬੋਟ ਬਣਾਇਆ ਹੋਇਆ, ਤੇ ਤੁਸੀਂ ਹੂੰ, ਉਹਨੂੰ ਹੂੰ। ਰੱਖ ਲਓਗੇ? ਕਹਿੰਦਾ ਭਾਜੀ ਮੈਂ ਉਹਨੂੰ ਕਹੂੰਗਾ ਵੀ ਆਪਣਾ ਘਰ ਜਾਓ ਬੈਠੋ। ਮੈਂ ਕਿਹਾ ਕਮਾਲ ਹੋ ਗਈ ਯਾਰ, ਵੀ ਚੈਟ ਮਤਲਬ ਚੱਲ ਆਪਣੇ ਵਰਗੇ ਯਾਰ ਕੰਪਨੀਆਂ ਸਿੰਪਲੀ C++ ਤੇ ਤੁਸੀਂ ਬੇਸਿਕ ਜੀ ਵੀ ਆਉਂਦੀ ਆ, ਮੈਂ ਤੁਹਾਨੂੰ ਦੱਸਾਂ ਐਸਟੀਐਲ ਕੀਤੀ ਹੋਈ ਆ। ਹੂੰ। ਤੁਹਾਨੂੰ ਮੈਂ ਦੱਸ ਰਿਹਾ, ਇਹ ਸੱਚਾਈ ਦੱਸ ਰਿਹਾ ਇੰਡਸਟਰੀ ਦੀ ਆਪਣੇ ਇੰਡੀਆ ਦੇ ਵਿੱਚ। ਹਾਂਜੀ, ਤੁਹਾਨੂੰ ਹਾਂਜੀ। ਐਸਟੀਐਲ ਵੀ ਆਉਂਦੀ ਆ, ਬੇਸਿਕ ਡੀਐਸਏ ਆਉਂਦਾ ਤੁਹਾਨੂੰ। ਹੂੰ, ਤੁਹਾਨੂੰ ਹੂੰ। ਜੋਬ ਮਿਲ ਜੂਗੀ, ਇਹ ਮੈਂ ਹਾਂਜੀ, ਗਾਰੰਟੀ ਦਿੰਦਾ ਇਸ ਚੀਜ਼ ਦੀ। ਤੁਹਾਨੂੰ ਇੰਨੇ ਕੁ ਆਪਣੇ ਕੰਪਨੀ ਹੈਗੀਆਂ, ਤੁਹਾਨੂੰ ਜੋਬ ਮਿਲ ਜੂ। ਤੁਸੀਂ ਦੱਸਿਆ ਯਾਰ, ਸਿੰਪਲ HTML CSS ਤੇ ਜਾਵਾਸਕ੍ਰਿਪਟ ਤੇ ਟਾਈਪਸਕ੍ਰਿਪਟ ਕਰ ਲਓ, ਤੁਹਾਨੂੰ ਜੋਬ ਮਿਲ ਜੂਗੀ। ਹਾਂਜੀ। ਉੱਥੇ ਨਹੀਂ ਇੰਨਾ ਸੌਖਾ ਹੈਗਾ ਨਹੀਂ ਵੀ ਉੱਥੇ ਤੁਸੀਂ ਆਹ ਬਹੁਤ, ਚਾਰ ਚੀਜ਼ਾਂ ਲੈ ਕੇ ਤੁਰ ਪਓਗੇ ਬਾਜ਼ਾਰ 'ਚ ਤੇ ਕਹੋਗੇ ਵੀ ਜੋਬ ਦਿਓ। ਨਾ ਭਰਾਵਾ, ਉੱਥੇ ਬਹੁਤ ਕੰਮ ਹਾਰਡ ਹੈ। ਉੱਥੇ ਆਪਣੇ ਨਾਲੋਂ ਟਫ ਨੋਇਡਾ, ਹੂੰ। ਨੋਇਡਾ ਤੋਂ ਟਫ ਬੈਂਗਲੌਰ, ਹੂੰ। ਬੈਂਗਲੌਰ ਦੇ ਉੱਪਰ ਫੋਰਨ। ਹਾਂ। ਨਹੀਂ ਟਫ ਤਾਂ ਇਨ ਦ ਸੈਂਸ, ਚਲੋ ਟਫ ਮੇ ਵੀ ਹੋਊਗਾ। ਮੈਨੂੰ ਇਹਦਾ ਟਰਾਈ ਸਿਟੀ ਦਾ ਆਈਡੀਆ ਨਹੀਂਗਾ। ਮੇਰਾ ਜਿਹੜੀ ਜਰਨੀ ਸੀਗੀ ਨੋਇਡਾ ਤੋਂ ਸਟਾਰਟ ਹੋਈ ਸੀ। ਓਕੇ। ਹਾਂ, ਸਟੈਂਡਰਡ ਬਿਲਕੁਲ ਹਾਈ ਹੈ। ਹਾਂਜੀ, ਸਟੈਂਡਰਡ ਉਹੀ ਕੰਪੇਅਰ, ਸਟੈਂਡਰਡ ਹੈਗੀ ਹੈ ਨਾ ਹਾਂ, ਕਿ ਹਾਂ, ਜਿੱਥੇ ਇੱਥੇ ਸਮਝ ਲਓ ਜੇ ਮੈਂ ਪੁੱਛਾਂ ਕਿ ਜਾਵਾਸਕ੍ਰਿਪਟ ਦੇ ਜੇ 10 ਕੁਐਸਚਨ ਪੁੱਛੇ ਆ, ਹਾਂ, ਇੱਥੇ ਕਿਸੇ ਨੇ 6 ਵੀ ਦੇਤੇ ਆ, ਫਿਰ ਵੀ ਕੰਪਨੀ ਕਹਿੰਦੇ ਨਹੀਂ ਚੱਲ ਆ ਜਾ ਇਹਨੂੰ ਸਿਖਾ ਦਾਂਗੇ। ਹਾਂ। ਭਾਜੀ ਉਹੀ ਹੈ ਨਾ ਵੀ ਬਜਟ ਦੇ ਹਿਸਾਬ ਨਾਲ ਸਟੈਂਡਰਡ ਵੀ ਹਾਈ ਹੁੰਦਾ ਰਹਿੰਦਾ ਆਪਣੇ ਆਪ ਜੀ, ਹੀ। ਹਾਂਜੀ, ਹਾਂਜੀ। ਉਹ ਤੁਹਾਡੇ ਪੈਕੇਜ ਵੀ ਵੱਧਦੇ ਰਹਿੰਦੇ ਆ, ਪਲੱਸ ਖਰਚੇ ਵੀ ਹੈਗੇ। ਤਾਂ ਓਬਵੀਅਸਲੀ ਤੁਸੀਂ ਜਦੋਂ ਵੱਡੀ ਕੰਪਨੀ 'ਚ ਕੰਮ ਕਰਦੇ ਹੋ, ਤੁਹਾਨੂੰ ਬੰਦੇ ਵੀ ਘੈਂਟ ਮਿਲਦੇ ਆ ਉੱਥੇ, ਹਨਾ? ਤੁਹਾਡੇ ਲਿੰਕ ਵੀ ਘੈਂਟ ਬਣਦੇ ਆ। ਉਹਦਾ ਫਰਕ ਹੈਗਾ ਹੀ ਆ। ਸਹੀ ਹੈ, ਤੇ ਸਹੀ ਹੈ। ਏਦਾਂ ਹੀ ਟੈਕਨੋਲੋਜੀਜ਼ ਨੇ ਕਿ ਅਲੱਗ-ਅਲੱਗ ਨੇ, ਜਿਹੜੀਆਂ ਸਸਤੀ ਟੈਕਨੋਲੋਜੀਜ਼ ਜਿਹਨਾਂ 'ਚ ਸਸਤੀ ਟੈਕਨੋਲੋਜੀ ਜਿਹਨਾਂ 'ਚ ਕਲਾਇੰਟ ਕਹਿੰਦਾ ਵੀ ਅਸੀਂ ਤਾਂ ਇੰਨੇ ਪੈਸੇ ਦੇਣੇ ਨੇ, ਬਣਾਣੀ ਬਣਾਓ, ਨਹੀਂ ਰਹਿਣ ਦਿਓ। ਉਹ ਕਿਹੜੀਆਂ? ਹੈਗੀਆਂ ਨੇ, ਤੇ ਦੱਸ ਦੋ। ਮਤਲਬ ਉਹ ਡਰੈਗ ਡ੍ਰੌਪ ਵਾਲੀਆਂ ਨੇ ਕੁਛ, ਜਿਵੇਂ ਜਾਂ ਤਾਂ ਵਰਡਪ੍ਰੈਸ ਹੋ ਗਈ ਜਾਂ ਕੁਛ ਏਦਾਂ ਦੀਆਂ ਨੇ। ਇਹ ਸਸਤੀਆਂ ਜਾਂਦੀਆਂ ਵਰਡਪ੍ਰੈਸ? ਸਸਤੀਆਂ 'ਚ ਆ ਜਾਂਦੀ ਹੈ ਜੀ ਮੇਰੇ ਹਿਸਾਬ ਅੱਛਾ, ਨਾਲ ਤਾਂ ਇਹ। ਤੇ ਕਿਉਂਕਿ ਇਹਨਾਂ 'ਚ ਕਸਟਮਾਈਜ਼ੇਸ਼ਨ ਨਹੀਂ ਹੁੰਦੀ ਜ਼ਿਆਦਾ। ਅੱਛਾ, ਅੱਛਾ। ਤੇ ਦੂਜੇ ਥਰਡ ਪਲੱਗਇਨਸ ਯੂਜ਼ ਕਰਦੇ ਨੇ, ਥਰਡ ਹੂੰ, ਪਾਰਟੀ ਪਲੱਗਇਨਸ ਹੁੰਦੇ ਨੇ। ਇਹਨਾਂ ਦੀ ਮੇਨਟੇਨੈਂਸ ਰੱਖਣੀ ਪੈਂਦੀ ਹੈ ਕਿ ਕਿਤੇ ਕੋਈ ਪਲੱਗਇਨ ਖੜ ਗਿਆ ਤਾਂ ਫਿਰ ਠੀਕ ਕਰਨਾ ਪੈਣਾ। ਹਾਂ, ਜਿਹੜੀ HTML CSS 'ਚ ਬਣਾਈ ਹੈ ਉਹ ਖੜਨੀ ਤਾਂ ਨਹੀਂ ਹੈਗੀ, ਉਹ ਤਾਂ ਚੱਲੀ ਜਾਣੀ 2 ਸਾਲ ਚੱਲੀ ਹਾਂ। ਜਾਊਗੀ। ਕਸਟਮਾਈਜ਼ੇਸ਼ਨ ਵਧੀਆ, ਉਹਦਾ ਮਤਲਬ ਡੀਪ ਮਿਲੂਗੀ ਤੁਹਾਨੂੰ HTML CSS ਹਾਂਜੀ, 'ਚ। ਹਾਂਜੀ। ਹਾਂ, ਤੇ ਯਾਰ ਵਰਡਪ੍ਰੈਸ ਦੀ ਤੁਸੀਂ ਗੱਲ ਏਦਾਂ ਕੀਤੀ, ਵਰਡਪ੍ਰੈਸ 'ਚ ਹੈਗੀਆਂ ਜੌਬਸ ਜਾਂ ਪ੍ਰੋਜੈਕਟ ਮਿਲਦੇ ਆ ਹੁਣ ਅੱਜ ਦੀ ਡੇਟ 'ਚ ਵੀ, ਕਿ ਖਤਮ ਹੁੰਦਾ ਜਾ ਰਿਹਾ, ਸਸਤੀ ਮੇਰੇ ਹਿਸਾਬ ਟੈਕਨੋਲੋਜੀ ਹੈ? ਨਾਲ ਤਾਂ ਕਿ ਇਹ ਐਕਸਟੈਂਟ ਦੇ ਵੱਲ ਵੱਧ ਰਹੀ ਹੈ ਅੱਛਾ, ਵਰਡਪ੍ਰੈਸ ਵਾਲੀ ਟੈਕਨੋਲੋਜੀਜ਼। ਅੱਛਾ। ਕਿਉਂਕਿ ਅੱਜ-ਕੱਲ੍ਹ ਸੈਸ਼ਨ ਚੱਲ ਰਿਹਾ ਨਾ, ਅਗਲੇ ਮਤਲਬ ਕਈ ਕੰਪਨੀਆਂ ਕਹਿੰਦੇ ਨੇ ਉਸੀ ਬਜਟ 'ਚ ਅਸੀਂ HTML ਵਾਲੀ ਬਣਾ ਦਿੰਦੇ ਜੀ ਕਸਟਮਾਈਜ਼। ਹਾਂ, ਨਹੀਂ ਠੀਕ ਹੈ। ਤੇ ਉਹਦੇ ਤੇ ਘੱਟ ਕੰਮ ਹੋ ਰਿਹਾ ਹੈ, ਤੇ ਜਿਹੜੀ ਚੀਜ਼ ਜ਼ਿਆਦਾ ਸੌਖੀ ਹੈ ਨਾ, ਹਰੇਕ ਬੰਦਾ ਕਰਨ ਲੱਗ ਗਿਆ, ਉਹਦੇ ਤੇ ਹੂੰ, ਕੰਮ ਘੱਟਦਾ ਹੀ ਜਾਣਾ ਡੇ ਬਾਏ ਡੇ, ਅੱਜ ਦੀ ਤਾਂ ਗੱਲ। ਹੂੰ, ਠੀਕ ਹੈ, ਗੱਲ ਸਮਝ ਗਿਆ। ਮਤਲਬ ਵਰਡਪ੍ਰੈਸ ਕਨੀ ਨਾ ਹੀ ਜਾਵੇ ਕੋਈ ਜਿਹੜਾ ਜਾਣਾ ਚਾਹੁੰਦਾ ਅੱਜ ਦੀ ਡੇਟ 'ਚ। ਨਹੀਂ, ਜਿਹੜਾ ਨਵਾਂ ਬੰਦਾ ਨਾ, ਮੈਂ ਤਾਂ ਉਹਨੂੰ ਬਿਲਕੁਲ ਨਹੀਂ ਗਾਈਡ ਕਰਦਾ ਕਿ ਤੁਸੀਂ ਏਦਾਂ ਦੀ ਟੈਕਨੋਲੋਜੀ 'ਚ ਜਾਓ। ਹਾਂ, ਤੁਸੀਂ ਬਿਜ਼ਨਸ ਸਕਿੱਲ ਸਿੱਖੋ। ਮੇਰੇ ਮੰਨਣਾ ਇਹ ਹੈ ਕਿ ਚਾਹੇ ਤੁਹਾਨੂੰ ਚਾਂਸ ਮਿਲੇ ਵਧੀਆ ਕੰਪਨੀ 'ਚ, ਹਾਂ, ਤੁਹਾਨੂੰ ਬੇਸ਼ੱਕ ਸੈਲਰੀ ਪੈਕੇਜ ਘੱਟ ਮਿਲੇ, ਤੁਸੀਂ ਜੁਆਇਨ ਕਰ ਲਓ। ਤੁਹਾਨੂੰ ਮੌਕਾ ਠੀਕ, ਮਿਲ ਰਿਹਾ, ਤੁਹਾਡੇ ਓਕੇ, ਨਾਲ-ਨਾਲ ਡਿਵੈਲਪਰ ਤਾਂ ਲੱਗੂ। ਤੁਸੀਂ ਹਾਂ, 6 ਮਹੀਨੇ ਬਾਅਦ, 4 ਮਹੀਨੇ ਬਾਅਦ ਕਿਤੇ ਹੋਰ ਜੌਬ ਕਰ ਲਿਓ ਜੇ ਉਹਨਾਂ ਨੇ ਸੈਲਰੀ ਨਾ ਦੇਈ। ਹਾਂ, ਨਹੀਂ ਠੀਕ ਹੈ, ਸਹੀ ਪਰ ਗੱਲ ਹੈ। ਤੁਹਾਨੂੰ ਆਉਣਾ ਤਾਂ ਚਾਹੀਦਾ, ਤੁਸੀਂ ਐਂਟਰ ਤਾਂ ਕਰੋ। ਬਿਲਕੁਲ, ਬਿਲਕੁਲ ਸਹੀ ਗੱਲ ਆ। ਤੇ ਆਪਣੀ ਸਕਿੱਲਸ ਸਿੱਖਣ ਤੇ ਜ਼ਿਆਦਾ ਟਾਈਮ ਲਾਓ ਤੁਸੀਂ। ਹੂੰ, ਜਿਵੇਂ ਮੈਂ ਕਰਦਾ ਸੀ, ਜਿਵੇਂ ਮੈਂ ਆਪਣੀ ਜਰਨੀ ਦੱਸਾਂ ਕਿ ਮੈਂ ਕਈ ਵਾਰ ਅੱਜ ਇੰਟਰਵਿਊ ਦੇਈ ਹੈ, ਉਹਦੇ ਹੂੰ, ਬਾਅਦ ਮੈਂ 2-3 ਦਿਨ ਜਾਂਦਾ ਨਹੀਂ ਸੀ ਕਿਤੇ ਇੰਟਰਵਿਊ ਦੇਣ। ਕਿਉਂਕਿ ਅੱਛਾ। ਜਦੋਂ ਤੱਕ ਮੇਰੇ ਜਿਹੜੇ ਉਹਨਾਂ ਨੇ ਡਾਊਟਸ ਕੁਐਸਚਨ ਨਹੀਂ ਕਲੀਅਰ ਹੁੰਦੇ ਸੀ। ਹੁੰਦੇ, ਹਾਂ। ਹਾਂ, ਇਹ ਇੰਟਰਵਿਊ ਦਾ ਵੀ ਤਰੀਕਾ ਹੀ ਆ ਭਾਜੀ, ਜਿਵੇਂ ਤੁਸੀਂ ਦੱਸਿਆ ਨਾ ਕਿ ਮੈਂ 50 'ਚ ਪਾ ਲਏ ਸੀ, ਕਿ ਪਤਾ ਸੀਗਾ ਕਿ ਜਿਵੇਂ ਤੁਸੀਂ ਗਏ ਸਟਾਰਟਿੰਗ ਦੇ ਵਿੱਚ ਤੇ ਤੁਸੀਂ ਉਹ ਕੁਐਸਚਨ ਨੋਟ ਕਰ ਲਏ। ਹਾਂਜੀ। ਮੈਂ ਦੱਸਿਆ ਸੀ ਕਿ ਰੀਲ ਦੇ ਵਿੱਚ ਸਭ ਤੋਂ ਪਹਿਲਾਂ ਬਾਹਰਲੀ ਬਹੁਤ ਹਿੱਟ ਹੋਈ ਸੀ ਰੀਲ, ਉਹ ਮਤਲਬ ਪਹਿਲੀ ਰੀਲ ਸੀ ਜਿਹਦੇ ਲੱਖ ਵਿਊ ਆਏ ਸੀ। ਅੱਛਾ ਮੈਂ ਜੀ। ਹੀ ਕਿਹਾ ਸੀਗਾ ਕਿ ਬਈ ਇੰਟਰਵਿਊ ਦੀ ਤਿਆਰੀ ਤੁਹਾਡੇ ਇੰਟਰਵਿਊ ਕਰਾਉਣਗੇ, ਹੋਰ ਹਾਂ, ਕੋਈ ਹਾਂ। ਗਾਹਾਂ ਉੱਪਰੋਂ ਮਹਾਂਪੁਰਸ਼ ਨਹੀਂ ਆਉਂਦੇ ਵੀ ਜਿਹੜੇ ਇੰਟਰਵਿਊ ਦੇਣਗੇ। ਇਹਦਾ ਸਿੱਧਾ ਜਿਹਾ ਹਿਸਾਬ ਆ ਵੀ ਜੋ ਸਾਨੂੰ ਸੁਣ ਰਹੇ ਨੇ, ਜਿਨ੍ਹਾਂ ਨੂੰ ਹਾਂਜੀ। ਡਾਊਟ, ਬਹੁਤ ਕੁਐਸਚਨ ਪੁੱਛਦੇ ਆ ਕਿ ਇੰਟਰਵਿਊ ਤਿਆਰੀ ਕਿਵੇਂ ਕਰੀਏ। ਇੰਟਰਵਿਊ ਤਿਆਰੀ ਕੋਈ ਨਹੀਂ ਹੁੰਦੀ, ਹੂੰ, ਹੂੰ। ਇੰਟਰਵਿਊ ਤਾਂ ਦੋ ਬਸ।
ਇੰਟਰਵਿਊ ਹਾਂ। ਫੜੋ, ਪਹਿਲਾ ਇੰਟਰਵਿਊ ਦੋਗੇ, ਤੁਹਾਨੂੰ ਕੁਐਸਚਨ ਪਤਾ ਲੱਗ ਜਾਣਗੇ ਵੀ ਆਹ ਪੁੱਛਦੇ ਆ ਰਿਐਕਟ ਦੇ ਵਿੱਚ ਮੈਨੂੰ। ਉਹਨੂੰ ਲਿਖ ਲਓ ਕਾਪੀ ਤੇ ਘਰੇ ਆ ਕੇ। ਹੂੰ। ਉਸ ਤੋਂ ਬਾਅਦ ਤੁਸੀਂ ਉਹ ਕੁਐਸਚਨਾਂ ਦੀ ਤਿਆਰੀ ਕਰ ਲਓ। ਫਿਰ ਤੁਸੀਂ ਹਾਂਜੀ, ਦੂਜਾ ਇੰਟਰਵਿਊ ਦਿਓ, ਉਹ 'ਚ ਕੁਝ ਦੂਜੀ ਹੋਰ ਦੇ ਐਡ ਹੋ ਜਾਣਗੇ। ਪਹਿਲਾਂ ਦੇ ਤਾਂ ਹਾਂਜੀ। ਤੁਹਾਡੇ ਤਿਆਰ ਹੋ ਗਏ 10, 2-3 ਹਾਂ, ਹੋਰ ਐਡ ਹੋ ਜਾਣਗੇ। ਉਹ 10 ਹੂੰ, ਤਾਂ ਹੋਣਗੇ ਹੀ ਹੋਣਗੇ, ਉਹਦਾ ਪੱਕਾ ਹੈ। ਹਾਂਜੀ, 2-3 ਤੁਹਾਡੇ ਹੋਰ ਐਡ ਹੋ ਜਾਣਗੇ, ਉਹ ਲਿਖ ਲਓ। ਐਂ 2-3 ਇੰਟਰਵਿਊ ਦੋਗੇ, ਤੁਹਾਡੇ ਕੋਲ ਇੱਕ ਸੈੱਟ ਜਿਹਾ ਬਣ ਜਾਣਾ ਹੈ। ਤੁਹਾਨੂੰ ਹਾਂਜੀ। ਪਤਾ ਵੀ ਲੱਗ ਜਾਊਗਾ ਵੀ ਮੈਨੂੰ ਇਹ ਚੀਜ਼ਾਂ ਆਉਂਦੀਆਂ ਕਿ ਨਹੀਂ, ਤੁਸੀਂ ਆਪ ਵੀ ਅਵੇਅਰ ਹੋਈ ਜਾਓਗੇ, ਨਾਲ ਨਾਲ ਤੁਹਾਡਾ ਕੌਨਫੀਡੈਂਸ ਵੀ ਵਧੂਗਾ। ਹੂੰ। ਸੋ ਆਹ ਚੀਜ਼ਾਂ ਜਦੋਂ ਫੋਲੋ ਕਰੋਗੇ, ਤੀਜਾ ਕਲੀਅਰ ਨਹੀਂ ਹੋਇਆ, ਚੌਥਾ ਪੰਜਵਾਂ ਤਾਂ ਹੋ ਹੀ ਜਾਣਾ ਆਰਾਮ ਨਾਲ ਕਲੀਅਰ। ਏਦਾਂ ਜਿਵੇਂ ਹੀ ਤੁਸੀਂ ਹੁੰਦਾ ਹੈ। ਹਾਂਜੀ, ਜਿਵੇਂ ਤੁਸੀਂ ਗੱਲ ਕੀਤੀ ਡੀਐਸਏ ਦੀ ਜਾਂ ਸੀ, ਹਾਂ ਸੀ ਪਲੱਸ ਪਲੱਸ, ਜੇ ਹਾਂ ਮੈਂ ਸੀ ਜਾਂ ਸੀ ਪਲੱਸ ਪਲੱਸ ਦੋਨੋਂ ਲੈਂਗੁਏਜ ਲਾ ਲਾਂ ਇਕੱਠੀਆਂ ਹੀ, ਜੇ ਹਾਂ ਦੋਨਾਂ ਦੇ ਮੈਂ ਇਕੱਠੇ ਕੁਐਸਚਨ ਕਰਨੇ ਹੋਣ ਕਿ ਬੇਸਿਕ ਜੇ ਪੁੱਛਣੇ ਨੇ, ਤੇ ਹਾਂ। ਕਿੰਨੇ ਕੁਐਸਚਨ ਬਣਾ ਲੂੰਗਾ ਮੈਂ? 40 ਬਣਾ ਲੂੰਗਾ, 50 ਬਣਾ ਲੂੰਗਾ? ਪਹਿਲੀ ਗੱਲ ਤਾਂ ਤੁਸੀਂ ਬਣਾਓਗੇ ਨਹੀਂ, ਮੈਂ ਤਾਂ ਤੁਹਾਨੂੰ ਸਹੀ ਦੱਸਾਂ। ਹਾਂ, ਤੁਸੀਂ ਖੋਲਣਾ ਜਾ ਕੇ ਗੀਕਸ ਫॉर ਗੀਕਸ ਕੀ ਪ੍ਰੀਵੀਅਸ ਇੰਟਰਵਿਊ ਕੁਐਸਚਨਸ, ਹਿੱਟ ਇੰਟਰਵਿਊ ਕੁਐਸਚਨ ਆਫ ਸੀ ਪਲੱਸ ਪਲੱਸ, ਹਾਂਜੀ, ਤੇ ਹਾਂਜੀ, ਤੁਸੀਂ ਉਹ ਸਰਚ ਕਰਨੇ ਆ। ਇਹ ਸੱਚਾਈ ਦੱਸ ਰਿਹਾ ਭਾਜੀ, ਮੈਂ ਹਾਂਜੀ, ਇੰਟਰਵਿਊ ਹਾਂਜੀ। ਦਿੱਤੇ ਆ ਹੁਣ ਸਰਕਾਰੀ ਨੌਕਰੀ ਜਦੋਂ ਛੱਡੀ ਸੀਗੀ, ਉਸ ਤੋਂ ਬਾਅਦ ਮੈਂ ਇੰਟਰਵਿਊ ਦਿੱਤੇ ਧੜਾ ਧੜ ਸੀ ਪਲੱਸ ਪਲੱਸ ਦੇ, ਹੂੰ, ਹੂੰ, ਤੇ ਮੈਨੂੰ ਹਰੇਕ ਇੰਟਰਵਿਊ ਦੇ ਵਿੱਚ ਸੇਮ ਕੁਐਸਚਨ, ਹੂੰ, ਮਤਲਬ ਹਰ ਦਾ ਪਹਿਲਾ ਰਾਊਂਡ ਅਸੀਂ ਸੇਮ ਹੀ ਕੁਐਸਚਨ ਹੁੰਦੇ ਸੀਗੇ। ਮੈਨੂੰ ਪਤਾ ਲੱਗ ਗਿਆ ਸੀ ਹੂੰ, ਵੀ ਇਹ ਉਹੀ ਪੁੱਛ ਰਹੇ ਨੇ ਬਾਈ, ਇਹ ਉੱਥੇ ਹੀ ਪੁੱਛ ਰਹੇ ਨੇ। ਕਿਸੇ ਕੋਲ ਭਾਜੀ ਨਾ ਟਾਈਮ ਨਹੀਂ ਹੁੰਦਾ, ਤੁਸੀਂ ਵੀ ਡਿਵੈਲਪਰ ਹੋ। ਕੋਈ ਹਾਂਜੀ, ਉਹਨਾਂ ਨੇ ਕਿਹੜਾ ਬੰਦੇ ਟੈਕਨੀਕਲ ਅਲੱਗ ਰੱਖੇ ਹੁੰਦੇ ਆ ਵੀ ਤੁਸੀਂ ਇੰਟਰਵਿਊ ਹਾਂ, ਲੈਣੇ ਆ ਇਕੱਲੇ। ਇੰਟਰਵਿਊ ਲੈਣਾ, ਹਾਂਜੀ, ਆਪਣੇ ਸਹੀ। ਵਰਗੇ ਹੀ ਹੁੰਦੇ ਆ, ਉਹ ਉਹਨੂੰ ਕਹਿੰਦੇ ਆ ਬਈ ਐਂ ਕਰੀ ਆਪਣਾ ਗੁਰਿੰਦਰ ਤੜਕੇ ਹਾਂ। ਫਰੈਸ਼ਰਾਂ ਦਾ ਇੰਟਰਵਿਊ ਲੈਣਾ। ਬੰਦੇ ਨੂੰ ਸਟ੍ਰੈਸ ਹੁੰਦਾ ਭੈਣ ਦੀ, ਪਹਿਲਾਂ ਪ੍ਰੋਜੈਕਟ ਦੀ ਡੈਡਲਾਈਨ ਆਈ ਪਈ ਆ, ਹੁਣੇ ਨਵਾਂ ਪੰਗਾ ਪਾਤਾ। ਬੰਦਾ ਫਟਾਫਟ ਮਾਰਦਾ ਉਹਦੇ ਸਰਚ ਵੀ ਕਿਹੜੇ ਹਾਂ, ਕੁਐਸਚਨ ਨੇ, ਉਹ ਹੂੰ, 10 ਦਾ। ਉਹਨੂੰ ਕਿਹੜਾ ਹੁਣ ਟੂ ਬੀ ਵੈਰੀ ਓਨੈਸਟ, ਜਦੋਂ ਆਪਾਂ ਪ੍ਰੋਜੈਕਟ ਤੇ ਹੂੰ। ਕੰਮ ਕਰ ਰਹੇ ਹੁੰਦੇ ਆ, ਆਪਾਂ ਵੀ ਉਹ ਬੇਸਿਕ ਚੀਜ਼ਾਂ ਭੁੱਲੇ ਹੁੰਦੇ ਆ ਹਾਂ, ਜਿਹੜੀਆਂ ਭੁੱਲਿਆ ਪੁੱਛਣੀਆਂ ਹੁੰਦੀਆਂ। ਕਈ ਵਾਰ, ਬਹੁਤ ਮੋਸਟਲੀ। ਨਹੀਂ ਹੁਣ ਜੇ ਅੱਜ ਮੈਨੂੰ ਕੋਈ ਕਹਿ ਦੇਵੇ ਵੀ ਮੈਨੂੰ ਇੰਟਰਵਿਊ ਤਿਆਰੀ ਕਰਨੀ ਹੈ, ਮੈਨੂੰ ਕਰਨੀ ਪੈਣੀ ਹੈ ਤਿਆਰੀ। ਉਹ ਹੂੰ, ਐ ਨਹੀਂ ਹੈਗਾ ਵੀ ਮੈਂ ਉੱਠ ਕੇ ਤੜਕੇ ਇੰਟਰਵਿਊ ਦੇ ਦੂੰਗਾ। ਹਾਂ ਮਤਲਬ ਉਹ ਚੀਜ਼ਾਂ 'ਚ ਜਿਹੜਾ ਮੇਰਾ ਐਕਸਪੀਰੀਅੰਸ ਆ ਉਹ ਮੈਟਰ ਕਰਦਾ ਹੈ। ਉਹਦੀ ਮੈਨੂੰ ਹੂੰ, ਲੋੜ ਨਹੀਂ, ਪ੍ਰੋਜੈਕਟਾਂ ਦੀ ਮੈਨੂੰ ਲੋੜ ਨਹੀਂ ਤਿਆਰੀ ਕਰਨ ਦੀ। ਬਟ ਜਿਹੜੇ ਪਹਿਲਾਂ ਜਿਹੜੀ ਸਕਰੀਨਿੰਗ ਜੀ ਹੁੰਦੀ ਹੈ ਹੂੰ, ਸੀ ਹੂੰ। ਪਲੱਸ ਬੇਸਿਕ, ਉਹ ਇੱਕ ਵਾਰ ਮੈਨੂੰ ਪੜ੍ਹਨੇ ਪੈਣਗੇ, ਹਰ ਇੱਕ ਨੂੰ ਹੀ ਪੜ੍ਹਨੇ ਹੂੰ, ਪੈਣਗੇ, ਚਾਹੇ ਜਿੰਨਾ ਵੀ ਐਕਸਪੀਰੀਅੰਸ ਹੈ। ਸੋ ਇਹ ਚੀਜ਼ ਹੁੰਦੀ ਆ ਕਿ ਕੋਈ ਵੀ ਤਿਆਰ ਨਹੀਂ ਹੁੰਦਾ, ਉਹੀ ਸੈੱਟ ਹੈ। ਇੰਟਰਵਿਊ ਉਹੀ ਤੁਹਾਨੂੰ ਪੁੱਛਦੇ ਨੇ, ਉਵੇਂ ਗੇਮ ਚੱਲਦੀ ਹੈ, ਤੇ ਇੰਟਰਵਿਊ ਦਈ ਚਲੋ, ਇੰਟਰਵਿਊ ਕਲੀਅਰ ਹੋ ਜਾਂਦੇ ਆ ਸਿੰਪਲੀ, ਹਾਂਜੀ, ਹੈ ਨਾ। ਤੁਸੀਂ 1 ਨਹੀਂ, 2 ਨਹੀਂ, 3 ਨਹੀਂ, ਚੌਥੀ ਜੇ ਤੁਸੀਂ ਲੱਗੇ ਰਹੋਗੇ ਨਾ, ਮੇਰੇ ਹਿਸਾਬ ਨਾਲ ਤਾਂ 1 ਮਹੀਨੇ ਦਾ ਬਜਟ ਲੈ ਕੇ ਚੱਲੋ ਕਿ 1 ਮਹੀਨਾ ਆਰਾਮ ਨਾਲ ਚੰਡੀਗੜ੍ਹ ਆਰਾਮ ਨਾਲ ਆਪਣਾ ਕਲੀਅਰ ਕਰ ਲਵਾਂ। ਮੇਰੇ ਤਿਆਰੀ ਸਾਹਮਣੇ ਐਗਜ਼ਾਮਪਲ ਆ ਭਾਜੀ, ਮੇਰੇ ਰਿਲੇਸ਼ਨ 'ਚ ਹੀ ਆ ਬੰਦਾ, ਤੇ ਹਾਂਜੀ, ਉਹਨੇ BCA ਕੀਤੀ ਹੋਈ ਸੀਗੀ, ਤੇ ਉਹਨੇ 1 ਮਹੀਨਾ ਤਿਆਰੀ ਕੀਤੀ ਆ ਸਿਰਫ। ਹਾਂ, ਹੂੰ, YouTube ਤੋਂ ਤਿਆਰੀ ਕੀਤੀ ਆ, HTML ਕੀਤਾ, CSS, ਜਾਵਾਸਕ੍ਰਿਪਟ, ਰਿਐਕਟ ਤਾਂ ਪੂਰੀ ਕੀਤੀ ਵੀ ਨਹੀਂ। ਹੂੰ, ਹੂੰ, YouTube ਤੇ ਸਿੰਪਲੀ ਕੋਈ 1-2 ਘੰਟੇ ਦੀ ਵੀਡੀਓ ਦੇਖੀਆਂ, ਤੇ ਉਹਨੂੰ ਜੋਬ ਮਿਲ ਗਈ ਸੀ ਚੰਡੀਗੜ੍ਹ। ਹਾਂਜੀ, ਹਾਂਜੀ। ਮੈਂ ਕਹਿੰਦਾ ਇਹ ਜੇ ਚੀਜ਼ ਉਹ ਲੈ ਸਕਦਾ ਨਾ, ਸਾਰੀ ਦੁਨੀਆ ਲੈ ਸਕਦੀ। ਜਿਹੜੇ ਜਿਹੜੇ ਚੰਡੀਗੜ੍ਹ ਹੀ ਰਹਿ ਰਹੇ ਨੇ, ਲੋਕਲੀ ਹਾਂ ਰਹਿ ਰਹੇ ਨੇ, ਉਹ ਆਈ ਹਾਂ ਥਿੰਕ ਉਹ ਤਾਂ 1 ਇੰਟਰਵਿਊ ਸਵੇਰੇ ਦੇ ਦਿਓ, ਉਹੀ ਕੁਐਸਚਨ ਹਾਂ ਯਾਦ ਕਰ ਲਓ, ਉਹੀ ਉਹਦੇ ਬਾਅਦ ਹਾਂ। ਸ਼ਾਮ ਨੂੰ ਕਰ ਲਓ 1 ਸ਼ਡਿਊਲ। ਤੇ ਹੈਰਾਨੀ ਦੀ ਗੱਲ ਦੇਖੋ ਤੁਸੀਂ, ਸਾਲ 1.5 ਸਾਲ ਬਾਅਦ ਕੰਮ ਕਰਨ ਦੇ ਬਾਅਦ 10,000 ਤੇ ਲੱਗਿਆ ਸੀ ਬੰਦਾ। ਉਹ ਹੂੰ, 35,000 40,000 ਦਾ ਆਫਰ ਆਉਣ ਲੱਗਿਆ ਸੀ ਉਹਨੂੰ। ਹਾਂਜੀ। ਹਾਂ, ਤੁਸੀਂ ਇੰਨਾ ਸੌਖਾ ਸਕਿੱਲਸ ਕੰਮ ਆ IT ਦੇ ਵਿੱਚ। ਆਈਟੀ 'ਚ ਤਾਂ ਜੀ ਜੇ ਤੁਸੀਂ ਆਪਣੇ ਸਕਿੱਲਸ ਇੰਪਰੂਵ ਕਰਦੇ ਨੇ ਤੇ ਸਹੀ ਟੈਕਨੋਲੋਜੀ ਚੂਜ਼ ਕਰਦੇ ਨੇ ਕਿ ਇਸ ਲੋਕੇਸ਼ਨ 'ਚ ਇਹ ਹਾਂ ਚੀਜ਼ ਦੀ ਡਿਮਾਂਡ ਹੈ। ਹਾਂ ਜਿਵੇਂ ਮੈਂ ਕਲਾਉਡ ਕੰਪਿਊਟਿੰਗ ਦੀ ਗੱਲ ਕਰਾਂ, ਤੁਸੀਂ ਕਲਾਉਡ ਕੰਪਿਊਟਿੰਗ 'ਚ ਡੈਵਓਪਸ ਦੇ ਉੱਤੇ ਵਧੀਆ ਜੌਬਸ ਨੇ, ਵਧੀਆ ਪੈਕੇਜ ਨੇ। ਹਾਂ ਬਿਲਕੁਲ। ਆਪਾਂ ਬਸ ਜਿਵੇਂ ਆਰਕੀਟੈਕਟ ਸੋਲਿਊਸ਼ਨ ਨੇ, ਜਿਹੜੇ ਸੋਲਿਊਸ਼ਨ ਹਾਂ ਆਰਕੀਟੈਕਟ ਨੇ ਜਾਂ ਪ੍ਰੋਡਕਟ ਮੈਨੇਜਰਸ ਨੇ, ਹਾਂ ਤੇ ਕਾਫੀ ਏਦਾਂ ਦੀ ਪ੍ਰੋਫਾਈਲਸ ਨੇ ਜਿਹੜੀਆਂ ਜਿਨ੍ਹਾਂ 'ਚ ਜ਼ਿਆਦਾ ਆਈਟੀ ਦੀ ਜ਼ਰੂਰਤ ਨਹੀਂ ਹੈ, ਜ਼ਿਆਦਾ ਕੋਡਿੰਗ ਦੀ ਜ਼ਰੂਰਤ ਨਹੀਂ ਹੈ, ਤੇ ਹਾਂ ਉਹਨਾਂ ਦੇ ਵਧੀਆ ਪੈਕੇਜਸ ਨੇ। ਠੀਕ ਹੈ। ਪਰ ਰਿਸਪੋਂਸਿਬਿਲਿਟੀਜ਼ ਵੱਧ ਜਾਂਦੀਆਂ ਨੇ। ਹਾਂ ਜਿਵੇਂ ਕਿਸੇ ਨੇ ਸੋਚਿਆ ਹੀ ਹੋਣਾ ਨਾ ਕਿ WhatsApp ਲੈ ਕੇ ਆਈਏ ਅਸੀਂ, ਇੱਕ ਹਾਂ ਆਈਟੀ ਪ੍ਰੋਡਕਟ ਹੈ, ਹਾਂ ਤੇ ਉਹਨੇ ਸਾਰਾ ਕੁਝ ਫੇਲ ਕਰਤਾ, ਹੁਣ WhatsApp ਸਭ ਸਭ ਦੇ ਫ਼ੋਨ 'ਚ ਹੈ। ਹਾਂ ਨਹੀਂ ਸਹੀ ਗੱਲ ਹੈ। ਤੇ ਬਹੁਤ ਕਦੇ ਵਧੀਆ ਲੱਗਿਆ ਭਾਜੀ, ਇਹ ਤੁਸੀਂ ਆਪਣੇ ਜਿਹੜੇ ਵਿਊਜ਼ ਸ਼ੇਅਰ ਕੀਤੇ, ਆਪਣੀ ਜਰਨੀ ਸ਼ੇਅਰ ਕੀਤੀ। ਸਭ ਤੋਂ ਵੱਡੀ ਗੱਲ, ਤੁਸੀਂ ਆਈਲੈਟਸ ਕਰਕੇ ਤੁਸੀਂ IT ਕੀਤੀ। ਆਈਲੈਟਸ ਦਾ ਕੈਨੇਡਾ ਜਾਣ ਦਾ ਮੌਕਾ ਛੱਡ ਕੇ ਤੁਸੀਂ ਹਾਂਜੀ, IT ਕੀਤੀ। ਇਹ ਕਮਾਲ ਦੀ ਐਗਜ਼ਾਮਪਲ ਹੈ, ਕਮਾਲ ਦੀ ਮੋਟੀਵੇਸ਼ਨ ਮਿਲੂਗੀ ਜਿਹੜੇ ਆਪਾਂ ਨੂੰ ਦੇਖਣਗੇ ਇਹ ਪੋਡਕਾਸਟ। ਸੋ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਪੋਡਕਾਸਟ ਕਰਕੇ, ਤੇ ਪੋਡਕਾਸਟ ਛੇਤੀ ਆ ਜਾਣਾ ਇਹ। ਤੇ ਉਸ ਤੋਂ ਬਾਅਦ ਬਾਈ ਜੀ ਨੂੰ ਫੋਲੋ ਕਰ ਲਓ, ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਸਾਰੀ ਡਿਟੇਲ ਦਿੱਤੀ ਹੋਈ ਆ। ਬਾਈ ਹੁਣੇ ਵੀ ਆਪਣੇ ਵਾਂਗੂ ਜਿਹੜਾ ਪੰਜਾਬ ਨੂੰ IT ਵਾਲੇ ਪਾਸੇ ਤੋਰਨ 'ਚ ਲੱਗੇ ਹੋਏ ਨੇ, ਤੇ ਉਹ ਸਾਰੇ ਬੰਦਿਆਂ ਨੂੰ ਮੈਂ ਵਾਰ-ਵਾਰ ਇਕੱਠਾ ਕਰ ਰਿਹਾ ਆਪਣੇ ਇਸ ਚੈਨਲ ਤੇ ਲੈ ਕੇ ਆ ਰਹੇ ਹਾਂ, ਸਿਰਾ ਕੋਡਰ ਤੇ। ਸੋ ਤਾਂ ਕਿ ਆਪਾਂ ਇਹ ਕਮਿਊਨਿਟੀ ਤਿਆਰ ਕਰੀਏ, ਆਪਣੇ ਬੱਚਿਆਂ ਨੂੰ ਸਿੱਧੇ ਰਾਹ ਪਾਈਏ, ਤੇ ਜੋ ਐਟਲੀਸਟ ਰੱਖਦੇ ਨੇ ਕੁਛ ਇੱਥੇ ਰਹਿ ਕੇ, ਆਪਣਾ ਇੱਥੇ ਰਹਿ ਕੇ ਚਾਹੇ ਤੁਸੀਂ ਬਾਹਰ ਵੀ ਜਾਓ, ਅਸੀਂ ਐ ਨਹੀਂ ਕਹਿੰਦੇ ਵੀ ਨਾ ਜਾਓ। ਅਸੀਂ ਇਸ ਮਕਾਨ, ਸਾਡਾ ਇਹ ਵਿਜ਼ਨ ਹੈ ਹੀ ਨਹੀਂ, ਆਹ ਸਾਡਾ ਟੌਪਿਕ ਹੈ ਹੀ ਨਹੀਂ ਵੀ ਬਾਹਰ ਨਾ ਜਾਓ, ਇੱਥੇ ਜਾਓ, ਕਿਤੇ ਮਰਜ਼ੀ ਜਾਓ, ਪਰ ਸਕਿੱਲ ਲੈ ਕੇ ਜਾਓ। ਠੀਕ ਹੈ। ਸਕਿੱਲ ਤੁਸੀਂ ਹਾਂਜੀ, IT 'ਚ ਜੇ ਕਰਦੇ ਹੋ, IT ਇਜ਼ ਦਾ ਟੋਪ ਮੋਸਟ, ਯੂ ਕਹਿ ਸਕਦੇ ਹੋ ਵੀ ਹਾਈਲੀ ਪੇਡ ਪ੍ਰੋਫੈਸ਼ਨ ਦਿਸ ਟਾਈਮ।
ਤੇ ਹਾਂ। ਆਈਟੀ ਤੋਂ ਇਲਾਵਾ ਆਈਟੀ 'ਚ ਵੀ ਕਾਫੀ ਡੋਮੇਨ ਨੇ ਕੋਡਿੰਗ ਵਾਲੇ, ਜਿਵੇਂ ਭਾਜੀ ਦੱਸਿਆ ਕਲਾਊਡ ਕੰਪਿਊਟਿੰਗ ਹੈ ਜਿਹ 'ਚ ਕੋਡਿੰਗ ਦੀ ਇੰਨੀ ਲੋੜ ਨਹੀਂ ਹੁੰਦੀ। ਇਸ ਤੋਂ ਇਲਾਵਾ ਤੁਸੀਂ ਪ੍ਰੋਡਕਟ ਮੈਨੇਜਰ 'ਚ ਜਾ ਸਕਦੇ ਹੋ ਨਾ। ਬਹੁਤ ਸਾਰੇ ਫੀਲਡ ਨੇ, ਤੁਸੀਂ ਜਾ ਸਕਦੇ ਹੋ। ਸੋ ਜੇ ਤੁਹਾਨੂੰ ਸਾਡਾ ਪੋਡਕਾਸਟ ਵਧੀਆ ਲੱਗਿਆ ਹੋਵੇ ਤਾਂ ਕਮੈਂਟ ਜ਼ਰੂਰ ਕਰਿਓ, ਲਾਈਕ ਕਰਿਓ, ਸ਼ੇਅਰ ਕਰੋ ਵੱਧ ਤੋਂ ਵੱਧ, ਤੇ YouTube ਨੂੰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਵੇਂ ਜਿਵੇਂ ਚੈਨਲ ਵੱਡਾ ਹੋਊਗਾ ਉਵੇਂ ਉਵੇਂ ਆਪਾਂ ਹੋਰ ਬੰਦਿਆਂ ਨੂੰ ਲੈ ਕੇ ਆਵਾਂਗੇ, ਸਾਨੂੰ ਵੀ ਮੋਟੀਵੇਸ਼ਨ ਮਿਲਦਾ ਹੈ, ਕਿਉਂਕਿ ਹਲੇ ਮੋਨੇਟਾਈਜੇਸ਼ਨ ਵਾਲੀ ਆਪਸ਼ਨ ਆਈ ਨਹੀਂ। ਮੋਟੀਵੇਸ਼ਨ ਸਾਡਾ ਹਲੇ ਵਿਊਜ਼ ਤੇ ਹੀ ਹੈ, ਸਮਝ ਕੇ ਲਾਈਵ ਤੇ ਸਬਸਕ੍ਰਾਈਬ ਹੀ ਹੈ। ਮੋਨੇਟਾਈਜੇਸ਼ਨ ਦੀ ਆਪਸ਼ਨ ਆ ਗਈ ਫਿਰ ਕੋਈ ਗੱਲ ਨਹੀਂ, 4 ਪੈਸੇ ਆਉਣਗੇ ਉਹ 'ਚ, ਅਸੀਂ ਹੋਰ ਇਨਵੈਸਟ ਇਹਦੇ ਤੇ ਹੀ ਕਰਨਾ ਹੈ। ਅਸੀਂ ਕੋਈ ਉਹ ਨਹੀਂ ਕਰਨਾ, ਅਸੀਂ ਹੋਰ ਵਧੀਆ ਸੈਟਅਪ ਲਾਵਾਂਗੇ। ਪਰ ਲਾਈਟ ਲਿਆਈ ਜਿਵੇਂ ਐਤਕੀ, ਦੱਸਿਓ ਵੀ ਕਮੈਂਟ ਦੇ ਵਿੱਚ ਲਾਈਟ ਸੋਹਣੀ ਲੱਗ ਰਹੀ ਹੈ ਕਿ ਨਹੀਂ, ਠੀਕ ਹੈ। ਸੋ ਲਾਈਟ ਲਾਈ, ਹੌਲੀ ਹੌਲੀ ਮਾਈਕ ਲਿਆਵਾਂਗੇ। ਹਲੇ ਅਸੀਂ ਸਿੰਪਲ ਹੈੱਡਫੋਨਾਂ ਦੇ ਮਾਈਕ ਨਾਲ ਕੰਮ ਚਲਾ ਰਹੇ ਹਾਂ। ਫਿਰ ਵੱਡੇ ਤੇ ਉਹ ਜਿਵੇਂ ਯੂਟਿਊਬਰਾਂ ਨੇ ਰੱਖੇ ਹੁੰਦੇ ਆ ਮੂਹਰੇ ਕੋਲੇ ਜੇ, ਉਹ ਵੀ ਅਸੀਂ ਵੀ ਰੱਖ ਲਾਂਗੇ ਤੇ ਭਾਜੀ ਉਹਦੇ ਨਾਲ ਲਾਈਵ ਸਟਰੀਮ ਕਰਿਆ ਕਰਾਂਗੇ। ਸੋ ਬਸ ਇਹੀ ਮੋਟਿਵ ਆ ਯਾਰ, ਹੱਸਦੇ ਖੇਡਦੇ ਰਹੋ, એનર્ਜੀ ਰੱਖੋ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਸਕਿੱਲ ਸਿੱਖੋ ਯਾਰ, ਵੱਧ ਤੋਂ ਵੱਧ ਤੁਸੀਂ ਉਹ ਕਰੋ, ਕਿਉਂਕਿ ਮੇਨ ਪ੍ਰੋਬਲਮ ਮੈਨੂੰ ਜੋ ਲੱਗਦੀ ਹੈ ਨਾ ਯਾਰ, ਆਪਣੇ ਅਵੇਅਰਨੈਸ ਵਾਲੀ ਘਾਟ ਆ। ਜੋ ਮੇਨ ਮੁੱਦਾ ਆਪਣਾ ਟੌਪਿਕ ਇਹ ਸਿਰਾ ਕੋਡਰ ਚੈਨਲ ਦਾ ਵੀ ਇਹੀ ਮੁੱਦਾ ਵੀ ਅਵੇਅਰਨੈਸ। ਜਿੰਨੀ ਕੁ ਸਾਨੂੰ ਪਤਾ ਅਸੀਂ ਕੁਝ ਦੇ ਸਕੀਏ, ਜਾਂ ਮੈਨੂੰ ਨਹੀਂ ਪਤਾ, ਮੈਂ ਹੁਣ ਹੋਰ ਬੰਦਿਆਂ ਨਾਲ ਗੱਲ ਕਰਦਾ, ਮੈਨੂੰ ਵੀ ਬਹੁਤ ਚੀਜ਼ਾਂ ਕਲੀਅਰ ਹੁੰਦੀਆਂ, ਹਨਾ। ਤੁਹਾਨੂੰ ਤੁਹਾਡੇ ਨਾਲ ਮਿਲਿਆ ਕੁਝ ਚੀਜ਼ਾਂ ਕਲੀਅਰ ਹੋਈਆਂ .NET ਬਾਰੇ, ਹੋਰ ਵੀ ਚੀਜ਼ਾਂ ਸਮਝ ਆਈਆਂ। ਸੋ ਵੱਧ ਤੋਂ ਵੱਧ ਅਵੇਅਰਨੈਸ ਫੈਲਣੀ ਚਾਹੀਦੀ ਆ। ਪੰਜਾਬ 'ਚ ਖਾਸ ਕਰਕੇ ਬਹੁਤ ਘਾਟ ਹੈ ਅਵੇਅਰਨੈਸ ਦੀ। ਸੋ ਆਹੀ ਆਪਣਾ ਮੁੱਦਾ ਹੈ। ਸੋ ਸਾਡਾ ਪੋਡਕਾਸਟ ਵਧੀਆ ਲੱਗਿਆ ਹੋਵੇ ਜੀ ਤਾਂ ਕਮੈਂਟ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ, ਤੇ ਵੱਧ ਤੋਂ ਵੱਧ ਸ਼ੇਅਰ ਕਰੋ ਇਹਨੂੰ ਨਾ। ਹੋਰ ਵਧੀਆ ਵਧੀਆ ਪੋਡਕਾਸਟ ਤੇ ਵਧੀਆ ਵਧੀਆ ਕੋਰਸਿਸ, ਜਾਂ ਵਧੀਆ ਵਧੀਆ ਕਹਿ ਲਓ ਟਿਊਟੋਰੀਅਲਸ ਅਸੀਂ ਇਸ ਚੈਨਲ ਦੇ ਉੱਪਰ ਲੈ ਕੇ ਆਵਾਂਗੇ। ਸੋ ਬਸ ਆਹੀ ਹੈ ਸਾਡੀ ਕੀ ਕਹਿੰਦੇ ਆ ਅਰਜ਼। ਸੋ ਧੰਨਵਾਦ ਬਹੁਤ ਬਹੁਤ, ਸਤਿ ਥੈਂਕ ਸ਼੍ਰੀ ਯੂ, ਅਕਾਲ ਜੀ ਸਤਿ ਸ੍ਰੀ ਸਾਰਿਆਂ ਅਕਾਲ ਸਾਡੇ ਦੋਹਾਂ ਵੱਲੋਂ। ਜਿਉਂਦੇ ਵਸਦੇ ਰਹੋ, ਹੱਸਦੇ ਖੇਡਦੇ ਰਹੋ। ਓਕੇ। ਨੂੰ। ਬਾਏ ਬਾਏ ਜੀ।